साचा साहेब साजनाए भाख्या पाओ अपार। साचा साहेब साजनाए भाख्या पाओ अपार। साहेब जड़ा है सचा सचा हुंदा है, जड़ा पुराना नहीं हुंदा, मरदा नहीं, हमेशा रहिंदा। किसी ना बैर विरोध नहीं करता, दरायत नहीं करता, सबनों एको जहा समझदा, एको जहा वर्तारा करता। सचा हुंदा साहेब, सचा साहेब सब दा ही है, सब वास्ते हो, एको दृष्टि ना देख लो। सच नाए वो जो गुण ने, नाए बहुवचन है, वो गुण ने, गुण ही नाम ने, वो गुण सच्चे ने। यह नहीं है गए सच्चा गुण हों जो हमेशा ही गुण रहे, किसी भगत मन के कोई गुण वह गलता नहीं, साढ़े गुण गल जाता। जो दयालु है, दया ही हो जाए, जो क्रोध आ जाए उस आदमी के गुण गल गया, दया तो रही ना, उन्होंने क्रोध आता ही नहीं, इस करके उसका दया का गुण हमेशा ही जाता। आदमियों के अंदर गुण कदे औगुण बन जाता, कदे गुण बन जाता, उसका गुण गुण ही रहता, गुण गुण ही रहते ने, उसके गुणों में कमी पेशी नहीं होती। कदे उसके दिल च मैल मैल नाल गुण खराब होंगे ने ना, जे मैल आ जाए चाहे गुस्सा ही है वो भी मैल है, लोभ है वो भी मैल, लोभ तो खैर उन्होंने कहता होना, उन्हें की लोड़ है, उन्होंने को तो सब कुछ है तो दे रहा है। गुस्सा ज़्यादा आ सकता क्योंकि जब असी उसकी गल नहीं मानते, शिवजी को कहते हैं गुस्सा आता, जो जिन्होंने गुस्सा आता परमेश्वर नहीं हो सकता, वह गुण गल जाता। आदमी है जिन्होंने गुस्सा आ सकता है, परमेश्वर को गुस्सा नहीं आ सकता, जिन्होंने गुस्सा आ सकता परमेश्वर नहीं हो सकता, जिन्होंने गुस्सा आता परमेश्वर नहीं हो सकता, जिन्होंने गुस्सा आता भगत भी नहीं हो सकता, मुक्त भी नहीं हो सकता। गुस्सा तो गुण गाल देता सारी, गुस्सा ज्यादा आता सारे गुण गाल देता, वीर रस गुण नहीं गलता। जो गुस्सा वीर रस दे आवे, वीर रस की सेंस के रूप च आवे जो गुस्सा, फिर गुण नहीं गलता, यही फर्क है। रोस की सेंस में आवे गुस्सा, फिर गुण नहीं गलता, फिर गुण नहीं गलता। दसम पातशाह कह रहे जब बाण लग तवे रोस जाग रहा, क्रोध आया नहीं कहा सू, क्रोध आया, क्रोध आता गुण गाल दिता सारे, रोस वरत्या रहा। विद्वान नहीं गल समझ सकते की गल है, दो लफ्जों में फर्क ही है, तो गुण गाल देंदे गुस्सा का, गुस्सा तो आदमी इन्ना कर देंगे, गुस्से तो आदमी कुछ भी कर सकता है, वीर रस नहीं करता। वीर रस बाहोश, एक बाहोश लड़ना है, एक बेहोश होके लड़ना, मदांत होके लड़ना है, हंकार चन्ना होके लड़ना होर गल है। पूर्ण ज्ञान की मतलब है अवस्था च लड़ना होर गल, उनका पता है भाने च होना जो कुछ होना, चाहे विश्वास ना लड़ना है कि जित करनी है वो गल अलग है, फिर भी पता भी होना उ है जो उन्हें करना। विश्वास बिना तो लड़ाई नहीं होती, विश्वास बिना तो कोई कम ही नहीं होता। पर ये हाँ, निश्चय कर अपनी जीत करूं, क्रोध आ जाता है, क्रोध के बिच साडा सच नाल लिंक टुट जाता, सच नाल लिंक टुट जाता, क्रोध आ गया मैं आ गई, मैं आ गया तू कित्थे रह गया, तू तो गया, हुक्म भुल गया, वीर रस में हुक्म नहीं भुलता। वीर रस में लड़ता है हुक्म के अंदर, लड़ता है क्रोध लड़ता है हुक्म के बाहर होकर लड़ता है।
ਆਪਣੀ ਮਰਜ਼ੀ ਨਾਲ ਲੜਦੇ। ਦੋਹਾਂ ਦੇ ਵਿੱਚ ਫਰਕ। ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਆਖਿਆ ਆਖੇ ਮੰਗੇ ਦੇ ਦੇ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ। ਲੋਕ ਮੰਗਦੇ ਨੇ ਆਖ ਕੇ ਬੋਲ ਕੇ ਮੰਗਦੇ ਨੇ ਆਖਾਂ ਮੰਗਾ ਦੇ ਕਹਿੰਦੇ ਨੇ ਉਹ ਦਾਤਾਰ ਦੇ ਵੀ ਰਿਹਾ ਦਾਤ ਕਰੇ ਦਾਤਾਰ ਦਾਤਾ ਦੇ ਵੀ ਰਿਹਾ। ਲੋਕ ਮੰਗ ਵੀ ਰਹੇ ਨੇ ਦੇ ਵੀ ਰਿਹਾ ਮੰਗੇ ਦੇ ਰਿਹਾ ਆਪਣੀ ਮਰਜ਼ੀ ਨਾਲ ਦੇ ਰਿਹਾ ਉਹ ਜਾਣੇ। ਕਈ ਵਾਰ ਅਸੀਂ ਜਿਹੜੀ ਚੀਜ਼ ਮੰਗਦੇ ਉਹੀ ਉਹ ਦੇ ਦਿੰਦਾ ਉਹਨੂੰ ਦੇਣੀ ਹੁੰਦੀ ਹੈ ਇਹਦਾ ਮਤਲਬ ਹੈ ਕਈ ਵਾਰ ਨਹੀਂ ਮਿਲਦੀ ਦੇ ਤਾਂ ਆਪਣੀ ਮਰਜ਼ੀ ਨਾਲ ਰਿਹਾ ਪਰ ਲੋਕ ਮੰਗ ਵੀ ਰਹੇ ਨੇ। ਹੁਣ ਪੈਸਾ ਪਾਣੀ ਮੰਗੂਗਾ ਪਾਣੀ ਦਾ ਉਹਨੇ ਪਿਆਸ ਬੁਝਾਉਣ ਵਾਸਤੇ ਉਹਨੂੰ ਬਣਾਇਆ ਸਾਡਾ ਪਿਆਸ ਕਾ ਉਹਨੇ ਪਾਣੀ ਕੀ ਕਰਨਾ ਪਾਣੀ ਕਾਹਦੇ ਵਾਸਤੇ ਬਣਾਇਆ ਸਾਡੀ ਪਿਆਸ ਬੁਝਾਉਣ ਵਾਸਤੇ ਜੀਵਨ ਦੀ ਪਿਆਸ ਬੁਝਾਉਣ ਵਾਸਤੇ ਬਣਾਇਆ। ਬਹੁਤ ਗਰਮੀ ਪੈਂਦੀ ਹੈ ਬਾਰਿਸ਼ ਪਾ ਦਿੰਦਾ ਬਾਰਿਸ਼ ਤੋਂ ਪਹਿਲਾਂ ਗਰਮੀ ਪੈਂਦੀ ਹੈ ਜੇ 2 ਮਹੀਨੇ ਗਰਮੀ ਪੈ ਜਾਵੇ ਮੀਂਹ ਪਵੇ ਇਹਨਾਂ ਲੋਕ ਤਾਂ ਮਰ ਜਾਣ। ਅੱਤ ਦੀ ਗਰਮੀ ਜਦ ਹੁੰਦੀ ਹੈ ਜਦੋਂ ਬਾਰਿਸ਼ ਆ ਜਾਂਦੀ ਬਚਾਉਣ ਵਾਸਤੇ ਇਹਦੇ ਮਤਲਬ ਸਭ ਤਾਂ ਹੁੰਦਾ ਇੱਥੋਂ ਵੀ ਉਹ ਹੈਗਾ ਕੋਈ ਪਿੱਛੇ ਕੋਈ ਤਾਕਤ ਹੈ ਉਹ ਆਪਣੇ ਹਿਸਾਬ ਨਾਲ ਕੰਮ ਕਰਦੀ ਪਰ ਜਿਹੜੇ ਵਿਦਵਾਨ ਹੁੰਦੇ ਨੇ ਦੁਨਿਆਵੀ ਆਦਮੀ ਹੁੰਦੇ ਨੇ ਦੁਨਿਆਵੀ ਸ਼ਕਤੀਆਂ ਰੱਖਦੇ ਨੇ ਦੁਨਿਆਵੀ ਸੂਝ ਬੂਝ ਰੱਖਦੇ ਨੇ ਉਹ ਇਸ ਗੱਲ ਤੋਂ ਉੱਖੜ ਜਾਂਦੇ ਨੇ ਬੇਵਿਸ਼ਵਾਸੀ ਕਰ ਜਾਂਦੇ ਬੇਵਿਸ਼ਵਾਸੀ ਹਰ ਵਕਤ ਰਹਿੰਦੀ ਉਹਨਾਂ ਦੇ ਅੰਦਰ ਕਦੇ ਕਦੇ ਵਿਸ਼ਵਾਸ ਹੋ ਜਾਂਦਾ ਜਦ ਉਹਨਾਂ ਦੇ ਵਾਸਤੇ ਬਾਹਰ ਹੋ ਜਾਂਦੀ ਹੈ ਗੱਲ ਫਿਰ ਵਿਸ਼ਵਾਸ ਹੋ ਜਾਂਦਾ ਮਾੜਾ ਮੋਟਾ ਉਹ ਵੀ ਵਿਸ਼ਵਾਸ ਪੱਕਾ ਨਹੀਂ ਹੁੰਦਾ ਉਹਨਾਂ ਦਾ ਡਾਮਾਡੋਲ ਜਿਹਾ ਵਿਸ਼ਵਾਸ ਹੁੰਦਾ ਮੰਨ ਜਾਂਦੇ ਨੇ ਵੀ ਕੋਈ ਤਾਕਤ ਹੈ ਪਰ ਅੰਦਰੋਂ ਨਹੀਂ ਮੰਨਦੇ ਉਹ ਮੰਨਣਾ ਕਾਹਦਾ ਜਿਹੜਾ ਅੱਜ ਮੰਨ ਗਿਆ ਕੱਲ੍ਹ ਨੂੰ ਨੌਕਰ ਗਿਆ ਕਾਹਦਾ ਮੰਨਣਾ ਮੰਨਣਾ ਉਹ ਹੈ ਜਿਹੜਾ ਮੰਨਿਆ ਹੀ ਰਹੇ ਇੱਕ ਵਾਰ ਮੰਨੀ ਗੱਲ ਹਮੇਸ਼ਾ ਵਾਸਤੇ ਮੰਨੀ ਰਹੇ ਉਹਨੂੰ ਮੰਨਣ ਕਹਿੰਦੇ ਅੱਜ ਮੰਨ ਗਿਆ ਘੜੀ ਕੋਲ ਨੌਕਰ ਗਿਆ ਕਾਹਦਾ ਮੰਨਣਾ ਹਾਂਜੀ ਆਖਾਂ ਮੰਗਾਂ ਦੇ ਦਾਤ ਕਰੇ ਦਾ ਤਾਰ ਸਾਰੇ ਜੀਵ ਮੰਗਦੇ ਨੇ ਦਾਤ ਵੀ ਕਰ ਰਿਹਾ ਪੇੜ ਪੌਦਿਆਂ ਤੋਂ ਲੈ ਕੇ ਮੰਗ ਰਹੇ ਨੇ ਬਬੀਹੇ ਦੀ ਗੱਲ ਕਰੀ ਹੈ ਬਬੀਹਾ ਮੰਗ ਰਿਹਾ ਬਬੀਹਾ ਤਾਂ ਜਾਨਵਰ ਹੈ ਉਹ ਵੀ ਤਾਂ ਮੰਗ ਰਿਹਾ ਬਬੀਹਾ ਅੰਮ੍ਰਿਤ ਵੇਲੇ ਬੋਲਿਆ ਬਬੀਹਾ ਤਾਂ ਇੱਕ ਪੰਛੀ ਹੈ ਉਹ ਵੀ ਮੰਗ ਰਿਹਾ ਤਾਂ ਦਾਲ ਸੁਣੀ ਪੁਕਾਰ ਮੇਘੇ ਨੂੰ ਫਰਮਾਨ ਹੋਇਆ ਬਰਸੋ ਕਿਰਪਾ ਤਾਰ ਪਾਤਾ ਨਾ ਮੀਂਹ ਬਬੀਹਾ ਗਰਮੀ ਤੜਫ ਰਿਹਾ ਸੰਸਾਰ ਗਰਮੀ ਤੜਫ ਰਿਹਾ ਮਨ ਭਾਵੀ ਹੈ ਹੀ ਹੈ ਮਨ ਜਾ ਤੜਫਦਾ ਭਾਵੀ ਹੈ ਇਹ ਗਰਮੀ ਤੜਫਦੇ ਨੇ ਲੋਕ ਵੀ ਪਾ ਦਿੰਦਾ 2 ਦਿਨ ਅੱਗੋਂ 2 ਦਿਨ ਪਿੱਛੋਂ ਪਾ ਦਿੰਦਾ ਫਿਰ ਕੇ ਅੱਗੇ ਰੱਖੀਏ ਜਿੱਤ ਦਿਸੇ ਦਰਬਾਰ ਫਿਰ ਆਪਾਂ ਉਹਦੇ ਅੱਗੇ ਕੀ ਰੱਖੀਏ ਆਪਾਂ ਉਹਨੂੰ ਕੀ ਚੜ੍ਹਾਈਏ ਦਾਤਾ ਤਾਂ ਉਹੀ ਦੇ ਰਿਹਾ ਸਾਰੀਆਂ ਆਪਾਂ ਨੂੰ ਉਹਦੀ ਦਾਤ ਦਿੱਤੀ ਹੋਈ ਹੋਈ ਉਹਦੇ ਅੱਗੇ ਰੱਖ ਦਈਏ ਵੀ ਲੈ ਬਈ ਤੈਨੂੰ ਅਸੀਂ ਦੇ ਰਹੇ ਹਾਂ ਅਸਲ 'ਚ ਗੱਲ ਇਹ ਕਹਿਤੀ ਜਿਹੜੇ ਲੋਕ ਦੇਵੀ ਦੇਵਤਿਆਂ ਦੇ ਆਪਣੇ ਇਸ ਦੇ ਮੂਹਰੇ ਚੜਾਵੇ ਚੜਾਉਣ ਜਾਂਦੇ ਨੇ ਨਾ ਉਹ ਮੂਰਖ ਨੇ ਉਦੋਂ ਲੈ ਕੇ ਉਹਨੂੰ ਦੇ ਰਹੇ ਉਹ ਤਾਂ ਉਹ ਨਿਆਣੇ ਦੇ ਮਾਫਕ ਹੈ ਇੱਕ ਪੈਕਟ ਲੈ ਕੇ ਦਿੱਤਾ ਉਹਦੇ ਬਾਪ ਨੇ ਜਾਂ ਕਿਸੇ ਹੋਰ ਰਿਸ਼ਤੇਦਾਰ ਨੇ ਟੋਫੀਆਂ ਦਾ ਇੱਕ ਟੋਫੀ ਕੱਢ ਕੇ ਉਹਨੂੰ ਦੇ ਦਿੰਦਾ ਉਹ ਕਹਿੰਦਾ ਮੈਂ ਦਿੰਦਾ ਤੈਨੂੰ ਐਂ ਨਹੀਂ ਪਤਾ ਵੀ ਪੈਕਟ ਪੂਰਾ ਉਹਨੇ ਲਿਆ ਕੇ ਦਿੱਤਾ ਉਹ ਨਿਆਣੇ ਵਰਗੀ ਅਕਲ ਹੈ ਉਹਨਾਂ ਦੀ ਜਵਾਕ ਵਰਗੀ ਅਕਲ ਹੈ ਬੱਚੇ ਵਰਗੀ ਜਿਹੜੇ ਇੱਕ ਟੋਫੀ ਦੇ ਕੇ ਇਹ ਕਹਿੰਦਾ ਮੈਂ ਦਿੱਤੀ ਇਹਨਾਂ ਕਿ ਉਹਦੇ ਹੱਥ 'ਚ ਆਈ ਉਹਦੀ ਹੋ ਗਈ ਫਿਰ ਇਵੇਂ ਸਾਡੇ ਕੋਲ ਜਦ ਦਾਤ ਆ ਜਾਂਦੀ ਹੈ ਦਾਤਾਰ ਵਿਸਰ ਜਾਂਦਾ ਦਾਤ ਸਾਡੀ ਹੋ ਜਾਂਦੀ ਹੈ ਜਦ ਸਾਡੀ ਹੋ ਗਈ ਦਾਤ ਨਹੀਂ ਰਹੀ ਅਸੀਂ ਦਾਤੇ ਤੋਂ ਮੁਨਕਰ ਹੋ ਗਏ ਅਮਾਨਤ ਦੇ ਵਿੱਚ ਖਿਆਨਤ ਹੋ ਗਈ ਬੇਈਮਾਨ ਹੋ ਗਏ ਬੇਈਮਾਨ ਹੋ ਕੇ ਚੜਾਉਣ ਜਾਂਦੇ ਨਾ ਗੁਰਦੁਆਰੇ ਫਿਰ ਤਾਂ ਹੀ ਜਾਂਦੇ
मैं आ किया, मैं रुमाला चढ़ाया, मैं पखा चढ़ाया, मैं वह किया, मैं इन्ने लख रुपये चढ़ाया, मैं होगी ना तो कहते दात करे दाता, फिर की ओदे अगे चढ़ावा की चढ़ाओगे तुसी? इहदे जवाब गुरबाणी की कहती है, जे चढ़ाउणा है की चढ़ाउणा चाहिए? तन मन धन सब संपूर गुर को आ चढ़ा, जे चढ़ाउणा यही है तेरे को, होर तेरे को है की? बाकी तो ओदा ही दिता होया। मन कद नहीं दिंदा, मन बेचे सतगुर के पासे दे, मन ही है खोटा है दिंदा नहीं, मन लै के चीज जदे मुकर जाता, खोटा है मन, मन खोटा है। दात ले ली, पहला मंगता बन गया, फिर जदे मालक बन गया, आउंदी सारे इहदा सुभाअ है, इह सुभाअ खोटा सुभाअ है, जिहड़ा सुभाअ मानदा यही खोटा है, यही खोट है। इसे नूं कहा मन खोटा हर, तू खोटा है, तेरा नहीं विश्वासा, तेरा विश्वास करे तो कौन करे? मन किसी का विश्वास नहीं करता, मन का भी कोई नहीं करता, संसार क्यों नहीं विश्वास हो रहा एक दूए का? क्यों अष्टाम लिखा पढ़ी है, तनखा देंदे ने, क्यों अंगूठे दस्तखत कराते हैं, क्यों कहते रसीदा पेश करो? किसी को किसी का विश्वास नहीं, सरकार तो बिल्कुल विश्वास का मतलब ही नहीं ना है। करूँ मन खुटार तेरा नहीं विश्वास, तू अत अनुवादा, अनुवादी है, अनुवादी होती है मर्जी करने वाला, अपनी मर्जी करने वाला, जो मूह मूह जोर घोड़ा होंगे जिधर मूह होया तुर पिया, बेलगाम घोड़े वो उपद्र भी खरका पैखड़ ता छोटे जा उपर लादा, तेरे वो पैखड़ पाया है खोते दे ताही तू तेन छड़िया नहीं जाता, आ जड़ा बंद किया है काल दे बस पाया ना खोते का पैखड़ उदो छड़दा कमार जा पूरा बोझ लद लेंदा, फिर कहने चल हुण तुर, तेरा पैखड़ भी जा छुट्टू जा तू उत्ते हुक्म लद लेंगा, अपने ज्ञान इन्ना लद लेंगा कि तू तुर ही नहीं सकता, ज्ञान का बदा मान ले, इन्ना ज्ञान लद्या जाऊ तेरे ते फिर तू भज के दिखा, फिर ते तुर नहीं आना। ताही कहना ना कबीर भी हुण तुर मन नूं, कहना हुण भज, तू तो बहुत तेज रफ्तार सी, ए तो सच वल नूं भज, हुण झूठ वल नूं बड़ा भजदा सी, काबू नहीं सी आउंदा, नीवे थाउं दा जांदा नहीं भजया, उच्चे चढ़न वेले औखा हो गया कम, लत्ता फुलन लग गई, ਜਿਵੇਂ ਤਾਂ ਉਹਦਾ ਰੁੜੇ ਜਾਣੇ ਪਾਣੀ ਨੇ, ਜੇ ਉੱਚੇ ਤਾਂ ਉਹਨੂੰ ਚੜੂਗਾ ਫਿਰ ਪਤਾ ਲੱਗਦਾ, ਇਹ ਗੰਗਾ ਉਲਟੀ ਹੈ ਨਾ, ਗਿਆਨ ਦੀ ਪੌੜੀ ਚੜ, ਅਗਿਆਨਤਾ ਦੀ ਪੌੜੀ ਚੜ੍ਹਨਾ ਬੜਾ ਸੁਖਾਲਾ ਹੈ, ਅਗਿਆਨਤਾ ਦੀ ਪੌੜੀ ਉਤਰਨਾ ਬੜਾ ਸੁਖਾਲਾ ਹੈ, ਪਾਣੀ ਨੂੰ ਉੱਚੇ ਥਾਉਂਦੇ ਸੁੱਟ ਦਿਓ ਆਪੇ ਥੱਲੇ ਆ ਜਾਂਦਾ, ਆਕਾਸ਼ 'ਚੋਂ ਕੁਛ ਵੀ ਸੁੱਟ ਦਿਓ ਆਪੇ ਥੱਲੇ ਆ ਜਾਂਦੀ ਹੈ, ਉੱਥੇ ਲਿਆਉਣ ਦੀ ਲੋੜ ਨਹੀਂ, ਥੱਲੇ ਖਿੱਚਣ ਦੀ ਲੋੜ ਨਹੀਂ, ਜਦ ਆਕਾਸ਼ ਨੂੰ ਪਾਣੀ ਜਾਣਾ ਹੁੰਦਾ ਨਾ, ਫੁਆਰੇ 'ਚ ਪਾਣੀ ਉੱਤੇ ਨੂੰ ਜਾਂਦਾ ਬੜੀ ਫੋਰਸ ਨਾਲ ਜਾਂਦਾ, ਪਿੱਛੇ ਫੋਰਸ ਹੁੰਦੀ ਹੈ ਤਾਂ ਜਾਂਦਾ, ਉਹ ਡਿੱਗਦਾ ਆਪਣੇ ਆਪ ਹੀ ਡਿੱਗ ਪੈਂਦਾ, ਮਨ ਡਿੱਗਦਾ ਆਪਣੇ ਆਪ ਹੀ ਡਿੱਗ ਪੈਂਦਾ, ਡਿੱਗਣ 'ਚ ਇਹਨੂੰ ਕਿਸੇ ਦੀ ਲੋੜ ਨਹੀਂ ਹੈ, ਜਦ ਮਨ ਇਮਾਨ ਛੱਡਦਾ ਬੇਈਮਾਨ ਹੁੰਦਾ ਆਪਣੇ ਆਪ ਹੀ ਹੋ ਜਾਂਦਾ, ਫਿਰ ਤੈਨੂੰ ਰੋਕਣਾ ਔਖਾ ਬੇਈਮਾਨੀ ਤੋਂ, ਕਰੋ ਤਾਂ ਉਹਨਾਂ ਨੂੰ ਆਪਣੇ ਆਪ ਹੀ ਆ ਜਾਂਦਾ, ਲੋਭ ਹੈ ਆਪਣੇ ਆਪ ਹੀ ਪੈਦਾ ਹੁੰਦਾ, ਮੋਹ ਹੈ ਆਪਣੇ ਆਪ ਹੀ ਪੈਦਾ ਹੁੰਦਾ, ਕਿਹੜਾ ਕਿਸੇ ਦੀ ਮਦਦ ਲੈਣੀ ਪੈਂਦੀ ਹੈ, ਵਿਕਾਰਾਂ ਵੱਲੋਂ ਆਪਣੇ ਆਏ ਨੂੰ ਕਿਸੇ ਦੀ ਲੋੜ ਨਹੀਂ ਹੈ, ਵਿਕਾਰ ਪੈਦਾ ਕਰਨ ਵਾਸਤੇ ਕਿਸੇ ਦੀ ਮਦਦ ਨਹੀਂ ਲੋੜ, ਲੋੜ ਨਹੀਂ ਹੈ, ਗੁਣ ਪੈਦਾ ਕਰਨ ਵਾਸਤੇ ਲੋੜ ਹੈ, ਉਗਣਾ ਖਾਤਰ ਕਾਹਦੀ ਲੋੜ ਹੈ, ਗੁਣ ਪੈਦਾ ਕਰਨ ਵਾਸਤੇ ਲੋੜ ਹੈ, ਗੁਣ ਕਿੱਥੋਂ ਹਰ ਵਿਸਰਤ ਤੇਰੇ ਗੁਣ ਗਲੇ ਕਾਹਦੇ ਨੇ ਗੁਣ ਹਰ ਵਿਸਰ ਗਿਆ, ਜਿੱਥੋਂ ਇਹਦੀ ਹੋਂਦ ਹੈ ਨਾ ਮਨ ਦੀ ਹੋਂਦ, ਉਹੀ ਵਿਸਰ ਗਈ, ਦਾਤਾ ਵਿਸਰ ਗਿਆ, ਦਾਤਾਰ
ਜਿਹੜਾ ਇਹਨੂੰ ਲਾਈਟ ਦੇ ਰਿਹਾ, ਜਿਹੜਾ ਇਹਦਾ ਵਜੂਦ ਹੈ, ਵਜੂਦ ਜਿੱਥੋਂ ਪੈਦਾ ਹੋਇਆ ਉਹਨੂੰ ਵਿਸਰ ਗਿਆ ਤਾਂ ਕਹਿੰਦਾ ਮੈਂ ਹੈਗਾ, ਬਸ ਮੈਂ ਹੁੰਦਾ ਹੀ ਹਾਂ, ਮੈਂ ਹਮੇਸ਼ਾ ਹੀ ਰਹਿੰਦਾ। ਤੈਨੂੰ ਪੁੱਛੇ ਵਜਾ ਸੁੱਤਾ ਪਿਆ ਸੀ, ਜਦ ਕੀ ਸੀ ਤੂੰ? ਉਹਦਾ ਨਹੀਂ ਪਤਾ, ਉਹਦਾ ਨਹੀਂ ਪਤਾ। ਜਨਮ ਤੋਂ ਪਹਿਲਾਂ ਕੀ ਸੀ ਤੂੰ? ਉਹਦਾ ਨਹੀਂ ਪਤਾ। ਮਰਨ ਦੇ ਬਾਅਦ ਕੀ ਹੋਏਗਾ? ਉਹਦਾ ਨਹੀਂ ਪਤਾ। ਫਿਰ ਤੈਨੂੰ ਪਤਾ ਕਾਹਦਾ ਹੈ? ਤੈਨੂੰ ਪਤਾ ਕਾਹਦਾ ਹੈ? ਕਿਸੇ ਦਾ ਨਹੀਂ ਪਤਾ। ਤੇਰਾ ਵਜੂਦ ਕੀ ਹੈ, ਤੂੰ ਕੀ ਹੈ, ਇਹਦਾ ਨਹੀਂ ਪਤਾ। ਮੈਂ ਸਰੀਰ ਹਾਂ, ਸਰੀਰ ਦਾ ਤੂੰ ਹੈ ਨਹੀਂ। ਤੇਰਾ ਰੂਪ ਰੰਗ ਕੀ ਹੈ, ਇਹਦਾ ਨਹੀਂ ਪਤਾ। ਤੈਨੂੰ ਪਤਾ ਕੀ ਹੈ? ਸੰਸਾਰ ਨੂੰ ਪਤਾ ਕੀ ਹੈ? ਜੇ ਇਹਨਾਂ ਗੱਲਾਂ ਦਾ ਪਤਾ ਨਹੀਂ ਤਾਂ ਪਤਾ ਕਰਦਾ ਹੈ ਸੰਸਾਰ? ਸੰਸਾਰ ਨੂੰ ਕਿਹੜੀ ਗੱਲ ਦਾ ਪਤਾ? ਜਿਹੜੀ ਗੱਲ ਦਾ ਸੰਸਾਰ ਨੂੰ ਪਤਾ ਉਹੀ ਤਾਂ ਮੂਰਖ ਬਣਾਉਣ ਵਾਲੀ ਗੱਲ ਹੈ। ਜਿਹੜੇ ਗਿਆਨ ਦਾ ਸੰਸਾਰ ਨੂੰ ਪਤਾ ਉਹੀ ਤਾਂ ਇਹਨੂੰ ਬੇਵਕੂਫ ਬਣਾ ਰਿਹਾ। ਉਸੇ ਨੇ ਤਾਂ ਗੁਣ ਗਾਲੇ ਨੇ ਇਹਦੇ, ਉਸੇ ਨੇ ਤਾਂ ਅਹੰਕਾਰ ਪੈਦਾ ਕੀਤਾ ਹੋਇਆ। ਜੋ ਸੰਸਾਰ ਨੂੰ ਪਤਾ ਹੈ ਜਿਹੜੇ ਗਿਆਨ ਦਾ, ਉਹੀ ਇਹਨੂੰ ਇਹਦੇ ਗੁਣ ਗਾਲੀ ਮਿਲ। ਉਹਦੇ ਕਰਕੇ ਹੀ ਲੋਭ ਹੈ, ਉਹਦੇ ਕਰਕੇ ਹੀ ਮੋਹ ਹੈ, ਹੋਰ ਕਾਹਦੇ ਕਰਕੇ ਹੈ? ਉਗਣ ਕਾਹਦੇ ਕਰਕੇ ਨੇ ਇਹਦੇ 'ਚ ਪੈਦਾ ਹੋਏ? ਇਹ ਗਿਆਨ ਤਾਂ ਨਾ ਹੁੰਦਾ ਤਾਂ ਚੰਗਾ ਸੀ। ਜਿਹੜੇ ਗਿਆਨ ਨਾਲ ਅਕਲ ਦਾ ਨਾਂ ਸੋਹਣਾ ਹੋਵੇ ਨਾ, ਮਨ ਅਸ਼ੁੱਧ ਹੋਣਾ ਹੋਵੇ, ਉਹ ਨਾ ਹੋਵੇ ਤਾਂ ਚੰਗਾ। ਉਹਦੀ ਅਣ ਹੋਣ ਦੇ ਚੰਗੀ। ਜਿਨ੍ਹਾਂ ਨੇ ਜਨਮ ਨਹੀਂ ਲਿਆ ਉਹਨਾਂ ਕੋਲ ਪੂੰਜੀ ਉਹਨਾਂ ਦੀ ਬਚੀ ਹੋਈ ਹੈ। ਜਿਨ੍ਹਾਂ ਨੇ ਜਨਮ ਲੈ ਕੇ ਪੂੰਜੀ ਗੁਆ ਲਈ, ਇੱਕ ਆਦਮੀ ਇੱਕੋ ਜਿਹੇ ਪੈਸੇ ਨੇ ਆਦਮੀਆਂ ਦੇ, ਕਿਤੇ ਚਲੇ ਗਏ। ਜੂਆ ਖੇਡ ਹੁੰਦਾ, ਇੱਕ ਤਾਂ ਜੂਆ ਖੇਡਦਾ ਹੀ ਨਹੀਂ, ਇੱਕ ਜੂਆ 'ਚ ਹਾਰ ਦਿੰਦਾ। ਹੁਣ ਜਿਹੜਾ ਖੇਡਿਆ ਨਹੀਂ ਉਹ ਚੰਗਾ ਹੈ ਕਿ ਜਿਹੜਾ ਹਾਰ ਗਿਆ ਉਹ ਚੰਗਾ? ਜਿਨ੍ਹਾਂ ਨੇ ਜਨਮ ਲੈ ਕੇ ਬਾਜੀ ਹਾਰਤੀ, ਉਹ ਜਿਹੜੇ ਖੇਡੇ ਨਹੀਂ ਹੈ, ਜੋ ਜਨਮ ਲਿਆ ਹੀ ਨਹੀਂ, ਉਹ ਚੰਗੇ ਨੇ? ਇਹਨਾਂ ਨੂੰ ਉਹਨੇ ਪੱਲੇ ਦਾ ਹੈ, ਮੂਲ ਤਾਂ ਪੱਲੇ ਹੈ। ਇਹ ਬੜੇ ਅਕਲਮੰਦ ਜਿਹੜੇ ਨੇ ਨਾ, ਗਿਆਨਵਾਨ ਹੈ, ਮੂਲ ਗੁਆ ਕੇ ਚੱਲ ਜਾ ਰਹੇ ਨੇ। ਜਿਹੜਾ ਇਹਨਾਂ ਨੂੰ ਗਿਆਨ ਆ, ਉਹ ਮੂਲ ਗੁਆਉਣ ਵਾਲਾ ਹੀ ਹੈ, ਗੁਆ ਗੁਆ ਕੇ ਜਾ ਰਹੇ ਨੇ ਮੂਲ। ਇਸੇ ਕਰਕੇ ਜਾ ਕੇ ਉਹ ਸਾਧਾਂ ਨੂੰ ਮੱਥਾ ਟੇਕ ਦਿੰਦੇ ਨੇ ਜਿਹਨਾਂ ਦੇ ਪੱਲੇ ਹੀ ਕੱਖ ਨਹੀਂ। ਜਿਹਨਾਂ ਨੂੰ ਗਿਆਨ ਹੋਵੇ ਤਾਂ ਸਾਧ ਨੂੰ ਵੀ ਪਰਖ ਲੈਣ, ਕਿੱਡੇ ਹੀ ਵੱਡੇ ਹੋਣ ਮਿਨਿਸਟਰ, ਕਿੱਡੇ ਹੀ ਵੱਡੇ ਹੋਣ ਅਫਸਰ, ਕੋਈ ਗਿਆਨ ਨਹੀਂ ਇਹਨਾਂ ਨੂੰ ਅਸਲੀ ਜਾਂ ਨਕਲੀ ਸਾਧ ਦਾ। ਇਹਦਾ ਮਤਲਬ ਅੰਦਰ ਕੀ ਹੈ ਇਹਨਾਂ ਦੇ, ਅੰਦਰ ਬਿਲਕੁਲ ਘੋਰ ਅਗਿਆਨਤਾ ਹੈ। ਸੰਤਾਂ ਨੂੰ ਤਾਂ ਪਰਖ ਨਹੀਂ ਸਕਦੇ, ਸੱਚੇ ਨੇ ਝੂਠੇ ਨੇ, ਉਹ ਇਹਨਾਂ ਨਾਲ ਠੱਗੀ ਮਾਰ ਰਹੇ ਨੇ। ਅਤੇ ਫਿਰ ਇਹਨਾਂ ਨੂੰ ਅਕਲ ਕਿੱਥੋਂ ਹੈ? ਫਿਰ ਕਹਿੰਦੇ ਨੇ ਸਾਨੂੰ ਅਕਲ ਹੈ। ਵਿਰਸਾ ਸਾਨੂੰ ਪੁੱਛਿਆ ਸੀ ਨਾ, ਬੜੇ ਬੜੇ ਸਿਆਣੇ ਸੀ, ਉਹ ਅਨਪੜ੍ਹ ਸੀ ਵਿਰਸਾ ਸੀ, ਬਿਲਕੁਲ ਪੜ੍ਹੇ ਲਿਖੇ 68 ਦੇ ਬੰਦੇ, ਚੰਗੇ ਚੰਗੇ, ਜਿਹੜੇ ਮਨਿਸਟਰਾਂ ਨੂੰ ਉਂਗਲੀ ਦੇ ਨਚਾਉਂਦੇ ਨੇ, ਉਹ ਉਂਗਲੀ ਨਹੀਂ ਚਾਹੁੰਦੇ ਨੇ ਇਹ ਮਨਿਸਟਰਾਂ ਨੂੰ। ਉਹ ਕਹਿੰਦੇ ਤੁਹਾਡੇ ਨਾਲ ਸਾਡੇ 'ਚ ਫਿਰ ਕੀ ਫਰਕ ਹੈ? ਕਹਿੰਦਾ ਫਰਕ ਹੈ, ਮੈਂ ਕੁਰਸੀ 'ਤੇ ਬੈਠਾ, ਤੁਸੀਂ ਮੇਰੇ ਮੂਹਰੇ ਪੁੱਜੇ ਬੈਠੇ, ਇਹ ਫਰਕ ਨਹੀਂ ਹੈ। ਤੁਸੀਂ ਮੇਰੇ ਮੂਹਰੇ ਪੁੱਜੇ ਬੈਠੇ ਹੋ, ਤੁਹਾਡੇ ਤੁਸੀਂ ਟਾਈਮ ਨਹੀਂ ਦਿੰਦੇ ਮਿਲਣ ਨੂੰ ਦਫ਼ਤਰ 'ਚ ਲੋਕਾਂ ਨੂੰ ਆਉਣ ਨੂੰ। ਜੇ ਕੋਈ ਟਾਈਮ ਮੰਗੇ ਵੀ ਮੈਂ ਮਿਲਣਾ, ਟਾਈਮ ਹੀ ਨਹੀਂ ਦਿੰਦੇ ਤੁਸੀਂ, ਤੁਹਾਡੇ ਕੋਲ ਕੋਈ ਜਾ ਨਹੀਂ ਸਕਦਾ ਆਮ ਆਦਮੀ ਮਿਲਣ, ਚੰਗੇ ਚੰਗੇ ਨੂੰ ਟਾਈਮ ਨਹੀਂ ਦਿੰਦੇ। ਮੇਰੇ ਮੂਹਰੇ ਤੁਸੀਂ ਆ ਕੇ ਮੱਥਾ ਟੇਕਿਆ, ਨਾਲੇ ਭੁੰਜੇ ਬੈਠੇ, ਮੈਂ ਕੁਰਸੀ 'ਤੇ ਬੈਠਾ, ਇਹੀ ਫਰਕ ਹੈ। ਚੁੱਪ ਕਰ ਗਏ। ਔਰ ਉਹਨੂੰ ਕੁਛ ਨਹੀਂ ਸੀ ਪਤਾ, ਬਿਰਸਾ ਨੂੰ ਅਨਪੜ੍ਹ ਜੱਟ ਸੀ, ਸਿਰਫ ਸੰਗਤ ਕਰਕੇ ਗੱਲਾਂ ਸੁਣੀਆਂ ਸੀ ਸਾਧਾਂ ਦੀਆਂ। ਇਹ ਕੋਈ ਗਿਆਨ ਦੀ ਗੱਲ ਨਹੀਂ, ਜਵਾਬ ਉਹਨੇ ਕੋਈ ਗਿਆਨ ਦਾ ਨਹੀਂ ਦਿੱਤਾ, ਉਹਨਾਂ ਦੀ ਮੂਰਖਤਾ ਦਾ ਜਵਾਬ ਦਿੱਤਾ। ਉਹਨਾਂ ਦੀ ਮੂਰਖਤਾ ਉਹਨਾਂ ਦੇ ਪੱਲੇ ਪਾਈ ਹੈ, ਗਿਆਨ ਉਹਦੇ ਕੋਲ ਹੈ ਨਹੀਂ, ਗਿਆਨ ਦਾ ਕੀ ਜਵਾਬ ਦਿੰਦਾ? ਜਵਾਬ ਗਿਆਨਤਾ ਦਾ ਨਹੀਂ,
ਲੇਕਿਨ ਉਹ ਜਾਣਦੇ ਸੀ ਵੀ ਮੂਰਖ ਨੇ, ਅਸੀਂ ਮੂਰਖ ਬਣਾਏ ਨੇ। ਮੂਰਖ ਬਣਾਉਣਾ ਆਉਂਦਾ ਇਹਨਾਂ ਲੋਕਾਂ ਨੂੰ। ਹੁਣ ਜਿਹੜੇ ਐਡੇ ਐਡੇ ਪੜ੍ਹੇ ਲਿਖੇ ਆ ਉਹ ਅਨਪੜ੍ਹ ਮੂਰਖ ਬਣਾ ਦਿੰਦੇ ਨੇ। ਗਿਆਨ ਤਾਂ ਉਹਨਾਂ ਕੋਲ ਸੰਸਾਰੀ ਹੈਗਾ, ਮੂਰਖ ਕਿਵੇਂ ਬਣ ਜਾਂਦੇ ਨੇ? ਉਹਨਾਂ ਨੂੰ ਬਹੁਤ ਬੜਾ ਭੁਲੇਖਾ ਹੈ, ਗਿਆਨ ਕੁਗਿਆਨ ਕਹਿੰਦੇ ਨੇ ਇਹਨੂੰ। ਕੁਗਿਆਨ ਉਹ ਹੁੰਦਾ ਜਿਹੜਾ ਵਿਗਾੜ ਦੇਵੇ, ਅਸ ਜੋ ਲੈ ਕੇ ਆਇਆ ਸੀ ਨਾ ਜੰਮਣ ਤੋਂ ਨਾਲ ਗਿਆਨ, ਉਹ ਵੀ ਵਿਗਾੜਤਾ, ਜਿਵੇਂ ਦੁੱਧ ਫਟ ਜਾਂਦਾ ਉਹ ਵੀ ਖਤਮ ਕਰਤਾ। ਕਿਉਂਕਿ ਜਿਹੜੀ ਇਹ ਵਿੱਦਿਆ ਹੈ ਅਸਲ 'ਚ ਅਵਿੱਦਿਆ ਹੈ, ਸਕੂਲਾਂ ਜਿਹੜੀ ਪੜ੍ਹਾਈ ਜਾਂਦੀ ਹੈ ਅਵਿੱਦਿਆ ਹੈ, ਸਾਡੀ ਭਾਸ਼ਾ ਸਾਰੀ ਅਵਿੱਦਿਆ। ਰਵਿਦਾਸ ਕਹਿੰਦਾ, ਭਗਤ ਕਹਿੰਦਾ, ਮਾਧੋ ਅਵਿੱਦਿਆ ਹਿਤਕੀਨ ਵਿਵੇਕ ਦੀ ਬਲੀਨ। ਜਿਨ੍ਹਾਂ ਨੇ ਪੜ੍ਹਾਈ ਨੂੰ ਸੱਚ ਕਰਕੇ ਪੜ੍ਹ ਲਿਆ, ਜਿਹੜੀ ਇਹ ਪੜ੍ਹੀ ਫਿਰਦੇ ਨੇ, ਮੈਂ ਵੀ ਪੜ੍ਹੀ ਹੈ ਪਹਿਲਾਂ, ਸਾਨੂੰ ਤਾਂ ਪਤਾ ਲੱਗ ਗਿਆ ਨਾ ਉਹ ਵਿਚਾਰੇ 'ਚ ਕੀ ਫਰਕ ਹੈ। ਹੁਣ ਇਹਨਾਂ ਨੂੰ ਕੋਈ ਨਹੀਂ ਪਤਾ ਹੈਗਾ। ਅਵਿੱਦਿਆ ਹਿਤਕੀਨ ਵਿਵੇਕ ਦੀਪ ਮਲੀਨ, ਵਿਵੇਕ ਦੀਪ ਜਿਹੜਾ ਸੀ ਲੈ ਕੇ ਆਇਆ, ਵਿਵੇਕ ਦੀਪ ਸੀ ਇਹਦੇ ਕੋਲ, ਇਹਨੂੰ ਆਪਣਾ ਪਤਾ ਸੀ, ਆਤਮ ਗਿਆਨ ਸੀ ਉਦੋਂ ਇਹਦੇ ਕੋਲ, ਆਪਣੇ ਵਜੂਦ ਦਾ ਪਤਾ ਸੀ ਇਹਨੂੰ। ਆ ਤਾਂ ਜਨਮ ਜਦ ਇਹ ਸਰੀਰ 'ਚ ਰਲ ਗਿਆ ਫਿਰ ਆਪਣਾ ਵਜੂਦ ਭੁੱਲ ਗਿਆ। ਥੋੜ੍ਹੀ ਜਿਹੀ ਸੀ ਖੰਡ ਰੇਤ 'ਚ ਰਲਾ ਤੀ, ਰੇਤ ਦੀ ਨਾ ਖੰਡ ਤਾਂ ਦੀਦੀ, ਉਹ ਨਹੀਂ ਖੰਡ ਦੀਦੀ ਹੈ ਵਿੱਚ, ਹਰ ਤਾਂ ਅੰਦਰ ਹੈ ਪਰ ਰੇਤ 'ਚ ਰਲਿਆ ਹੋਇਆ, ਹਰ ਹੈ ਖੰਡ ਰੇਤ ਮੈਂ ਬਿਖਰੀ, ਸਰੀਰ ਇਹ ਦੀਂਦਾ ਹਰ ਕਿੱਥੇ ਦੀਂਦਾ। ਅੱਡ ਕਰਕੇ ਦੇਖਣਾ ਬਹੁਤ ਔਖਾ, ਹੁਣ ਅੱਡ ਕਰਕੇ ਦੇਖੂਗਾ ਕੋਈ, ਜਿਹਨੂੰ ਰੇਤ ਨਹੀਂ ਦਿਖੂ, ਦਿਵ ਦ੍ਰਿਸ਼ਟੀ ਵਾਲੇ ਨੂੰ ਮਾਇਆ ਦਿੰਦੀ ਉਹ ਨਹੀਂ ਹੁੰਦੀ। ਦੇਖੋ, ਦਿਵ ਦ੍ਰਿਸ਼ਟੀ ਵਾਲੇ ਨੂੰ ਮਾਇਆ ਨਹੀਂ ਦਿੰਦੀ ਹੁੰਦੀ, ਉਹਨੂੰ ਨਿਰਾਕਾਰ ਦਿੰਦਾ ਦਿੰਦਾ ਹੀ ਨਹੀਂ। ਹੁਣ ਸਾਡੀ ਜਿਹੜੀ ਦ੍ਰਿਸ਼ਟੀ ਹੈ ਇਹਨੂੰ ਮਾਇਆ ਦਿੰਦੀ ਹੈ, ਨਿਰਾਕਾਰ ਨਹੀਂ ਦਿੰਦਾ। ਅੱਖਾਂ ਦੀ ਅੱਡ ਅੱਡ ਹੁੰਦੀ ਹੈ, ਉੱਲੂ ਨੂੰ ਰਾਤ ਨੂੰ ਦਿੰਦਾ ਦਿਨ ਨੂੰ ਨਹੀਂ ਦਿੰਦਾ, ਕਈ ਜਾਨਵਰ ਨੇ ਦਿਨ ਨੂੰ ਵੀ ਦਿੰਦਾ ਰਾਤ ਨੂੰ ਵੀ ਦਿੰਦਾ, ਇਹ ਕੋਈ ਇੱਕੋ ਜਿਹੀ ਨਹੀਂ ਹੈ ਸਾਰਿਆਂ ਦੀ ਨਿਗਾਹ ਹੁੰਦੀ। ਆਦਮੀ ਨੂੰ ਰਾਤ ਨੂੰ ਨਹੀਂ ਦਿੰਦਾ ਦਿਨ ਨੂੰ ਦਿੰਦਾ, ਸਿਰਫ ਡੰਗਰਾਂ ਨੂੰ ਰਾਤ ਨੂੰ ਦਿਨ ਨੂੰ ਇੱਕੋ ਜਿਹਾ ਦਿੰਦਾ, ਦਿੰਦਾ ਜ਼ਰੂਰ ਹੈ ਰਾਤ ਨੂੰ, ਚਲੋ ਬਹੁਤੀ ਦੂਰ ਨਹੀਂ ਦਿੰਦਾ, ਥੋੜ੍ਹੀ ਦੂਰ ਦਿੰਦਾ, ਦਿੰਦਾ ਜ਼ਰੂਰ ਹੈ। ਜੋ ਪਸ਼ੂਆਂ ਦੀ ਅੱਖ ਚਮਕਦੀ ਹੈ, ਆਦਮੀ ਦੀ ਨਹੀਂ ਚਮਕਦੀ ਰਾਤ ਨੂੰ, ਉਵੇਂ ਲਾਈਟ ਮਾਰੋ ਜੋ ਅੱਖ ਚਮਕੂ ਜਾਨਵਰ ਦੀ, ਆਦਮੀ ਨਹੀਂ ਚਮਕੂ। ਜਿਹੜੀ ਬੁੱਧੀ ਹੈ ਵਿਵੇਕ ਬੁੱਧੀ, ਅਸਲ 'ਚ ਅੱਖ ਉਹ ਹੈ, ਆ ਬਾਹਰਲੀ ਅੱਖ ਤਾਂ ਮਾਇਆ ਨੂੰ ਦੇਖਣ ਵਾਲੀ ਹੈ। ਜਦ ਵਿਵੇਕ ਜਦ ਬੁੱਧ ਮਾਇਆ ਦੇ ਵਿੱਚ ਦੇਖਦੀ ਹੈ ਨਾ, ਇਹ ਅੱਖ ਨਹੀਂ ਦੇਖਦੀ ਹੈ, ਤਾਂ ਕੇਵਲ ਇਹਨੂੰ ਮਾਇਆ ਦਿੰਦੀ ਹੈ। ਮਾਇਆ ਤਾਂ ਦਿੰਦੀ ਹੋਇਆ ਇਸ ਅੱਖਾਂ ਨਾਲ, ਦੋ ਦਿਨ ਤਾਂ ਮਾਇਆ ਦਿੰਦੀ ਹੋਈ ਨਹੀਂ, ਅੰਤਰ ਧਿਆਨ ਹੋਏ ਨੂੰ ਮਾਇਆ ਦਿੰਦੀ ਹੈ, ਅੰਤਰ ਧਿਆਨ ਦੀ ਦ੍ਰਿਸ਼ਟੀ ਹੈ, ਮਾਇਆ ਉੱਥੇ ਕਿੱਥੇ ਦਿੰਦੀ ਹੈ, ਮਾਇਆ ਨਹੀਂ ਦਿੰਦੀ ਹੁੰਦੀ ਅੰਤਰ ਧਿਆਨ ਦੇ ਵਿੱਚ। ਜਦ ਮਨ ਨੇ ਆਪਣੇ ਅੰਦਰ ਦੇਖਣਾ ਤੇ ਮਾਇਆ ਹੈ ਕਿੱਥੇ, ਦਿਖੂ ਕਿਵੇਂ? ਨਿਰਾਕਾਰ ਦੇ ਦੇਸ਼ ਵਾਲੀ ਦ੍ਰਿਸ਼ਟੀ ਹੈ, ਉੱਥੇ ਨਿਰਾਕਾਰ ਦੇ ਦੇਸ਼ 'ਚ ਹੁੰਦਾ ਹੀ ਨਹੀਂ ਹੈ। ਵਿਵੇਕ ਬੁੱਧੀ ਅੱਖ ਓਨਾ ਚਿਰ ਖੁੱਲਦੀ ਹੈ ਜਿੰਨਾ ਚਿਰ ਅੰਦਰ ਦੇਖਣ ਵਾਲੇ ਉਹ ਵਾਲੀ ਅੱਖ ਹੈ, ਉਹ ਬਾਹਰ ਦੇਖਣ ਵਾਲੀ ਅੱਖ ਇਹੀ ਹੈ, ਇਹੀ ਰਹਿੰਦੀ ਬਾਹਰ, ਇਸ ਨਾਲ ਦਿਖੂਗਾ, ਚਾਹੇ ਭਗਤ ਹੋਵੇ ਕੋਈ ਹੋਵੇ। ਉਹਦੇ ਕੋਲ ਦੋ ਅੱਖਾਂ ਆਉਂਦੀਆਂ ਨੇ, ਸੰਸਾਰ ਕੋਲ ਇੱਕ ਅੱਖ, ਆਹ ਤਾਂ ਹੁੰਦੀ ਹੋਈ ਹੈ, ਪਹਿਲਾਂ ਵੀ ਸੀਗੀ ਉਹ, ਉਹ ਦੂਈ ਖੁੱਲੀ ਹੈ ਜਿਹਨੂੰ ਸੂਤਕ ਲੱਗਿਆ ਹੋਇਆ ਸੀ, ਆਹੋ ਉਹ ਦੂਈ ਅੱਖ ਹੈ, ਦੂਈ ਨੈਣਾ ਮੱਤ ਛੋਇਓ ਫਿਰ ਦੇਖਣ ਕੀ ਆਸ, ਉਹ ਦੂਜੀ ਅੱਖ ਜਿਹੜੀ ਖੋਲ ਲਈ ਸੀ, ਫਿਰ ਕਿਹਾ ਹੁਣ ਨਾ ਇਹਨੂੰ ਤੂੰ ਟੱਚ ਕਰੀ, ਮਨ ਨੂੰ ਕਿਹਾ ਤੂੰ ਇਹਦੇ ਰੇੜੇ ਨਾ ਜਾਈ, ਮਨ ਨੇ ਹੀ ਬੰਦ ਕੀਤੀ ਸੀ ਅੱਗੇ, ਉਹ ਮਨ ਮੁਕਤਾ ਨੇ ਬੰਦ ਕੀਤੀ ਸੀ। ਫਿਰ ਕੇ ਅੱਗੇ ਰੱਖੀਏ ਜਿੱਤ ਦਿਸੇ ਦਰਬਾਰ, ਫਿਰ ਕੀ ਅੱਗੇ ਰੱਖੀਏ, ਕੀ ਚੜਾਵਾ ਚੜਾਈਏ ਉਹਨੂੰ,
ਜਦ ਕਿ ਉਹਦਾ ਦਰਬਾਰ ਦੇ ਦਰਸ਼ਨ ਹੋ ਜਾਣ, ਸੱਚਖੰਡ ਦੇ ਦਰਸ਼ਨ ਹੋ ਜਾਣ। ਕੀ ਕਿਸੇ ਮਾਇਆ ਦੀ ਚੀਜ਼ ਦੀ ਜਿਹਨੂੰ ਲੋੜ ਏ ਨਹੀਂ ਮਾਇਆ ਦੀ ਚੀਜ਼ ਦੀ, ਮਾਇਆ ਦੀ ਚੀਜ਼ ਤਾਂ ਸਾਨੂੰ ਲੋੜ ਹੈ। ਇਹਦਾ ਰਾਤਾਂ ਸਾਡੇ ਵਾਸਤੇ ਨੇ, ਫਿਰ ਉਹਨੂੰ ਕੀ ਲੋੜ ਹੈ, ਕਿਹੜੀ ਚੀਜ਼ ਦੀ ਲੋੜ ਹੈ? ਜਿਹੜੀ ਚੀਜ਼ ਦੀ ਉਹਨੂੰ ਲੋੜ ਹੈ, ਜਾਂ ਤਾਂ ਸਾਨੂੰ ਪਤਾ ਨਹੀਂ, ਅਤੇ ਹੋ ਸਕਦਾ ਸਾਨੂੰ ਪਤਾ ਨਹੀਂ, ਪਰ ਪਤਾ ਨਹੀਂ ਗੁਰਬਾਣੀ ਨੇ ਦੱਸ ਦਿੱਤਾ। ਉਹਨੂੰ ਲੋੜ ਹੈ ਸੱਚਖੰਡ ਦੇ ਨਿਯਮਾਂ ਅਨੁਸਾਰ ਤੁਸੀਂ ਚੱਲੋ, ਚੱਲਣਾ ਸਿੱਖ ਜਾਓ, ਸਮਝ ਜਾਓ ਅਤੇ ਆਪਣੇ ਘਰ ਨੂੰ ਚਲੇ ਜਾਓ। ਆਪਣੇ ਘਰ ਜਾ ਕੇ ਆਨੰਦ ਨਾਲ ਵਸੋ। ਇੱਥੇ ਦਾ ਜਿਹੜਾ ਨਾ ਤੁਹਾਡੀਆਂ ਤਕਲੀਫਾਂ ਦਾ, ਸੰਸਾਰ ਦੀਆਂ ਤਕਲੀਫਾਂ ਦੀ ਚਿੰਤਾ ਹੈ ਉਹਨੂੰ, ਨਾਨਕ ਚਿੰਤਾ ਮਤ ਕਰੋ, ਚਿੰਤਾ ਤੁਸੀਂ ਜਿੰਨੇ ਬੰਦੇ ਆਪਣੇ ਘਰ ਚਲੇ ਜਾਣਗੇ ਉਨੀ ਉਹਦੀ ਚਿੰਤਾ ਘਟਦੂ ਨਾ ਘਟਦੂ। ਜਿਹੜਾ ਬੱਚਾ ਨੌਕਰੀ ਲੱਗ ਗਿਆ, ਵਿਆਹ ਗਿਆ, ਮਾਂ ਬਾਪ ਦੀ ਚਿੰਤਾ ਘਟੀ, ਆਪਣਾ ਕਮਾ ਕੇ ਖਾਣ ਲੱਗ ਗਿਆ, ਚੱਲ ਮਾਂ ਬਾਪ ਨੂੰ ਨਹੀਂ ਦਿਓ ਕਹਿੰਦੇ, ਸਾਨੂੰ ਉਹਦੀ ਚਿੰਤਾ ਨਹੀਂ ਭਾਈ, ਆਪਣਾ ਕਮਾਉਂਦਾ ਖਾਂਦਾ ਸਾਥੇ ਦਾ ਨਹੀਂ ਕੁਛ ਮੰਗਦਾ, ਸਾਨੂੰ ਨਹੀਂ ਦਿੰਦਾ ਨਾ ਦੇਵੇ। ਪਹਿਲਾਂ ਜਿਹੜਾ ਖਰਚਾ ਕੋਲੋਂ ਕਰਦੇ ਤੇ ਉਹ ਤਾਂ ਬੰਦ ਹੋਇਆ ਸਾਡਾ, ਹਰ ਵਾਰ ਸਾਨੂੰ ਚਿੰਤਾ ਸੀ, ਇਹਨੂੰ ਉਹ ਚਾਹੀਦਾ, ਉਹ ਚਾਹੀਦਾ, ਚਿੰਤਾ ਤਾਂ ਘਟੀ ਦਾ। ਬਸ ਜਿਹੜੇ ਆਪਣੇ ਆਪ ਜੋਗੇ ਹੋ ਗਏ, ਜਿਹਨਾਂ ਨੂੰ ਸੰਸਾਰ ਦੇ ਵਿੱਚ ਲੋੜ ਨਹੀਂ ਰਹੀ, ਸੰਸਾਰ ਤੋਂ ਪਰੇ ਹੋ ਗਏ, ਉਹ ਸਮਾਂ ਘਰ ਦੇ ਕੰਮ 'ਚ ਹੱਥ ਵਟਾਉਂਦੇ ਨੇ। ਜੇ ਤੂੰ ਮੇਰਾ ਹੋਏ ਰਹੇ, ਉਹਨੂੰ ਸਾਰੇ ਜੱਗ ਦਾ ਫਿਕਰ ਹੋ ਜਾਂਦਾ, ਫਿਰ ਉੱਥੇ ਚਲਾ ਗਿਆ ਨਾ, ਕਮਾਈ ਕਰਨ ਲੱਗ ਗਿਆ ਨਾ ਉਹ। ਸੱਚਖੰਡ ਵਾਲਿਆਂ ਨੂੰ ਇੱਥੇ ਵਾਲਿਆਂ ਦਾ ਫਿਕਰ ਹੈ, ਇੱਥੇ ਵਾਲਿਆਂ ਨੂੰ ਸੱਚਖੰਡ ਵਾਲਿਆਂ ਦਾ ਕੋਈ ਫਿਕਰ ਨਹੀਂ, ਇੱਥੇ ਵਾਲਿਆਂ ਦਾ ਆਪਣਾ ਹੀ ਫਿਕਰ ਹੈ, ਉਹ ਵੀ ਇੱਥੇ ਰਹਿਣ ਦਾ ਹੀ ਫਿਕਰ ਹੈ, ਇੱਥੇ ਸੁਖੀ ਕਿਵੇਂ ਰਹਿਣਾ ਇੱਥੇ ਦਾ ਫਿਕਰ ਹੈ, ਹੋਰ ਨਹੀਂ ਕੋਈ ਫਿਕਰ। ਘਰ ਜਾਣ ਦਾ ਫਿਕਰ ਨਹੀਂ ਕਰਦਾ, ਇਹਨਾਂ ਨੇ ਬਣਾ ਲਏ ਉਰੇ ਵਧੀਆ ਕੋਠੀਆਂ ਬਣਾ ਲਈਆਂ, ਉਰੇ ਫਲੈਟ ਬਣਾ ਲਏ, ਸੁਰਗ ਬਣਾ ਲਏ, ਬਿਜਲੀ ਬਣਾ ਲਈ, ਸਭ ਕੁਝ ਬਣਾ ਲਿਆ, ਇੱਥੇ ਬਣਾਈ ਜਾਂਦੇ ਨੇ, ਕਹਿੰਦੇ ਸੁਰਗ ਇੱਥੇ ਹੀ ਬਣਾ ਲੈਣਾ, ਅਸੀਂ ਸੁਰਗ 'ਤੇ ਕੀ ਲੈਣਾ। ਸੱਚਖੰਡ ਵੱਲੋਂ ਬੋਲੀ ਗਈ ਪੰਕਤੀ ਹੈ, ਜੇ ਤੂੰ ਮੇਰਾ ਹੋਵੇ, ਹੋਰ ਉਹਦੇ ਬੋਲ ਬੋਲਵਾ, ਜੇ ਤੂੰ ਮੇਰਾ ਹੋ ਰਿਹਾ ਤਾਂ ਸਭ ਜਗ ਤੇਰਾ ਹੋ, ਜਿਵੇਂ ਜਗ ਸਾਰਾ ਮੇਰਾ ਹੋ, ਤੇਰਾ ਵੀ ਹੋ, ਤੂੰ ਵੀ ਨਾਲੇ ਆ ਗਿਆ। ਹੋਰ ਕਿਸੇ ਵੱਲੋਂ ਬੋਲੀ ਜਾ ਸਕਦੀ ਹੈ ਪੰਕਤੀ? ਬੋਲੀ ਹੋ ਨਹੀਂ ਜਾ ਸਕਦੀ ਕਿਸੇ ਵੱਲੋਂ, ਹੋਰ ਤਾਂ ਕਿਸੇ ਵੱਲੋਂ ਬੋਲੀ ਹੋ ਨਹੀਂ ਜਾ ਸਕਦੀ, ਪਰਮੇਸ਼ਰ ਵੱਲੋਂ ਬੋਲੀ ਹੈ। ਇਹਨੂੰ ਸਮਝਾਇਆ, ਜੇ ਤੂੰ ਮੇਰਾ ਹੋ ਰਿਹਾ, ਉਹ ਤੂੰ ਸਭ ਜਗ ਦਾ ਮਾਲਕ ਬਣ ਨੂੰ ਫਿਰਦਾ ਨਾ, ਰਾਜਾ ਬਣ ਨੂੰ, ਤੇਰਾ ਆਵੇ ਹੋ ਜੂਗਾ, ਤੂੰ ਮੇਰਾ ਹੋ ਜਾ। ਸਾਰਾ ਜੱਗ ਦੇ ਰਾਜ ਕਰਨ ਦਾ, ਅਵਨਾਸ਼ੀ ਰਾਜ ਕਰਨ ਨੂੰ ਤਰੀਕਾ ਦੱਸਿਆ, ਵੀ ਸੌਖਾ ਤਰੀਕਾ ਆਹੀ ਹੈ, ਹੋਰ ਤਰੀਕਾ ਹੀ ਨਹੀਂ ਕੋਈ। ਇਹ ਗੱਲ ਸੁਣੀ ਨਹੀਂ, ਰਾਜ ਕਰੇਗਾ ਖਾਲਸਾ ਫਿਰ ਤਿਆਰ, ਇਹ ਨਹੀਂ ਸੁਣੀ ਗੁਰੂ ਦੀ, ਵੀ ਸੁਣੀ ਗੱਲ ਮਨਮੁੱਖਾਂ ਵਾਲੀ ਸੁਣੀ ਹੋਈ, ਮਨਮੁੱਖਾਂ ਵਾਲੀ ਗੱਲ ਪੱਲੇ ਬੰਨੀ ਹੋਈ ਹੈ, ਗੁਰੂ ਵਾਲੀ ਸੁਣ ਕੇ ਆਪਣੀ ਨਹੀਂ ਛੱਡੀ। ਤਰੀਕਾ ਦੱਸਿਆ ਸੀ ਵੀ ਆਹ ਤਰੀਕਾ, ਦੂਆ ਹੈ ਨਹੀਂ। ਜਿਹੜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ, ਮੰਨਦੇ ਨੇ, ਬਹੁਤ ਬੜੇ ਭੁਲੇਖੇ 'ਚ ਨੇ, ਸਿੱਖੀ ਉਹਨਾਂ ਨੂੰ ਸਿੱਖੀ ਦਾ ਗਿਆਨ ਹੀ ਨਹੀਂ। ਚੱਲਣਾ ਤਾਂ ਜਦ ਬਾਅਦ ਦੀ ਗੱਲ ਹੋਊ ਨਾ, ਮਾਰਗ 'ਤੇ ਚੱਲਣਾ ਤਾਂ ਬਾਅਦ ਦੀ ਗੱਲ ਹੈ ਨਾ, ਪਹਿਲਾਂ ਗਿਆਨ ਹੋਵੇ ਵੀ ਕਰਨਾ ਆਹ ਹੈ, ਆਹ ਸਿੱਖੀ ਹੈ, ਤਾਂ ਹੀ ਮੰਨਣਗੇ ਸਿੱਖੀ ਨੂੰ। ਉਹਨਾਂ ਦਾ ਇਹ ਵੀ ਨਹੀਂ ਪਤਾ ਸਿੱਖੀ ਹੁੰਦੀ ਕੀ ਹੈ, ਪਹਿਲਾਂ ਮੰਨਣੀ ਤਾਂ ਬਾਅਦ ਦੀ ਗੱਲ ਹੈ। ਚਲੋ ਸਿੱਖੀ ਦੇ ਅਰਥ ਗਲਤ ਮੰਨੀ ਬੈਠੇ ਨੇ, ਚਾਹੇ ਤਾਂ ਉਹਨੂੰ ਪੜ੍ਹਾ ਤੇ ਸਮਝਾ ਤੇ, ਚਾਹੇ ਉਹਨਾਂ ਨੇ ਸੁਣ ਲਏ, ਜੋ ਵੀ ਕੁਛ ਹੈ, ਉਲਟ ਸਭ ਕੁਝ ਸਿੱਖੀ ਤੋਂ ਉਲਟ ਮੰਨੀ ਬੈਠੇ। ਫਿਰ ਕੀ ਅੱਗੇ ਰੱਖੀਏ, ਜੇ ਦੱਸੇ ਦਰਬਾਰ ਚੜਾਵੇ ਚੜਾਉਂਦੇ ਨੇ ਨਾ, ਪੰਕਤੀ ਤਾਂ ਰੋਕਦੀ ਹੈ। ਗੁਰਦੁਆਰਿਆਂ 'ਚ ਕੀ ਕਰਦੇ ਹੋ ਤੁਸੀਂ, ਇਹ ਤਾਂ ਹਿੰਦੂ ਵੀ ਕਰਦੇ ਸੀ, ਇਹ ਪੰਕਤੀ ਰੋਕਦੀ ਹੈ। ਜਿਹੜੇ ਗੁਰੂ ਨੂੰ ਤੁਸੀਂ ਪਰਮੇਸ਼ਰ ਕਹਿੰਦੇ ਹੋ, ਉਹਦੇ ਅੱਗੇ ਚੜਾਵੇ ਚੜਾਉਂਦੇ ਹੋ, ਆਪੇ ਚੱਕ ਲੈਂਦੇ ਹੋ, ਆਪੇ ਵਰਤਦੇ ਹੋ, ਆਪਣੇ ਸਕੂਲ ਬਣਾਉਂਦੇ ਹੋ, ਆਪੇ ਕਾਲਜ ਬਣਾਉਂਦੇ ਹੋ, ਆਪੇ ਕਰਪਸ਼ਨ ਕਰਦੇ ਹੋ, ਆਪੇ ਜਾਲੀ ਡਿਸੀਜ਼ਨ ਲੈਂਦੇ ਹੋ, ਫਰੋਡ ਕਿਹਦੇ ਨਾਲ ਕਰਦੇ ਹੋ,
ਕਿਹਦੇ ਨਾਲ ਫਰੋਡ ਕਰਦੇ? ਕੋਈ ਜਾਣਦਾ ਨਹੀਂ ਹੈ ਫਰੋਡ ਨੂੰ, ਸਭ ਜਾਣਦੇ ਨੇ, ਤੁਸੀਂ ਵੀ ਜਾਣਦੇ ਹੋ, ਲੋਕ ਵੀ ਜਾਣਦੇ ਨੇ, ਇਹ ਸਭ ਫਰੋਡ ਹੈ ਧਰਮ ਦੇ ਨਾਂ 'ਤੇ। ਗੁਰਬਾਣੀ ਫਰੋਡ ਨੂੰ ਨੰਗਾ ਕਰ ਰਹੀ ਹੈ, ਗੁਰਬਾਣੀ ਪਿਛਲੇ ਧਰਮਾਂ ਦੇ ਫਰੋਡ ਨੂੰ ਨੰਗਾ ਕਰ ਰਹੀ ਹੈ। ਅਸੀਂ ਗੁਰਬਾਣੀ ਦੀ ਗੱਲ ਅਣਸੁਣੀ ਕਰਕੇ ਇੱਕ ਨਵੀਂ ਕਿਸਮ ਦਾ ਫਰੋਡ ਬਣਾ ਲਿਆ, ਨਵੇਂ ਤਰੀਕੇ ਦਾ ਫਰੋਡ ਬਣਾ ਲਿਆ, ਗੁਰਦੁਆਰੇ 'ਚ ਫਰੋਡ ਸ਼ੁਰੂ ਕਰਤਾ। ਗੁਰੂ ਦੀ ਬਾਣੀ, ਜਿਹੜੇ ਬਾਣੀ, ਜਿਹੜਾ ਗੁਰੂ ਫਰੋਡ ਨੂੰ ਨੰਗਾ ਕਰਦਾ ਹੈ, ਉਹਦੇ ਗੈਲ ਵਾਲੇ ਫਰੋਡ ਪੈਦਾ ਕਰ ਲਿਆ। ਗੁਰਬਾਣੀ ਦੇ ਅੱਗੇ ਉਹਦੇ ਓਟ 'ਚ, ਗੁਰਬਾਣੀ ਦੀ ਆੜ 'ਚ ਫਰੋਡ ਸ਼ੁਰੂ ਕਰਤਾ ਨਾ। ਗੁਰਬਾਣੀ ਤਾਂ ਮੰਨਦੀ ਉਹ ਨਹੀਂ ਇਸ ਗੱਲ, ਫਿਰ ਕੀ ਅੱਗੇ ਰੱਖੀਏ ਜੇ ਦੱਸਿਆ ਦਰਬਾਰ? ਕਿਉਂਕਿ ਇਹਨਾਂ ਨੇ ਦਰਬਾਰ ਦੇਖਣੇ, ਦਰਬਾਰ ਦੀ ਇਹਨਾਂ ਨੂੰ ਲੋੜ ਨਹੀਂ ਦੇਖਣ ਦੀ, ਇਹਨਾਂ ਦਾ ਲੋੜ ਨਹੀਂ ਹੈ ਦਰਬਾਰ ਦੀ। ਜਿਹਨੂੰ ਲੋੜ ਹੈ ਉਹ ਇਹ ਪੰਕਤੀ 'ਤੇ ਗੌਰ ਕਰੂਗਾ, ਨਹੀਂ ਇਹ ਪੰਕਤੀ 'ਤੇ ਗੌਰ ਉਹ ਕਰੂ ਜਿਹੜਾ ਸਿੱਖ ਹੈ, ਜਿਹਨੂੰ ਸਿੱਖੀ ਚਾਹੀਦੀ ਹੈ, ਜਿਹਨੇ ਸਿੱਖ ਬਣਨਾ, ਜਿਹਨੇ ਜੀਵਨ ਬਦਲਣਾ, ਦੂਜਿਆਂ ਨੂੰ ਕੀ ਲੋੜ ਹੈ? ਉਹ ਤਾਂ ਰਾਜ ਕਰੇਗਾ ਖਾਲਸਾ ਵਾਲੇ ਨੇ, ਉਹਨਾਂ ਨੂੰ ਕੀ ਲੋੜ ਹੈ ਇਸ ਗੱਲ ਦੀ? ਉਹ ਤਾਂ ਇਹਦੇ ਅਰਥ ਉਲਟੇ ਕੱਢਣਗੇ, ਉਹ ਤਾਂ ਰਾਜ ਬਿਨਾ ਨਹੀਂ ਧਰਮ ਚੱਲਿਆ ਹੈ ਕਹਿਣਗੇ ਵੀ ਅਸੀਂ ਉਹ ਧਰਮ ਚਲਾ ਸਕਦੇ ਹਾਂ, ਸਾਡੇ ਬਿਨਾਂ ਧਰਮ ਨਹੀਂ ਚੱਲਣਾ, ਸਾਡੀ ਚੀਫ ਮਿਨਿਸਟਰੀ ਉਹ ਤਾਂ ਧਰਮ ਚੱਲੂਗਾ ਕਿ ਸਾਨੂੰ ਚੀਫ ਮਿਨਿਸਟਰ ਬਣਾਓ, ਸਾਨੂੰ ਤਾਕਤ ਦਿਓ, ਤਾਕਤ ਆਪ ਲੈਣੀ ਹੈ, ਗੱਲਾਂ ਧਰਮ ਦੀਆਂ ਕਰਦੇ ਨੇ। ਧਰਮ ਦੀ ਆੜ 'ਚ ਫਰੋਡ ਹੈ, ਧਰਮ ਕੋ ਹੈ ਨਹੀਂ, ਧਰਮ 'ਤੇ ਤਾਂ ਤੁਸੀਂ ਖਿਲਾਫ ਹੋ। ਰਾਜਾ ਨੂੰ ਤਾਂ ਸਿੰਘ ਕਹਿੰਦੀ ਹੈ ਬਾਣੀ, ਮੁਕੱਦਮ ਕੁੱਤੇ ਕਹਿੰਦੀ ਹੈ, ਤੁਸੀਂ ਸਿੰਘ ਔਰ ਕੁੱਤੇ ਬਣਨਾ, ਸਿੰਘ ਔਰ ਕੁੱਤੇ ਬਣ ਰਹੇ ਨੇ ਫਿਰ। ਰਾਜਾ ਕੋਈ ਵੀ ਹੋਵੇ, ਸਿੰਘ ਮੁਕੱਦਮ ਕੁੱਤੇ, ਔਰ ਇਹ ਪੰਕਤੀ ਸੱਚ ਰਹੂਗੀ ਤਿੰਨੇ ਕਾਲ, ਇਹ ਝੂਠ ਨਹੀਂ ਹੋ ਸਕਦੀ। ਹੁਣ ਇਹ ਸਮਝਦੇ ਨੇ, ਉਹਨਾਂ ਰਾਜਿਆਂ ਨੂੰ ਕਹਿਤੀ ਸਾਨੂੰ ਨਹੀਂ ਕਿਹਾ, ਜਿਹੜਾ ਵੀ ਰਾਜਾ ਹੋਊ ਸਿੰਘ ਹੋਊਗਾ, ਮੁਕੱਦਮ ਕੁੱਤਾ ਹੋਊਗਾ, ਕੋਈ ਬਣੇ, ਨਹੀਂ ਤਾਂ ਰਾਜਾ ਨਹੀਂ ਕਹੂਗਾ ਸੇਵਕ ਹੋਊਗਾ, ਜਿਹੜਾ ਸੇਵਕ ਹੋਊਗਾ ਰਾਜਾ ਸਗਲੀ ਸਿਸਕ ਹੋਊਗਾ। ਜਿਹੜਾ ਸੇਵਕ ਹੈ ਰਾਜਾ ਸਗਲੀ ਸਿਸਕ ਹੈ, ਆਪ ਨਹੀਂ ਰਾਜ ਕਰਦਾ ਹੁੰਦਾ, ਉਹ ਤਾਂ ਜੇ ਤੂੰ ਮੇਰਾ ਹੋ ਰਹੇ ਤਾਂ ਸਭ ਜਗ ਤੇਰਾ, ਤਾਂ ਗੁਰਮੁਖ ਹੈ, ਉਹਨੇ ਕੀ ਲੈਣਾ ਜੰਜਾਲ ਤੇ ਦੁਨੀਆਂ ਦੇ ਉੱਤੇ? ਹਾਂਜੀ, ਮੂੰਹ ਕੇ ਬੋਲਣ ਬੋਲੀਏ ਜਿੱਤ ਸੁਣ ਤਰੇ ਪਿਆ, ਮੂੰਹ ਕੀ ਬੋਲਣ ਬੋਲੀਏ। ਚਲੋ ਜੇ ਨਾ ਵੀ ਕੁਛ ਚੜਾਵੇ ਦੀ ਗੱਲ ਛੱਡੋ, ਸਾਡੇ ਕੋਲ ਹੈ ਨਹੀਂ ਚੜਾਵਾ, ਨਾ ਚੜਾਉਣਾ, ਸਮਝ ਵੀ ਹੈ, ਫਿਰ ਬੋਲੀਏ ਕੀ, ਅਰਦਾਸ ਕੀ ਕਰੀਏ? ਜਿੱਤ ਸੁਣ, ਜਿਹਨੂੰ ਸੁਣ ਕੇ ਧਰੇ ਪਿਆਰ ਸਾਡੇ ਵੱਲ, ਉਹ ਸਾਡੇ ਵਾਸਤੇ ਹਮਦਰਦੀ ਪੈਦਾ ਹੋ ਜਾਵੇ, ਪਿਆਰ ਹਮਦਰਦੀ ਹੁੰਦੀ ਹੈ ਉਹਦੇ ਮਨ ਦੇ ਵਿੱਚ, ਸਾਡੇ ਵਾਸਤੇ ਸਪੈਸ਼ਲ ਹਮਦਰਦੀ ਪੈਦਾ ਹੋ ਜਾਵੇ। ਕਿਰਪਾ ਤਾਂ ਸਾਰਿਆਂ 'ਤੇ ਉਹਦੀ, ਪਰ ਜਿਹੜੀ ਕਿਸੇ 'ਤੇ ਥੋੜ੍ਹੀ ਆ, ਕਿਸੇ 'ਤੇ ਘਨੇਰੀ ਹੈ, ਸਾਡੇ 'ਤੇ ਘਨੇਰੀ ਹੋ ਜਾਵੇ। ਇਹੋ ਜਿਹੇ ਬੋਲ ਬੋਲੀ, ਕੀ ਬੋਲੀ? ਅੱਗੇ ਜਵਾਬ ਹੈ ਇਹਦਾ, ਅੰਮ੍ਰਿਤ ਵੇਲਾ ਸੱਚ ਨੌ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਸੱਚ ਨੌ ਵਡਿਆਈ ਵਿਚਾਰ, ਇਹ ਅੰਮ੍ਰਿਤ ਵੇਲਾ ਹੈ, ਅੰਮ੍ਰਿਤ ਪੀਣ ਦਾ ਵੇਲਾ ਹੈ, ਇਹ ਅੰਮ੍ਰਿਤ ਪੀਣ ਦਾ ਸਮਾਂ ਹੈ। ਜੇ ਉਹਦੀ ਵਡਿਆਈ ਦੀ ਵਿਚਾਰ ਕਰੀਏ ਨਾ, ਗੁਰਬਾਣੀ ਦੇ ਵਿੱਚ, ਗੁਰਬਾਣੀ ਉਹਦੀ ਵਡਿਆਈ ਹੈ, ਗੁਣ ਗਾਇਨ, ਗੁਰੂ ਨਾਨਕ ਕੋ ਹੈਗੀ ਸੀ ਭਗਤ, ਭਗਤਾਂ ਦੀ ਬਾਣੀ, ਜੋ ਉਹਦੀ ਵਡਿਆਈ ਕੀਤੀ ਹੈ ਭਗਤਾਂ ਨੇ, ਇਹਦੀ ਵਿਚਾਰ ਕਰੀਏ, ਇਹ 'ਚੋਂ ਅੰਮ੍ਰਿਤ ਮਿਲੂਗਾ, ਅੰਮ੍ਰਿਤ ਪੀਵੇ ਅੰਮ੍ਰਿਤ ਹੋਏ, ਗੁਰਬਾਣੀ 'ਚ ਹਰ ਨਾਮ ਸਮਾਇਆ ਹੋਇਆ, ਅੰਮ੍ਰਿਤ ਸਮਾਇਆ ਹੋਇਆ, ਅੰਮ੍ਰਿਤਮਈ ਬਾਣੀ ਹੈ, ਇਹ ਅੰਮ੍ਰਿਤ ਵਚਨ ਨੇ ਸਤਿਗੁਰ ਦੇ, ਸਤਿਗੁਰਾਂ ਨੇ ਅੰਮ੍ਰਿਤ ਵਚਨ ਨੇ, ਇਹਦੇ ਵਿੱਚ ਅੰਮ੍ਰਿਤ, ਇਹ 'ਚ ਵਿਚਾਰ ਕੇ ਨਿਚੋੜ ਕੇ ਪੈਦਾ ਹੋਣਾ, ਸ਼ਾਇਦ ਹੁੰਦਾ ਲੱਗਿਆ ਹੁੰਦਾ ਨਾ ਉੱਥੇ,
ਵਿਛੋੜ ਕੇ ਹੀ ਉਹ ਜੋ ਸ਼ਹਿਦ ਨਿਕਲਦਾ। ਸ਼ਹਿਦ ਤੋਂ ਇਲਾਵਾ ਵੀ ਕੁਛ ਹੁੰਦਾ ਹੋਰ, ਉਹ ਜੋ ਵੱਖ ਕਰੀ ਅੱਖਰਾਂ ਚੋਂ ਗਿਆਨ ਨੂੰ ਵੱਖ ਕਰਨਾ ਹੈ, ਅੱਖਰਾਂ ਚੋਂ ਇਹਨਾਂ ਅੱਖਰਾਂ ਮੈਂ ਕੋਈ ਗੁਰਮੁਖ ਉਜਾ ਤਾਸਰ ਲੇਖਣਾ ਹੋਈ ਵਿਚਾਰਧਾਰਾ ਕੀ ਦਿੱਤੀ ਅੱਖਰਾਂ ਨੇ ਸਾਨੂੰ ਦਿੱਤਾ, ਸਮਝਾਇਆ ਹੋਇਆ ਕੀ ਹੈ, ਜੋ ਸਮਝਾਇਆ ਹੋਇਆ ਨਾ ਅੱਖਰਾਂ ਚੋਂ ਸਮਝਣਾ ਉਹ ਪ੍ਰਾਪਤ ਕਰਨਾ, ਸਮਝ ਪ੍ਰਾਪਤ ਕਰਨੀ ਆ, ਉਹੀ ਨਾਮ ਅੰਮ੍ਰਿਤ, ਉਹ ਨਾਮ ਅੰਮ੍ਰਿਤ ਜਿਹੜਾ ਨਾਮ ਅੰਮ੍ਰਿਤ ਪੀ ਲੂਗਾ ਨਾ ਇਹਨਾਂ ਅੱਖਰਾਂ ਦੀ ਕੀਮਤ ਦਾ ਉਹਨੂੰ ਗਿਆਨ ਹੋਊ ਕੀ ਕੀਮਤ ਹੈ ਇਹਨਾਂ ਦੀ, ਮੱਥਾ ਟੇਕਣ ਵਾਲੇ ਨੂੰ ਕੋਈ ਕੀਮਤ ਦਾ ਗਿਆਨ ਨਹੀਂ, ਇਹ ਤਾਂ ਡਰਦੇ ਟੇਕਦੇ ਨੇ, ਇਹ ਡਰਦੇ ਟੇਕਦੇ ਹਾਂ ਅਸੀਂ, ਇਹ ਆ ਲੋਭ ਨਾਲ ਟੇਕਦੇ ਹਾਂ ਅਸੀਂ, ਸਾਡਾ ਕੋਈ ਮਤਲਬ ਹੈ ਤਾਂ ਟੇਕਦੇ ਹਾਂ, ਇਹ ਹੋਰ ਤਰੀਕਾ ਟੇਕਣ ਦਾ, ਉਹ ਹੋਰ ਤਰੀਕਾ ਟੇਕਣ ਦਾ, ਜਿਹਨੂੰ ਸੱਚ ਪ੍ਰਾਪਤ ਹੋਊ, ਜਿਹਨੂੰ ਕੁਛ ਪ੍ਰਾਪਤ ਹੋਊ ਨਾ ਸਭ ਤੋਂ ਵੱਡੀ ਚੀਜ਼, ਉਹਦੇ ਅੰਦਰ ਇਹ ਸਭ ਤੋਂ ਵੱਡੀ ਕਦਰ ਹੋਊਗੀ ਇਹਨਾਂ ਅੱਖਰਾਂ ਦੀ, ਹੈ ਤਾਂ ਅੱਖਰੇ ਹੀ ਸਭ ਤੋਂ ਵੱਡੀ ਜ਼ਿਆਦਾ ਕਦਰ ਉਹਦੇ ਅੰਦਰ ਹੋਊ ਜਿਹਨੂੰ ਸਭ ਤੋਂ ਵੱਡੀ ਚੀਜ਼ ਪ੍ਰਾਪਤ ਹੋਊਗੀ, ਇੱਥੇ ਤਾਂ ਉਹਦੇ ਕੋਲ ਸਭ ਤੋਂ ਵੱਡੀ ਦਾਤ ਪ੍ਰਾਪਤ ਹੋਊਗੀ, ਉਹੀ ਜ਼ਿਆਦਾ ਕਦਰ ਕਰੂੰਗਾ, ਜਿਹਨੂੰ ਥੋੜ੍ਹੀ ਪ੍ਰਾਪਤ ਹੋਊ ਥੋੜ੍ਹੀ ਕਰੂੰਗਾ, ਉਹ ਕਦਰੇ ਥੋੜ੍ਹੀ ਕਰਦਾ ਤਾਂ ਹੀ ਮਾਇਆ ਮੰਗਦਾ, ਮਾਇਆ ਮੰਗਣ ਤੋਂ ਤਾਂ ਅੱਖਰ ਹਟਾਉਂਦੇ ਨੇ, ਫਿਰ ਤੁਸੀਂ ਮੰਗਦੇ ਕਿਉਂ, ਕਿ ਇੱਜ਼ਤ ਕਰਦੇ ਹੋ ਅੱਖਰਾਂ ਦੀ, ਕਦਰ ਕਰਦੇ ਹੋ, ਅੱਖਰਾਂ ਦੀ ਕਦਰ ਨਹੀਂ ਕਰਦੇ ਜਿਹੜੇ ਅੱਖਰਾਂ ਨੂੰ ਛੱਡ ਕੇ ਕੁਛ ਹੋਰ ਮੰਗਦੇ ਨੇ, ਜਿਹੜਾ ਅੱਖਰਾਂ ਅਨੁਸਾਰ ਮੰਗਦਾ ਉਹ ਅੱਖਰਾਂ ਦੀ ਕਦਰ ਕਰਦਾ, ਉਹ ਇੱਜ਼ਤ ਕਰਦਾ ਗੁਰੂ ਗ੍ਰੰਥ ਸਾਹਿਬ ਦੀ, ਸਤਿਕਾਰ ਕਰਦਾ, ਜਿਹੜਾ ਅੱਖਰਾਂ ਤੋਂ ਖਿਲਾਫ਼ ਚੱਲਦਾ ਖਿਲਾਫ਼ ਮੰਗਦਾ ਉਹ ਤਾਂ ਸਤਿਕਾਰ ਹੀ ਨਹੀਂ ਕਰਦਾ, ਸਤਿਕਾਰ ਕਦੋਂ ਕਰਦਾ, ਗੁਰਬਾਣੀ ਕੁਛ ਕਹਿੰਦੀ ਹੈ ਤੁਸੀਂ ਕੁਛ ਕਰਦੇ ਹੋ ਇਹ ਸਤਿਕਾਰ ਹੈ, ਸਤਿਕਾਰ ਨਹੀਂ ਹੈ, ਪਖੰਡ ਹੈ ਤੁਹਾਡਾ, ਪਖੰਡ ਨੰਗਾ ਹੋ ਜੂਗਾ, ਜਵਾਬ ਕੋਈ ਨਹੀਂ ਰਹਿਣਾ ਤੁਹਾਡੇ ਕੋਲ, ਦੋ ਕੀ ਜਵਾਬ ਦਿੰਦੇ ਹੋ, ਜਾਂ ਤੁਸੀਂ ਦੱਸੋ ਵੀ ਅੱਖਰਾਂ ਦਾ ਸਤਿਕਾਰ ਕਰਦੇ ਹੋ ਤੁਸੀਂ, ਗੁਰਬਾਣੀ ਦਾ ਸਤਿਕਾਰ ਕਰਦੇ ਹੋ, ਗੁਰਬਾਣੀ ਦਾ ਜਿਹੜਾ ਸਤਿਕਾਰ ਕਰੂ ਉਹਦਾ ਜੀਵਨ ਬਦਲ ਜੂਗਾ, ਉਹ ਨਿਆਰਾ ਹੋ ਜੂਗਾ, ਉਹ ਆਦ ਉਦ ਨਹੀਂ ਕਰਦਾ ਜਿਵੇਂ ਇਹ ਕਰਦਾ, ਇਹੋ ਜਿਹਾ ਨਹੀਂ ਕੁਛ ਕਰਦਾ, ਗਿਆਨਵਾਨ ਹੋ, ਗਿਆਨ ਦੀ ਲੜਾਈ ਲੜੂਗਾ, ਮੂਰਖਦਾਈ ਦੀ ਲੜਾਈ ਨਹੀਂ ਲੜਦਾ, ਨਾਨਕ ਨੇ ਗਿਆਨ ਦੀ ਲੜਾਈ ਲੜੀ, ਗਿਆਨ ਦੀ ਤਲਵਾਰ ਬਿਨਾਂ ਮਨ ਜਿੱਤਿਆ ਨਹੀਂ ਜਾਂਦਾ, ਮਨ ਜਿੱਤੇ ਜੇ ਜੱਗ ਜਿੱਤਣਾ ਤੁਸੀਂ ਪਹਿਲਾਂ ਮਨ ਜਿੱਤੋ ਆਪਣਾ, ਤੁਸੀਂ ਸੰਸਾਰ ਜਿੱਤਣਾ ਪਹਿਲਾਂ ਆਪਣਾ ਮਨ ਜਿੱਤੋ, ਮਨ ਜਿੱਤੇ ਜਗ ਜੀਤ, ਆਪਣਾ ਮਨ ਖੁੱਲ੍ਹਾ ਛੱਡਿਆ ਹੋਇਆ ਸੰਸਾਰ ਨੂੰ ਜਿੱਤਣ ਦੀਆਂ ਗੱਲਾਂ ਕਰਦੇ ਹੋ, ਗੁਰਬਾਣੀ ਨੂੰ ਕਿੱਥੇ ਮੰਨਦੇ, ਸਭ ਦੁਨੀਆ ਜਾਣਦੀ ਹੈ ਪਖੰਡ ਹੈ, ਬੋਲਦੇ ਨਹੀਂ ਤਾਂ ਨਹੀਂ ਬੋਲਦੇ ਵੀ ਲੜਾਈ ਕਾਹਨੂੰ ਗੱਲ ਪਾਉਣੀ ਹੈ, ਜਿਵੇਂ ਕੋਈ ਬੁਰਾ ਆਦਮੀ ਹੁੰਦਾ ਹੈ ਪਤਾ ਹੁੰਦਾ ਲੋਕਾਂ ਨੂੰ ਬੁਰਾ ਹੈ, ਹਰੇਕ ਨਾਲ ਲੜਦਾ ਗੱਲ ਪੈਂਦਾ, ਉਹ ਕੁਛ ਬੋਲ ਵੀ ਦਿੰਦਾ ਚੁੱਪ ਕਰ ਜਾਂਦੇ ਨੇ ਸਿਆਣੇ, ਕਹਿੰਦੇ ਚੱਲ ਕਿਤੇ ਹੋਰ ਨਾਲ ਟਿਕੇ ਮਰ ਜੂਗਾ, ਇਹਨਾਂ ਦਾ ਮਰਨਾ ਹੀ ਹੈ ਕਿਤੇ ਹੋਰ ਨਾਲ ਮਰ ਜੂ, ਆਪਾਂ ਨੇ ਕਾਹਨੂੰ ਪੰਗਾ ਲੈਣਾ ਇਹਦੇ ਨਾਲ, ਇਸ ਕਰਕੇ ਨਹੀਂ ਲੋਕ ਬੋਲਦੇ, ਇਹ ਨਹੀਂ ਪਤਾ ਵੀ ਤੁਹਾਡਾ ਗਿਆਨ ਨਹੀਂ ਲੋਕਾਂ ਨੂੰ, ਨਾਨਕ ਬੋਲਿਆ ਹੀ ਸੀ ਸਾਰਿਆਂ ਦੇ ਖਿਲਾਫ਼, ਬੋਲੇ ਬੋਲਣ ਵਾਲੇ ਕਿਤੇ ਹਲ ਨਹੀਂ, ਜਾਂ ਨਾਨਕ ਬੋਲਿਆ ਸੀ ਦੂਜਿਆਂ ਦੀ ਬੋਲਤੀ ਬੰਦ ਹੋ ਗਈ ਸੀ, ਹੁਣ ਇਹਨਾਂ ਸਾਰਿਆਂ ਦੀ ਬੋਲਤੀ ਬੰਦ ਹੋ ਜਾਣੀ ਹੈ, ਬੋਲਣ ਜਿੱਥੋਂ ਬੋਲਦੇ ਨੇ ਗੁਰਬਾਣੀ 'ਚੋਂ ਬੋਲਣ, ਇਹ ਤਾਂ ਫਸ ਗਏ ਗੁਰੂ ਕਹਿ ਕੇ, ਗੁਰੂ ਕਹਿ ਕੇ ਤਾਂ ਫਸ ਗਏ, ਹਿਲਣ ਕਿੱਧਰ ਨੂੰ ਹਿਲਦੇ ਨੇ, ਅੱਖਰਾਂ 'ਤੇ ਆਓ ਗੁਰਬਾਣੀ 'ਤੇ ਆਓ, ਚਲੋ ਕਿੱਧਰ ਨੂੰ ਚੱਲਦੇ, ਜਾਂ ਛੱਡ ਜਾਓ ਭੱਜੋ, ਜਾਂ ਮੈਦਾਨ ਛੱਡ ਜਾਓ ਅਸੀਂ ਸਿੱਖ ਨਹੀਂ ਆਓ ਬਾਣੀ, ਸਤਿਕਾਰ ਕਿਵੇਂ ਹੁੰਦਾ ਇਹਦਾ ਫੈਸਲਾ ਕਰ ਲਓ, ਪਬਲਿਕ 'ਚ ਕਰੋ, ਪਬਲਿਕ ਦੇ ਵਿੱਚ ਕਰੋ ਬੈਠ, ਸਤਿਕਾਰ ਕੀ ਹੁੰਦਾ, ਸਿਆਣੇ ਦੀ ਗੱਲ ਮੰਨਣੀ ਸਿਆਣੇ ਦਾ ਸਤਿਕਾਰ ਹੈ, ਸਰਕਾਰ ਦੀ ਗੱਲ ਮੰਨਣੀ ਸਰਕਾਰ ਦਾ ਸਤਿਕਾਰ ਹੈ, ਜੇ ਸਰਕਾਰ ਦੇ ਆਰਡਰ ਨਹੀਂ ਮੰਨਣੇ ਤਾਂ ਸਤਿਕਾਰ ਕਦ, ਅਦਾਲਤ ਦਾ ਹੁਕਮ ਨਹੀਂ ਮੰਨਣਾ ਅਦਾਲਤ ਦਾ ਸਤਿਕਾਰ ਕਦ,
अदालत का हुक्म नहीं मनना, अदालत का सत्कार है, गुरबाणी का हुक्म है, गुरबाणी की परमेश्वर का सत्कार नहीं है, परमेश्वर के खिलाफ है, तो हुक्म तो परमेश्वर का, भगतान का हुक्म नहीं है, भगतान का मैसेज दिता लिया के, भगतान ने मैसेज दिता दरगाह का परमेश्वर का, नहीं मनोगे भगतान का कुछ नहीं जाना, जवाब तल भी परमेश्वर के घर से होनी है, जिन्हें जन्म दिता जमण मरना हुक्म है, उस हुक्म से जवाब तल भी देनी है होनी है, उ हुक्म है यह जिन्हें जन्म होया, ये अगे जवाब तलबी है ताड़ी। इन्होंने बनाया मजाक, मजाक बनाया है, इन्हें विश्वास ही नहीं जवाब तलबी का, जवाब तलबी हो नहीं हो, इन्होंने गलों से विश्वास नहीं इन्होंने लोगों का है, कहते ने असी सिखा, जे तुम्हें गुरबाणी से विश्वास ही नहीं सिख कितों हो गए, तुम कौन कहना तुम सिख हो, क्यों भुलेखा पाड़ लिया तुम हूँ सिख, थोड़े वर्गे जो सिख होंगे ने फिर तो गुरुए बदनाम हो गए, भगते बदनाम हो गए, देखो औलाद की होंगी, औलाद या तो नौ कलंकित कर देती है अपने खानदानी का, या रोशन करती है, यह जे सिख तो कलंकित कर रहे हैं गुरुआं गुरु घर नूं, जे जे सिख होने कलंकित करने वाले ने सारे, आ समा जिहड़ा चल रहा है चलिया 250-300 साल बंदे बहादुर ते बाद दौर, सब तो नीवी पद्धर का दौर है गुरु घर का सिखी का नीवी पद्धर, हुण ज़्यादा तां हो गया पिछे लोग डरते थे, रणजीत सिंह वेले भी डरते सी, डर सी अंदर उन्होंने अंदर डर सी, गुरु घर की माया नूं खांदे नहीं सी इस तरीके ने जो हुण करते ने, गुरु करते ने उहदे फ्रॉड नहीं सी हुंदे जिवें हुण संत कर रहे ने, फ्रॉड नहीं सी हुंदे, हुण तां निरे फ्रॉड हो रहे ने, रोज फ्रॉड कर रहे ने माया वास्ते, एक नूं देख के दूआ, दूए नूं देख के तीआ, तीए नूं देख के चौथा, संस्थावां नवीआं नवीआं रोज खोली जांदियां ने, सिक्खी नहीं है अपना आप संभालना, सीखी है पहली गल स्टार्ट सीखी होंगी अपना आप संभालना, लोगों का बाद संभाली जाए, इधर तेरा अपना सिमरजू, अपना तेरा बिगड़िया पे, जो जहाँ तू बिगड़िया हो जो बिगड़ा बना देगा, जहाजा तू बिगड़िया होया वह जो बिगड़ाले बनाएगा तू, जिधर सुधर जाएगा उधर सुधरे हुए बनाएगा, जड़ा इंग्लिश की एम ए इंग्लिश उ पढ़ा सकता, जो उन्होंने कहे तू मैथ पढ़ा दे कि मैं पढ़ा दूँ, जोड़ा मैथ ही है मैं वो इंग्लिश नहीं पढ़ा सकता, वो बिगड़ाया साध कि मैं बना दूंगा सिख कि मैं बना दूंगा, जोड़ा आप ही बिगड़िया हुआ, पहले आप सिख बने ता कोई सिख पैदा कर सकता बना सकता, वो भी बना नहीं सकता सिक्ख्या तो दे सकता, सिक्ख्या ही दे सकता सही, कोई दे सकता जो सिख आप बन जाए, जिहदा मन बाणी नूं मनन लग जाए बाणी दे चलन लग जाए, बहुता ना चले 70-75% चले चले तो सही कुछ, तुसीं तां 2% भी नहीं चलते, करमी आवे कपड़ा नजरी मुख द्वार, करमी आवे कपड़ा आवे नहीं, करमी आवे कपड़ा नजरी मुख द्वार, देखो जे आवे पड़ी है तो कपड़े वास्ते होजूगा, करमी आवे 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 जेड़े कर्म नूं मनदे ने मैं कुछ कर सकदा वो दूजा जन्म लैणगे, कपड़ा शरीर नूं कहंदे ने, करमी आवे कपड़ा आवे, करमी आवे जिन्ने कर्म नूं मनदे ने कि आदमी कुछ कर सकदा है, पुन पाप कर सकता है, बुरा भला कर सकता है, वो सारे दूआ जन्म लैणगे,
ਪੁੰਨ ਪਾਪ ਜੋ ਬੀਜਦੇ ਤੇ ਸਭ ਧਰਮ ਰਾਏ ਕੇ ਜਾਏ। ਧਰਮ ਰਾਏ ਦੇ ਦੂਆ ਜਨਮ ਮਿਲਦਾ ਹੁੰਦਾ, ਉੱਥੇ ਲੇਖਾ ਹੁੰਦਾ। ਸਾਰੇ ਲੇਖੇ ਵਾਲੇ ਨੇ ਇਹ, ਪੁੰਨ ਪਾਪ ਵਾਲੇ ਸਭ ਲੇਖੇ ਵਾਲੇ ਨੇ, ਕਰਮੀ ਵਾਲੇ। ਲੇਖੇ ਵਾਲੇ ਦਾ ਕਦੇ ਮੁਕਤੀ ਨਹੀਂ ਹੋਣੀ, ਛੁਟਕਾਰਾ ਹੀ ਨਹੀਂ ਹੈ। ਗਿਣਤੀ ਗਣਤ ਨੇ ਛੁੱਟੀ ਹੈ, ਗਿਣਤੀ 'ਚ ਕੋਈ ਛੁਟਕਾਰਾ ਨਹੀਂ। ਮਾਲਾ ਗਿਣ ਕੇ ਫੇਰਨੀਆਂ, ਮਣ ਕੇ ਗਿਣ ਕੇ ਰੱਖਣੇ ਮਾਲਾ ਦੇ, ਗਣਨਾ ਗਿਣ ਕੇ ਦੇਣੀਆਂ, ਛੁਟਕਾਰਾ ਨਹੀਂ। 27 ਮਣ ਕੇ, 108 ਮਣ ਕੇ, ਛੁਟਕਾਰਾ ਨਹੀਂ। ਛੁਟਕਾਰਾ ਕਾਹਦੇ ਨਾਲ? ਛੁਟਕਾਰਾ ਹੈ ਗੁਰਬਾਣੀ ਅਨੁਸਾਰ ਜੀਵਨ ਨੂੰ ਢਾਲਣ ਨਾਲ, ਬਸ। ਰੋਜ਼ ਪਾਠ ਕਰੋ ਚਾਹੇ ਨਾ ਕਰੋ, ਜਿੰਨਾ ਕਰ ਲਿਆ, ਭਾਣਾ ਮੰਨਣਾ, ਹੁਕਮ 'ਚ ਚੱਲਣਾ, ਰਿਜ਼ਲਟ ਹੈ ਗੁਰਬਾਣੀ ਦਾ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ, ਬਸ ਉਹਦੀ ਰਜ਼ਾ ਚੱਲਣਾ। ਹਾਂ, ਰਜ਼ਾ ਨੂੰ ਸਮਝਣਾ, ਰਜ਼ਾ ਕੀ ਹੈ ਉਹਨੂੰ ਸਮਝਣਾ, ਹੁਕਮ ਨੂੰ ਬੁੱਝਣਾ, ਇਹਨੂੰ ਟਾਈਮ ਲੱਗੂ। ਗੁਰਬਾਣੀ ਸਾਰੀ ਹੁਕਮ ਨੂੰ ਬੁੱਝਣ ਵਾਸਤੇ, ਇਹ ਹੁਕਮ ਬੂਝ ਪਰਮ ਪਦ, ਹੁਕਮ ਕੀ ਹੈ ਉਹਨੂੰ ਬੁੱਝਣਾ ਕਿਵੇਂ ਹੈ, ਸਮਝਣਾ ਕਿਵੇਂ ਹੈ। ਸਮਝੇ ਤੇ ਬਿਨਾਂ ਹੁਕਮ ਦੇ ਚੱਲਿਆ ਨਹੀਂ ਜਾਣਾ। ਸਾਰੀ ਗੁਰਬਾਣੀ ਹੁਕਮ ਦੀ ਹੀ ਕਰ ਰਹੀ ਹੈ, ਹੁਕਮ ਕੀ ਹੁੰਦਾ, ਤੇਰਾ ਮਨ ਭਾਉਂਦਾ ਹੁਕਮ ਕਾਹਦਾ ਹੈ, ਪਰਮੇਸ਼ਰ ਦਾ ਹੁਕਮ ਕਾਹਦਾ ਹੈ, ਦੋਹਾਂ 'ਚ ਕੀ ਫਰਕ। ਆਪਣੇ ਭਾਣੇ ਜਾਂ ਚੱਲਦਾ ਕੀ ਹੁੰਦਾ, ਗੁਰਕਾ ਭਾਣਾ ਕੀ ਹੁੰਦਾ, ਇਹ ਦੋਹਾਂ ਦਾ ਫਰਕ ਦੱਸ ਰਹੀ ਹੈ ਬਾਣੀ। ਹਾਂਜੀ, ਨਦਰੀ ਮੋਖ ਦੁਆਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਜੇ ਮੁਕਤੀ ਪਾਉਣੀ ਹੈ ਜੀ ਨੇ, ਉਹ ਕਰਮ ਨੂੰ ਭੁੱਲ ਜਾਓ ਵੀ ਮੈਂ ਕੁਛ ਕਰ ਸਕਦਾ, ਜਿੰਨਾ ਚਿਰ ਮੈਂ ਪੁੰਨ ਪਾਪ ਕਰ ਸਕਦਾ ਮੈਨੂੰ ਛੁਟਕਾਰਾ ਨਹੀਂ ਹੈ, ਮੁਕਤੀ ਨਹੀਂ ਮਿਲਣੀ। ਮੁਕਤੀ ਕਾਹਦੇ ਨਾਲ ਮਿਲਣੀ ਹੈ? ਮੁਕਤੀ ਤਾਂ ਉਹਦੀ ਕਿਰਪਾ ਨਾਲ ਮਿਲਣੀ ਹੈ। ਕਿਰਪਾ ਕਾਹਦੇ ਹੋਣੀ ਹੈ? ਉਹਦੇ ਭਾਣੇ ਚੱਲੇ ਤੇ, ਜਿਵੇਂ ਉਹ ਚਲਾਉਂਦਾ ਉਵੇਂ ਚੱਲੇ ਫਿਰ ਕਿਰਪਾ ਹੈ। ਜਿਹੜੇ ਰਾਹ ਉਹ ਲੈ ਕੇ ਜਾਂਦਾ ਉਸ ਰਾਹ ਚੱਲੇ ਫਿਰ ਕਿਰਪਾ ਹੈ। ਆਸੇ ਪਾਸੇ ਜਾਓਗੇ ਆਸੇ ਪਾਸੇ ਕਿਰਪਾ ਨਹੀਂ ਹੈ। ਸੇਫ ਉਹਨਾਂ ਹੀ ਰਸਤਾ ਹੈ ਜਿੰਨਾ ਉਹਦਾ ਹੁਕਮ ਹੈ। ਇੱਥੋਂ ਨਿਕਲਣ ਦਾ ਸੇਫ ਰਸਤਾ ਉਹੀ ਹੈ, ਹੁਕਮ ਚੱਲੇ ਤਾਂ ਸੇਫ ਨਿਕਲ ਜਾਂਦਾ। ਹਾਕਮ ਕੋਲ ਜਾਣਾ, ਹੁਕਮ ਦੇ ਥਰੂ ਹਾਕਮ ਕੋਲੋਂ ਹੀ ਹੁਕਮ ਆਉਂਦਾ। ਲਹਿਰ 'ਤੇ ਸਵਾਰੀ ਕਰਕੇ ਕਿੱਥੇ ਪਹੁੰਚ ਜਾਈਦਾ? ਜਿੱਥੋਂ ਲਹਿਰ ਪੈਦਾ ਹੋਈ ਉੱਥੇ ਪਹੁੰਚ ਜਾਈਦਾ, ਲਹਿਰ ਨਾਲ ਜੁੜ ਕੇ। ਜਿੱਥੋਂ ਲਹਿਰ ਆਈ ਹੈ ਉੱਥੇ ਪਹੁੰਚ ਜਾਈਦਾ, ਕਿਰਨ ਨਾਲ ਜੁੜ ਕੇ ਸੂਰਜ ਤੱਕ ਪਹੁੰਚ ਜਾਈਦਾ, ਸੂਰਜ ਦੀ ਜਾਂਦਾ। ਹਾਂਜੀ, ਨਾਨਕ ਇਵੇਂ ਜਾਣੀਏ ਸਭ ਆਪੇ ਸੱਚਿਆ। ਨਾਨਕ ਇਵੇਂ ਜਾਣੀਏ ਸਭ ਆਪੇ ਸੱਚਿਆ, ਜੇ ਇਵੇਂ ਮੰਨ ਲਈਏ ਨਾ, ਇਵੇਂ ਕਰਨ ਲੱਗੀਏ, ਆਪੇ ਸਭ ਸੱਚਿਆਰਾ ਹੋ ਜਾਈਦਾ। ਸੱਚ ਦਾ ਸਾਰਾ ਗਿਆਨ ਆਪੇ ਪਤਾ ਲੱਗ ਜਾਂਦਾ। ਉਹਦੀ ਕਿਰਪਾ ਨਦਰੀ ਮੋਖ ਦੁਆਰ, ਕਿ ਇਹ ਮੰਨ ਲਈਏ, ਕਰਮ ਨੂੰ ਨਾ ਮੰਨੀਏ ਮੈਂ ਨਹੀਂ ਕੁਛ ਕਰ ਸਕਦਾ। ਪਹਿਲਾਂ ਤਾਂ ਇਹ ਕਹੋ ਵੀ ਮੁਕਤੀ ਐਂ ਮਿਲਣੀ, ਬਸ। ਦੁਨੀਆ ਜਤਨ ਨਾਲ ਮੁਕਤੀ ਭਾਲਦੀ ਹੈ, ਮੰਨਦੀ ਹੈ ਵੀ ਜਤਨ ਨਾਲ ਮਿਲਦੀ ਹੈ। ਕੋਈ ਮਾਲਾ ਫੇਰ ਕੇ ਕਰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਕਹਿੰਦਾ ਬਿਲਕੁਲ ਨਹੀਂ ਮਿਲਣੀ। ਕਿੰਨਾ ਚਿਰ ਮਾਲਾ ਫੇਰਨੀ ਹੈ, ਕਿੰਨੇ ਘੰਟੇ ਫੇਰਨੀ ਹੈ, ਫਿਰ ਘੰਟੇ ਵਧਾਉਣੇ ਨੇ, ਬਿਲਕੁਲ ਨਹੀਂ ਮਿਲਣੀ। ਉਹ ਤਾਂ ਕਹਿੰਦੇ ਸਵਾਸ ਸਵਾਸ ਸਿਮਰੋ ਗੋਬਿੰਦ, ਜੇ ਮਾਲਾ ਫੇਰਨੀ ਸਵਾਸ ਸਵਾਸ ਫੇਰਨੀ ਹੈ, ਰੋਟੀ ਕਿਹੜੇ ਵੇਲੇ ਖਾਓਗੇ? ਉਹ ਪ੍ਰੋਸੀਜਰ ਹੋ ਰਿਹਾ ਗੁਰਬਾਣੀ ਦੀ ਭਗਤੀ, ਇਹ ਹੈ ਹੀ ਨਹੀਂ ਸੰਸਾਰ ਵਾਲਾ। ਇਹ ਮਨਮੁੱਖਾਂ ਦਾ ਬਣਾਇਆ, ਮਨ ਮਤੀਆਂ ਦਾ ਬਣਾਇਆ ਹੈ, ਇਹ ਆਦਮੀ ਦਾ ਬਣਾਇਆ ਹੈ, ਕਹਿ ਲਓ ਆਪਣੀ ਮਰਜ਼ੀ ਦਾ, ਆਪਣੀ ਸਮਝ ਅਨੁਸਾਰ ਆਦਮੀ ਨੇ ਆਪਣੀ ਸਮਝ ਅਨੁਸਾਰ ਬਣਾ ਲਿਆ। ਇਹ ਪਰਮੇਸ਼ਰ ਦਾ ਦੱਸਿਆ ਹੈ, ਜਿਹੜੀ ਦਰਗਾਹ 'ਚ ਭਗਤੀ ਕਬੂਲ ਆ ਉਹ ਇਹ, ਬਾਕੀ ਸਾਡੇ ਅਣਦਾਜੇ ਨੇ, ਬਾਕੀ ਅਣਦਾਜੇ ਦੀਆਂ ਭਗਤੀਆਂ। ਨਦਰੀ ਮੋਖ ਦੁਆਰ, ਮੁਕਤ ਦੁਆਰ, ਉਹਦੀ ਕਿਰਪਾ ਨਾਲ ਮਿਲਣੀ ਹੈ। ਉਹਦੀ ਕਿਰਪਾ ਹਾਸਲ ਕਿਵੇਂ ਕਰਨੀ ਹੈ, ਸਵਾਲ ਇਹ ਹੈ।
ਕਿਰਪਾ ਉਹਦੇ ਬਾਣੇ ਚੱਲ ਕੇ, ਉਹਦੇ ਅਨੁਸਾਰ ਚੱਲ ਕੇ, ਉਹਦੇ ਹੁਕਮ ਚੱਲ ਕੇ। ਜੇ ਉਹਦੇ ਹੁਕਮ 'ਚ ਨਹੀਂ ਚੱਲਾਂਗੇ ਕਿਰਪਾ ਨਹੀਂ ਹੋਣੀ। ਜਿਹੜਾ ਪੁੱਤਰ ਬਾਪ ਦੇ ਅਨੁਸਾਰ ਚੱਲਦਾ ਹੈ, ਉਹਦੇ ਜਿਵੇਂ ਚਾਹੁੰਦਾ ਹੋਵੇ ਚੱਲਦਾ ਹੈ, ਉਹਦੇ 'ਤੇ ਕਿਰਪਾ ਹੁੰਦੀ ਹੈ। ਪੰਜਾਂ ਪਾਤਸ਼ਾਹ ਨੂੰ ਗ੍ਰਹਿ ਕਿਉਂ ਮਿਲ ਗਈ? ਛੋਟੇ ਸੀਗੇ, ਬੜਿਆਂ ਨੂੰ ਕਿਉਂ ਨਹੀਂ ਮਿਲੀ? ਕਿਉਂ ਨਹੀਂ ਮਿਲੀ? ਉਹਦੇ ਹੁਕਮ ਸੀ। ਜੋ ਸੋਚਦਾ ਸੀ, ਜੋ ਗੁਰੂ ਰਾਮਦਾਸ ਨੇ ਸੋਚਿਆ, ਉਹੀ ਸੋਚ ਪੰਜਵ ਪਾਤਸ਼ਾਹ ਦੀ ਸੀ। ਗੁਰੂ ਰਾਮਦਾਸ ਦੀ ਹਰ ਗੱਲ ਨੂੰ ਉਹਨਾਂ ਨੇ ਸਿੱਖੜੇ ਮੱਥੇ ਮੰਨਿਆ। ਜੋ ਬੋਲਦੇ ਸੀ ਮੂੰਹ, ਇੱਕ ਇੱਕ ਲਫ਼ਜ਼ ਮੰਨ ਕੇ ਜੀਵਨ ਸਾਰਾ ਉਹੋ ਜਿਹੀ ਗੱਲ। ਦੂਇਆਂ ਨੇ ਕੀਤਾ ਨਹੀਂ, ਦੂਇਆਂ ਦਾ ਜੀਵਨ ਨਹੀਂ ਬਦਲਿਆ, ਤਾਂ ਨਹੀਂ ਮਿਲੀ ਗੁਰੇ ਜੀ। ਉਹਨਾਂ ਨੇ ਆਪਣਾ ਜੀਵਨ ਬਦਲਿਆ। ਗੁਰਬਾਣੀ ਦੀ ਗੱਲ ਸੁਣ ਕੇ ਜੀਵਨ ਬਦਲਦਾ ਹੈ। ਉਹਨਾਂ ਦਾ ਜੀਵਨ ਅਲੱਗ ਹੈ, ਦੂਇਆਂ ਦਾ ਅਲੱਗ ਹੈ। ਜੀਵਨ ਦੇਖ ਲਓ, ਗੁਰਿਆਈ ਦਾ ਕਾਰਨ ਜੀਵਨ ਬਦਲਿਆ ਹੋਇਆ ਸੀ। ਉਹਨਾਂ ਨੂੰ ਪਤਾ ਸੀ ਇਹ ਮੇਰੀ ਗੱਲ ਮੰਨਦਾ ਹੈ ਮੰਨਦਾ ਨਹੀਂ, ਇਹ ਸੁਣਦਾ ਹੈ ਸੁਣਦਾ ਨਹੀਂ। ਇਹਦੇ ਅੰਦਰ ਰੁਚੀ ਮਾਇਆ ਦੀ ਹੈ, ਇਹ ਮਾਇਆ ਲੈ ਕੇ ਖੁਸ਼ ਹੈ। ਮਾਇਆ ਕਰਕੇ ਗੁਰਬਾਣੀ ਨੂੰ ਕਹਿੰਦਾ ਵੀ ਗੁਰਬਾਣੀ ਪੜ੍ਹਨੀ ਹੈ। ਮਾਇਆ ਐਸ਼ ਕਰਨ ਵਾਲੀ ਗੱਲ ਹੈ, ਇਹਦੇ 'ਚ ਜੀਵਨ ਬਦਲਣ ਵਾਲੀ ਗੱਲ ਨਹੀਂ। ਆਪਣਾ ਭਾਣਾ ਕੁਝ ਪ੍ਰਧਾਨ ਹੈ, ਆਪਣੀਆਂ ਇੱਛਾਵਾਂ ਪ੍ਰਧਾਨ ਨੇ। ਆਪਣਾ ਆਪਾਂ ਮਿਟਾਇਆ ਨਹੀਂ, ਉਹਨੇ ਸਰੈਂਡਰ ਨਹੀਂ ਹੈ ਗੁਰਬਾਣੀ ਦੇ ਸਾਹਮਣੇ। ਹਾਂਜੀ, ਥਾਪਿਆ ਨਾ ਜਾਏ, ਪੀਤਾ ਨਾ ਹੋਏ, ਆਪੇ ਆਪ ਨਿਰੰਜਨ ਹੋਏ। ਹੁਣ ਅਸੀਂ ਦੇਵੀ ਦੇਵਤੇ ਜਿਹੜੇ ਇਸ਼ਟ ਨੇ ਆਪਣੇ, ਜਿਹਨੂੰ ਅਸੀਂ ਪਰਮਾਤਮਾ ਕਹਿੰਦੇ ਹਾਂ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਉਹ ਥਾਪੇ ਹੋਏ ਨੇ। ਮੂਰਤੀਆਂ ਪਹਿਲਾਂ ਘੜੀਆਂ ਜਾਂਦੀਆਂ ਨੇ, ਜਿੱਥੇ ਮੂਰਤੀਆਂ ਘੜੀਆਂ ਜਾਂਦੀਆਂ ਉੱਥੇ ਤਾਂ ਕੋਈ ਇਹਨੂੰ ਚੜਾਵਾ ਨਹੀਂ ਚੜਾਉਂਦਾ, ਕੁਛ ਨਹੀਂ ਕਰਦਾ। ਜਿਹੜੇ ਪੱਥਰ 'ਚੋਂ ਮੂਰਤੀ ਬਣਾਉਣੀ, ਉਹਨੂੰ ਵੀ ਕੋਈ ਚੜਾਵਾ ਨਹੀਂ ਚੜਾਉਂਦਾ। ਪਹਿਲਾਂ ਮੂਰਤੀ ਬਣ ਜਾਂਦੀ ਹੈ, ਫਿਰ ਖਰੀਦ ਕੇ ਲੈ ਆਉਂਦੇ ਨੇ। ਚਾਹੇ ਧਾਤ ਦੀਆਂ ਮੂਰਤੀਆਂ ਬਣ ਜਾਂਦੀਆਂ ਨੇ, ਢਾਲ ਢੂਲ ਕੇ ਜਿਵੇਂ ਵੀ ਬਣਾਉਂਦੇ ਨੇ, ਜਦੋਂ ਆ ਕੇ ਫਿਰ ਉਹਦੀ ਸਥਾਪਨਾ ਕਰਦੇ ਨੇ। ਕੋਈ ਹੁਣ ਇਹਨੂੰ ਮੱਥਾ ਟੇਕਿਆ ਜਾ ਸਕਦਾ? ਇਹ ਤਾਂ ਸਾਡਾ ਬਣਾਇਆ ਹੋਇਆ ਰੱਬ ਹੋ ਗਿਆ। ਅਸੀਂ ਆਪਣੇ ਮਤਲਬ ਦੇ, ਆਪਣੀ ਮਰਜ਼ੀ ਦੇ ਰੱਬ ਬਣਾਏ ਨੇ ਜਿਹੜੇ ਸਾਡੇ 'ਚ। ਕੋਈ ਸਾਡਾ ਬਣਾਇਆ ਸਰਪੰਚ ਸਾਡੇ ਕਾਬੂ ਰਹੂਗਾ, ਹੋਰ ਕਿਤੇ ਰਹੂਗਾ? ਸਰਪੰਚ ਅਸੀਂ ਬਣਾਇਆ, ਸਾਤੋਂ ਗੁਲਾਬ ਕਿਵੇਂ ਜਾਊਗਾ? ਚੱਲ ਸਰਪੰਚ ਤਾਂ ਸਾਡੇ ਵਰਗਾ ਹੀ ਹੈ, ਚੇਤਨ ਹੈ, ਉਹ ਤਾਂ ਜੜ ਹੈ, ਮੂਰਤੀ ਤਾਂ ਬਿਲਕੁਲ ਜੜ ਹੈ। ਮੂਰਤੀਆਂ ਚੋਰੀ ਹੋ ਜਾਂਦੀਆਂ ਨੇ, ਰਾਖੀ ਅਸੀਂ ਰੱਖਦੇ ਹਾਂ। ਜਿਹੜੀ ਆਪਣੀ ਰਾਖੀ ਨਹੀਂ ਰੱਖ ਸਕਦੀ ਚੀਜ਼, ਤੁਹਾਡੀ ਰਾਖੀ ਕੀ ਕਰੂ? ਚੀਜ਼ ਕੋਈ ਵੀ ਹੋਵੇ, ਕੋਈ ਵੀ ਚੀਜ਼ ਹੋਵੇ ਜਿਹੜੀ ਆਪਣੀ ਰਾਖੀ ਆਪ ਨਹੀਂ ਕਰ ਸਕਦੀ, ਤੁਹਾਡੀ ਰਾਖੀ ਕਿਵੇਂ ਕਰ ਲੂ? ਚਾਹੇ ਮੂਰਤੀ ਹੋਵੇ, ਚਾਹੇ ਕੋਈ ਗ੍ਰੰਥ ਹੋਵੇ, ਵੇਦ ਹੋਣ, ਕਿਤਾਬਾਂ ਹੋਣ, ਸ਼ਾਸਤਰ ਹੋਣ, ਸਿਮਰਤ ਹੋਣ, ਕੁਛ ਵੀ ਹੋਵੇ, ਚਾਹੇ ਕੁਛ ਨਹੀਂ ਕਰ ਸਕਦਾ। ਨੈਣਾ ਦੇਵੀ ਦੀ ਸਾਖੀ ਹੈ, ਕੋਈ ਸਿੰਘ ਚਲਾ ਗਿਆ ਨੈਣਾ ਦੇਵੀ 'ਤੇ, ਉਹ ਉਦੋਂ ਮੇਲਾ ਤਾਂ ਹੈ ਨਹੀਂ ਸੀ, ਉਹ ਤਾਂ ਚਲਿਆ ਗਿਆ। ਉਹ ਕਿਸੇ ਨੇ ਕਹਿ ਤਾ ਵੀ ਅੰਦਰ ਦਰਸ਼ਨ ਕਰਿਆ ਮੂਰਤੀ ਦਾ, ਉਹਨੇ ਕਿਹੜਾ ਜਾਣਾ ਸੀ ਮੂਰਤੀ ਦਾ ਦਰਸ਼ਨ ਕਰਨ? ਉਹ ਤਾਂ ਉਹ ਵਾਲਾ ਵਾਲਾ ਦੇਖਣ ਗਿਆ ਉਹ, ਵੀ ਕਿੱਦਾਂ ਉਹ ਹੈ, ਕੀ ਹੈ, ਕੀ ਪਤਾ ਕੀ ਕਰਨਗੇ। ਕਹਿੰਦਾ ਕੋਈ ਨਹੀਂ, ਜਾਇਆ ਮੈਂ ਕਿਸੇ ਇਸ ਵੇਲੇ ਗਿਆ ਜਿਸ ਵੇਲੇ ਕੋਈ ਅੰਦਰ ਨਹੀਂ ਸੀ, ਉਹਨੂੰ ਨੱਕ ਤੋੜਤਾ ਉਹਦਾ। ਐਸੀ ਕੁ ਸਾਖੀ ਆਉਂਦੀ ਮੂਰਤੀ ਦਾ, ਤੋੜਨਾ ਨਹੀਂ ਸੀ ਚਾਹੀਦਾ, ਬੁਰੀ ਗੱਲ ਸੀ, ਸ਼ਾਇਦ ਤੋੜਿਆ ਵੀ ਨਾ ਹੋਵੇ, ਐਵੇਂ ਬਣਾਈ ਹੋਵੇ ਸਾਖੀ ਕਿਸੇ ਦੀ। ਦੰਤ ਸਾਖੀਆਂ ਜਿਹੜੀਆਂ ਨੇ ਮਨ ਘੜਾਉਂਦੇ ਹੁੰਦੀਆਂ, ਦੰਤ ਕਥਾਵਾਂ ਹੁੰਦੀਆਂ ਨੇ, ਸੱਚੀਆਂ ਨਹੀਂ ਹੁੰਦੀਆਂ ਸਾਖੀਆਂ, ਸਿਰਫ ਸਿੱਖਿਆ ਦੇਣ ਦੀ ਗੱਲ ਹੈ। ਉਹਦੇ 'ਚ ਸਿੱਖਿਆ ਕੀ ਦਿੱਤੀ? ਸਾਖੀ ਪ੍ਰਮਾਣ ਸਾਡੇ, ਸਿੱਖਿਆ ਕੀ ਦਿੱਤੀ ਹੈ? ਸਵਾਲ ਇਹ, ਪਿਛਲੇ ਸਮੇਂ ਤੋਂ 200 ਸਾਲ ਤੋਂ ਜਿਹੜੀਆਂ ਸਾਖੀਆਂ ਹੈਗੀਆਂ ਨੇ, ਇਹਦਾ ਮਤਲਬ ਉਸ ਵੇਲੇ ਲੋਕਾਂ ਦਾ ਟ੍ਰੈਂਡ ਕੀ ਸੀ, ਕੀ ਮੰਨਦੇ ਸੀ? ਅੱਜ ਅਸੀਂ ਕੀ ਮੰਨਣ ਲੱਗ ਗਏ? ਅੱਜ ਦਾ ਰੋਤੋਂ ਦਾ ਬਹੁਤ ਫਰਕ ਪੈ ਗਿਆ। ਇਹ ਸ਼ਿਕਾਇਤ ਦਸਮ ਪਾਤਸ਼ਾਹ ਕੋਲ ਆ ਗਈ, ਬਾਅਦ 'ਚ ਉਹਨਾਂ ਨੇ ਦੇਖ ਲਈ।
ਵੀ ਉਹ ਸਿੰਘ ਬਣਿਆ ਸੀ ਉਹ ਤੋੜ ਕੇ ਗਿਆ ਹੋਊਗਾ, ਮਾੜੀ ਗੱਲ ਸੀ ਇਹ, ਸ਼ਿਕਾਇਤ ਉਹਨਾਂ ਨੇ ਕਰਨੀ ਸੀ। ਉਹ ਸੱਦਿਆ ਵੀ ਕਿਉਂ ਇਹ ਕਿਉਂ ਕੰਮ ਕੀਤਾ, ਤੂੰ ਕੀਤਾ ਜਾਂ ਨਾ ਕੀਤਾ, ਪਹਿਲੀ ਤਾਂ ਇਹ ਗੱਲ ਸੀ ਤੂੰ ਉੱਥੇ ਗਿਆ ਸੀ ਅਤੇ ਇਸ ਤੋਂ ਬਾਅਦ ਕੋਈ ਉੱਥੇ ਬੰਦਾ ਵੜਿਆ ਨਹੀਂ। ਇਹ ਕਹਿੰਦੇ ਨੇ ਤੈਂ ਮੂਰਤੀ ਦਾ ਨੱਕ ਤੋੜਿਆ, ਕਿਉਂ ਤੋੜਿਆ? ਤੇ ਉਹ ਕਹਿੰਦਾ ਜੀ ਮੈਂ ਤਾਂ ਦੇਖਿਆ ਸੀ ਵੀ ਜਿਹੜੀ ਇਹ ਚੰਡੀ ਕਹਿੰਦੇ ਨੇ ਇੱਦਾਂ ਕੁਛ ਕਰਦੀ ਹੈ, ਗ੍ਰੰਥਾਂ 'ਚ ਲਿਖਿਆ ਹੋਇਆ, ਜੰਗ ਕਰਦੀ ਹੈ ਵੀ ਮੈਨੂੰ ਹਟਾਓ ਮੂਰਤੀ ਤੋੜ ਨੱਕ ਤੋੜਦੇ ਨੂੰ। ਮੈਂ ਤਾਂ ਦੇਖਣ ਵਾਸਤੇ ਤੋੜਿਆ ਤਾਂ ਆਪ ਮੇਰੀ ਜੇਬ ਚੱਲੇ ਨੂੰ। ਉਹ ਕਹਿੰਦੇ ਅੱਛਾ ਭਾਈ ਅਸੀਂ ਮੂਰਤੀ ਤੁਹਾਡੀ ਹੋਰ ਬਣਵਾ ਦਿੰਦੇ ਹਾਂ, ਹੁਣ ਹੋਰ ਹੀ ਬਣੂ, ਹੁਣ ਇਹਨਾਂ ਕਦਰਾਂ ਆ ਪੈਸੇ ਦੇ ਦਿੰਦੇ ਹਾਂ ਉਹਦੇ, ਕੋਈ ਗੱਲ ਨਹੀਂ, ਪਰ ਤੁਸੀਂ ਇਹ ਵੀ ਠੀਕ ਕਹਿੰਦੇ, ਇਹ ਤੁਹਾਡੀ ਗੱਲ 'ਤੇ ਜੋ ਵਿਸ਼ਵਾਸ ਕਰਦਾ ਸ਼ਾਇਦ ਇਹ 'ਚ ਹੈ, ਅਸੀਂ ਇਹਨੂੰ ਦੱਸਿਆ ਵੀ ਇਹ ਮੂਰਤ ਚੰਡੀ ਇਹ ਨਹੀਂ ਹੁੰਦੀ, ਚੰਡੀ ਬਾਬੇ ਬੁੱਧੀ ਹੁੰਦੀ ਹੈ। ਹੁਣ ਤੁਸੀਂ ਦੱਸੋ ਵੀ ਜਿਹੜੀ ਮੂਰਤੀ ਆਪਣਾ ਨਹੀਂ ਕਰ ਸਕੀ ਰੱਖਿਆ, ਤੁਹਾਡੀ ਰੱਖਿਆ ਕਮਲਿਓ ਕਿਵੇਂ ਕਰੂਗੀ? ਇਸ ਬਹਾਨੇ ਉਹਨਾਂ ਨੇ ਚੰਡੀ ਅਸਲੀ ਕੀ ਹੁੰਦੀ ਹੈ ਉਹਦੀ ਸਿੱਖਿਆ ਦੇ ਦਿੱਤੀ, ਉਹਨਾਂ ਦੀ ਮੂਰਤੀ ਵੀ ਉਦੋਂ ਵਧੀਆ ਬਣਵਾ ਦਿੱਤੀ। ਕਹਿੰਦੇ ਸੋਨੇ ਦੀ ਕੋਲ ਸੋਨੇ ਦੀ ਬਣਵਾ ਦਿੰਦੇ, ਉਹ ਵੀ ਖੁਸ਼ ਰੱਖੇ, ਨਰਾਦਰੀ ਨਹੀਂ ਕੀਤੀ ਉਹਨਾਂ ਨੇ ਵੀ ਇਹਦੀ ਗਲਤੀ ਹੈ, ਇਹਦੀ ਗਲਤੀ ਹੈ, ਪਰ ਇਹ ਤੁਹਾਡੀ ਕਹੀ ਹੋਈ ਗੱਲ ਕਰਕੇ ਗਲਤੀ ਕੀਤੀ ਇਹਨੇ। ਤੁਸੀਂ ਜੋ ਕਹਿੰਦੇ ਹੋ ਚੰਡੀ ਐਂ ਕਰਦੀ ਐਂ ਕਰਦੀ ਹੈ, ਹੁਣ ਇਹ ਪ੍ਰਤਿਆਉਣ ਲੱਗ ਗਿਆ, ਮੂਰਖ ਕਹਿ ਲਓ ਆ ਇਹਨੂੰ ਵੀ ਆਪਣੀ ਮਦਦ ਕਰਦੀ ਹੈ ਕਿ ਨਹੀਂ ਕਰਦੀ, ਅਸੀਂ ਤਾਂ ਇਹਨੂੰ ਮੂਰਖ ਮੰਨਦੇ ਹਾਂ। ਇਹ ਤੁਹਾਡਾ ਤਾਂ ਝੂਠ ਬੋਲਿਆ ਹੋਇਆ ਸੀ, ਝੂਠ ਬੋਲਿਆ ਹੋਇਆ ਸੀ, ਹੁਣ ਇਹਨੂੰ ਸੱਚ ਮੰਨ ਕੇ ਪ੍ਰਚਾਉਣ ਲੱਗ ਗਿਆ, ਸੱਚ ਉਹ ਹੈ ਨਹੀਂ ਸੀ, ਗਲਤੀ ਤਾਂ ਤੁਹਾਡੀ ਵੀ ਇਹਦੇ ਵਿੱਚ, ਗਲਤੀ ਤੁਹਾਡੇ ਪ੍ਰਚਾਰ ਦੀ ਹੋਈ ਹੈ। ਚਲੋ ਇਹਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ, ਕੋਈ ਵੀ ਚੀਜ਼ ਹੋਵੇ ਆਪਣੀ ਰੱਖਿਆ ਜਿਹੜੀ ਨਹੀਂ ਕਰ ਸਕਦੀ ਉਹ ਜੜ ਹੁੰਦੀ ਹੈ, ਨਾ ਵੀ ਰੱਖਿਆ ਕਰਦੀ ਹੋਵੇ ਅਸੀਂ ਕਿਸੇ ਜਾਨਵਰ ਨੂੰ ਫੜਦੇ ਹਾਂ ਮਾਰਦੇ ਹਾਂ ਚੀਂਗ ਚਿੰਗੜਾ ਤਾਂ ਪਾਉਂਦਾ ਹੀ ਉਹ, ਚੇਤਨ ਜਿੱਥੇ ਹੋਊ ਉਹ ਅਪੋਜ਼ ਕਰੂ ਉਹਦਾ ਥੋੜ੍ਹਾ ਬਹੁਤ, ਇਸ ਜੇ ਉੱਧਰ ਗੱਲ ਲਾਗੂ ਹੁੰਦੀ ਹੈ ਸਾਡੇ ਵੱਲ ਵੀ ਲਾਗੂ ਹੁੰਦੀ ਹੈ ਗੱਲ। ਇਹੋ ਜਿਹਾ ਟ੍ਰੈਂਡ ਜਿਹੜਾ ਅਸੀਂ ਬਣਾ ਲਿਆ, ਅੱਖਰਾਂ ਨੂੰ ਅਸੀਂ ਗੁਰੂ ਬਣਾ ਦਿੱਤਾ, ਜੇ ਉਹ ਦੇਖਣ ਲੱਗ ਜਾਣ ਇਹ ਕਹਿਣ ਲੱਗ ਜਾਣ ਅਸੀਂ ਚਲੋ ਉਹ ਨੱਕ ਤੋੜਿਆ ਸੀ ਸਾਡੇ ਸਾਖੀ ਪਈ ਹੈ, ਜੇ ਉਹਨਾਂ ਦਾ ਕੋਈ ਮੂਰਖ ਆਦਮੀ ਆ ਕੇ ਪੱਤਰੇ ਪਾੜ ਲਵੇ ਵੀ ਮੈਂ ਇਹਦਾ ਦੇਖਿਆ ਸੀ ਵੀ ਗੁਰੂ ਹੈਗਾ ਤਾਂ ਮੈਨੂੰ ਹਟਾਊਗਾ, ਫਿਰ ਅਸੀਂ ਕੀ ਜਵਾਬ ਦੇਵਾਂਗੇ? ਵੀ ਕਰਦੇ ਹੀ ਨਾ ਇਹ ਚੀਜ਼ਾਂ ਜਿਹੜੀਆਂ ਬੜੀਆਂ ਘਾਤਕ ਨੇ। ਜੋ ਗੱਲ ਸਹੀ ਹੈ ਧਰਮ ਦੀ ਉਹਨੂੰ ਜੇ ਤਾਂ ਸਹੀ ਰੱਖੀਏ ਫਿਰ ਤਾਂ ਧਰਮ ਸਹੀ ਰਹਿੰਦਾ, ਜਾਂ ਉਹ ਤੋਂ ਗਾਹਾਂ ਵੱਧ ਜਾਂਦੇ ਨਾ ਅਸੀਂ, ਅਸੀਂ ਧਰਮ ਦਾ ਸਤਿਆਨਾਸ਼ ਕਰ ਦਿੰਦੇ ਉਹਦਾ, ਸਿੱਖ ਉਹ ਤੋਂ ਗਾਹਾਂ ਵੱਧ ਗਏ, ਗੁਰੂ ਤੋਂ ਗਾਹਾਂ ਨਹੀਂ ਵਧੀਦਾ ਹੁੰਦਾ। ਜਿਹੜਾ ਗਾਹਾਂ ਵਧੂ ਮਾਰ ਖਾ ਜੂਗਾ, ਮੂਹਰੇ ਲੜਦੇ ਨੇ ਸਿਆਣੇ ਬੰਦੇ, ਲੜਦੇ ਨੇ ਲੜਨ ਵਾਲੇ, ਲੜਦੇ ਨੇ ਪਿੱਛੇ ਜਿਹੜੇ ਖੜੇ ਨੇ ਉਹਨਾਂ ਵਾਸਤੇ ਲੜਦੇ ਨੇ ਨਾ, ਜੇ ਇਹਨਾਂ 'ਚੋਂ ਭੱਜ ਕੇ ਕੋਈ ਵਿਚਾਲੇ ਆ ਜਾਏ ਲੜਾਈ ਦੇ ਮਰੂਏ ਫਿਰ ਉਹ ਜਿਹਨਾਂ ਵਾਸਤੇ ਲੜਦੇ ਨੇ ਉਹ ਵਿਚਾਲੇ ਆ ਜਾਵੇ ਭੱਜ ਕੇ, ਉਹਨੂੰ ਫਿਰ ਕੌਣ ਬਚਾਊ? ਇਹ ਗੁਰੂ ਤੋਂ ਮੂਹਰੇ ਹੋ ਗਏ ਭੱਜ ਕੇ, ਗੁਰੂ ਦੀ ਤਲਵਾਰ ਵਾਲੇ ਵੱਢੇ ਜਾਣੇ ਨੇ, ਗੁਰਬਾਣੀ ਦੀ ਤਲਵਾਰ ਨਹੀਂ ਵੱਢ ਦੇਣੇ ਨੇ, ਗੁਰਬਾਣੀ ਦੀ ਰੇਂਜ 'ਚ ਆ ਗਏ, ਇਹਨਾਂ ਦੇ ਫੈਲ ਦੇ ਵੀ ਰੇਂਜ 'ਚ ਆਏ ਹੋਏ ਨੇ ਹੁਣ ਸਿੱਖ, ਕਿ ਵੱਧ ਜਾਓ ਗੁਰਬਾਣੀ ਤੋਂ ਅੱਗੇ ਗਏ, ਅੱਗੇ ਵਧਿਆ ਹੋਇਆ ਵੀ ਮਰਿਆ, ਪਿੱਛੇ ਰਿਹਾ ਹੋਇਆ ਵੀ ਮਰਿਆ, ਸੱਜੇ ਖੱਬੇ ਗਿਆ ਹੋਇਆ ਵੀ ਮਰਿਆ, ਜਹਾਜ਼ ਦੇ ਵਿੱਚ ਵਾਲਾ ਹੀ ਬਚੂਗਾ, ਜਹਾਜ਼ ਦੇ ਖੱਬੇ ਸੱਜੇ ਕਿਤੇ ਨੇ ਕੁੱਦ ਜੋ ਗਿਆ, ਜੇ ਮੂਹਰੇ ਨੂੰ ਛਾਲ ਮਾਰ ਜਾਵੇ ਜਹਾਜ਼ ਦੇ ਫੇਕੜਾ ਬਚੂਗਾ, ਜਹਾਜ਼ 'ਚੋਂ ਤਾਂ ਉਤਰ ਗਿਆ ਨਾ, ਛਾਲ ਕਿੱਧਰ ਨੂੰ ਮਾਰੀ ਇਹਦਾ ਕੋਈ ਮਤਲਬ ਨਹੀਂ ਹੈ, ਜਹਾਜ਼ ਨੂੰ ਛੱਡ ਗਿਆ, ਹੁਕਮ ਨੂੰ ਛੱਡ ਗਿਆ, ਭਾਣੇ 'ਚੋਂ ਬਾਹਰ ਚਲਿਆ ਗਿਆ, ਜਿਹੜਾ ਭਾਣੇ 'ਚੋਂ ਬਾਹਰ ਚਲਿਆ ਗਿਆ ਚਾਹੇ ਜਹਾਜ਼ ਜਿੱਧਰ ਨੂੰ ਜਾਂਦਾ ਉਹਦੇ ਮੂਹਰੇ ਛਾਲ ਮਾਰ ਦੇ ਛੇਤੀ ਮਰੂਗਾ, ਉਹ ਤਾਂ ਉੱਤੇ ਦੀ ਲੰਘਣਾ ਉਹਨੇ,
ਉਹਦੇ ਬਚਣ ਦਾ ਚਾਂਸ ਹੈ ਕੋਈ ਨਹੀਂ, ਸਾਈਡ ਵਾਲੇ ਦਾ ਬਚਣ ਦਾ ਚਾਂਸ ਹੈਗਾ। ਜਿਹੜੇ ਆਪਣੇ ਆਪ ਨੂੰ ਗਾਹਾਂ ਮੰਨਦੇ ਨੇ ਨਾ ਨਿਕਲੇ ਹੋਏ, ਉਹਨਾਂ ਦੇ ਪੱਲੇ ਕੱਖ ਨਹੀਂ ਰਿਹਾ। ਉਹ ਦੂਆ ਦਾ ਡਿਵੈਲਪ ਕਰਨ ਨੂੰ ਪਿੱਛੇ ਰਹਿ ਗਿਆ, ਤਾਂ ਮੰਨਦਾ ਮੈਂ ਪਿੱਛੇ ਹਾਂ, ਅੱਗੇ ਵਾਲੇ ਨਹੀਂ ਮੰਨਦੇ ਅਸੀਂ ਪਿੱਛੇ ਹਾਂ, ਉਹ ਤਾਂ ਅੱਗੇ ਮੰਨਦੇ ਨੇ ਆਪਣੇ ਆਪ ਨੂੰ, ਅਸੀਂ ਲੀਡਰ, ਉਹ ਲੀਡਰ ਮੰਨਦੇ ਨੇ ਆਪਣੇ ਆਪ ਨੂੰ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਥਾਪਿਆ ਨਹੀਂ ਜਾ ਸਕਦਾ ਕੋਈ, ਕੀਤਾ ਮੂਰਤੀ ਪੂਜਾ ਥਾਪੀ ਜਾਂਦੀ ਹੈ। ਸਾਡੇ ਵੀ ਪਹਿਲਾਂ ਪ੍ਰੈਸ ਦੇ ਵਿੱਚ ਇਕੱਲਾ ਇਕੱਲਾ ਪੇਜ ਹੁੰਦਾ, ਪੰਨਾ ਇਕੱਲਾ ਇਕੱਲਾ ਹੀ ਹੁੰਦਾ, ਫਿਰ ਜਲਦ ਵੱਜਦੀ ਹੈ, ਜਲਦ ਵੀ ਜਲਦ ਤਰੀਕੇ ਨਾਲ ਵੱਜਣੀ ਹੈ। ਫਿਰ ਆ ਕੇ ਉਹਨਾਂ ਨੇ ਉੱਥੇ ਉਹਨਾਂ ਦੇ ਅਲਮਾਰੀਆਂ 'ਚ ਰੱਖਦੇ ਨੇ, ਫਿਰ ਜਾਂ ਅਸੀਂ ਲੈ ਆਉਂਦੇ ਹਾਂ ਗੁਰਦੁਆਰੇ 'ਚ, ਫਿਰ ਉਹਦੀ ਉਸ ਤਰੀਕੇ ਨਾਲ ਹੋਣ ਲੱਗ ਜਾਂਦੀ। ਗੱਲ ਤਾਂ ਉਹ ਮੂਰਤੀ ਵਾਲੀ ਬਣ ਗਈ ਨਾ, ਇਹ ਗੱਲ ਨਹੀਂ ਸੀ, ਐਸਾ ਕੁਛ ਨਹੀਂ ਸੀਗਾ। ਸਾਡੇ ਕੋਲ ਤਾਂ ਕਿਰਪਾੜ ਸੀ, ਬਾਣੀ ਹੈ, ਗੁਰਬਾਣੀ ਹੈ, ਇਹਦੇ ਵਿੱਚ ਰਸਤਾ ਦੱਸਿਆ ਹੋਇਆ। ਉਹ ਅਸੀਂ ਰਸਤਾ ਖੋਜ ਕੇ ਅਪਣਾਉਣਾ ਸੀ, ਜੀਵਨ ਬਦਲਣਾ ਸੀ ਉਹਦੇ ਅਨੁਸਾਰ। ਉਹ ਕੰਮ ਛੱਡਤਾ, ਹੋਰ ਇਹ ਕੰਮ ਸ਼ੁਰੂ ਕਰ ਲਿਆ। ਜਿਹਦੇ ਵਾਸਤੇ ਬਣਾਇਆ ਸੀ ਨਾ, ਇਹ ਵਿਚਾਰਧਾਰਾ ਇਕੱਠੀ ਕਰਕੇ ਜਿਹੜਾ ਮੁੱਦਾ ਸੀ ਦੂਜੇ ਗ੍ਰੰਥ ਦੂਜੀਆਂ ਮਤਾਂ ਨੂੰ ਝੂਠਾ ਕਰਨ ਦਾ, ਇਹਦੇ ਨਾਲੇ ਜੀਵਨ ਬਦਲੂਗਾ, ਬਦਲ ਸਕਦਾ ਦੂਜੇ ਗ੍ਰੰਥਾਂ 'ਚ ਉਹ ਚੀਜ਼ ਨਹੀਂ ਹੈ ਜਿਹੜੀ ਇਹ 'ਚ ਹੈ। ਉਹ ਪ੍ਰਚਾਰ ਛੱਡ ਕੇ ਹੋਰ ਇਹ ਕੰਮ ਸ਼ੁਰੂ ਕਰ ਲਿਆ, ਜਿਹੜਾ ਹੋਰ ਕੰਮ ਸ਼ੁਰੂ ਕਰ ਲਿਆ ਕਿ ਗੁਰੂ ਨਾਲ ਗੱਦਾਰੀ ਨਹੀਂ ਹੈ, ਉਹ ਤਾਂ ਗੱਦਾਰੀ ਹੈ। ਜੋ ਪ੍ਰਚਾਰ ਸੀ ਟੋਪਿਕ ਦੀ ਟੋਪਿਕ ਏ ਤਿਆਗਤਾ ਤੁਸੀਂ, ਉਹ ਜਿਹੜਾ ਮੁੱਦਾ ਸੀ ਜਿਹਦੇ ਵਾਸਤੇ ਗੁਰਬਾਣੀ ਰਚੀ ਗਈ ਸੀ, ਸੰਕਲਨ ਕੀਤਾ ਗਿਆ, ਤਾਂ ਮੁੱਦਾ ਹੀ ਛੱਡਤਾ ਤੁਸੀਂ। ਇੱਕ ਵੀ ਗੁਰਮੁਖ ਨਹੀਂ ਪੈਦਾ ਹੋ ਸਕਿਆ, ਕਿਉਂ ਨਹੀਂ ਹੋ ਸਕਿਆ, ਕੌਣ ਜਵਾਬ ਦਊਗਾ ਇੰਨੇ ਗੁਰਦੁਆਰਿਆਂ ਦੇ ਬਾਵਜੂਦ, ਕਿਉਂ ਨਹੀਂ ਹੋ ਸਕਿਆ, ਕਿਉਂ ਨਹੀਂ ਗੁਰਬਾਣੀ ਦੇ ਤੁਹਾਨੂੰ ਅਰਥਾਂ ਦਾ ਪਤਾ, ਕੌਣ ਜਵਾਬ ਦਊਗਾ ਇਹਦਾ। ਈਸਾਈਆਂ 'ਤੇ ਪੁੱਛ ਲਓ, ਈਸਾਈ ਮਤ ਦਾ ਸਾਰਾ ਗਿਆਨ ਦੱਸ ਦੇਣਗੇ ਬਾਈ ਬੋਲਦਾ ਉਹ। ਮੁਸਲਮਾਨਾਂ 'ਤੇ ਪੁੱਛੋ, ਬੱਚੇ ਬੱਚੇ ਨੂੰ ਪਤਾ ਇਸਲਾਮ ਦੇ ਗਿਆਨ ਦਾ। ਸਿੱਖ ਨੂੰ ਪੁੱਛੋ, ਕਿਸੇ ਨੂੰ ਨਹੀਂ ਪਤਾ ਸਿੱਖੀ ਕੀ ਹੈ। ਸਿੱਖ ਨੂੰ ਕਿਸੇ ਨੂੰ ਪੁੱਛ ਲਓ, ਸਿੱਖੀ ਦਾ ਕਿਸੇ ਨੂੰ ਨਹੀਂ ਪਤਾ। ਮੁਸਲਮਾਨਾਂ ਨੂੰ ਪਤਾ, ਈਸਾਈਆਂ ਨੂੰ ਪਤਾ, ਬੋਧੀਆਂ ਨੂੰ ਪਤਾ, ਸਿੱਖ ਨੂੰ ਨਹੀਂ ਕਿਸੇ ਨੂੰ ਪਤਾ ਸਿੱਖੀ ਕੀ ਹੈ। ਇਹ ਦੱਸ ਦੇਵੇ ਕੋਈ, ਦੱਸੇ ਮੈਨੂੰ ਸਿੱਖੀ ਕੀ ਹੈ, ਮੈਨੂੰ ਤਾਂ ਕੋਈ ਮਿਲਿਆ ਨਹੀਂ ਇੱਥੇ ਜਿਹੜਾ ਐਗਜੈਕਟ ਦੱਸ ਦੇਵੇ ਸਿੱਖੀ ਕੀ ਹੈ। ਗੱਲਾਂ ਅਸੀਂ ਬੜਬੜੀਆਂ ਕਰਦੇ ਹਾਂ, ਇਹ ਤਾਂ ਮੁੱਦਾ ਹੀ ਛੱਡ ਦਿੱਤਾ। ਸਿੱਖੀ ਦੀ ਸਿੱਖਿਆ ਪੜ੍ਹਾਉਣੀ ਸੀ, ਗੁਰਦੁਆਰੇ ਤਾਲੀਮ ਦੇਣੀ ਸੀ, ਉਹ ਤਾਂ ਛੱਡ ਦਿੱਤੀ ਅਸੀਂ। ਸਿੱਖੀ ਸਿੱਖਿਆ ਗੁਰ ਵਿਚਾਰ, ਗੁਰਬਾਣੀ ਦੀ ਵਿਚਾਰ, ਗੁਰੂ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ ਸੀ, ਉਹ ਤਾਂ ਅਸੀਂ ਛੱਡਤੀ, ਤਿਆਗਤੀ, ਗੋਲਕ ਨੂੰ ਪੈ ਗਏ, ਰਾਜ ਨੂੰ ਪੈ ਗਏ, ਇਹ ਸਿੱਖੀ ਸੀਗੀ। ਬਹੁਤ ਵੱਡੀ ਗੱਦਾਰੀ ਹੈ ਗੁਰੂ ਨਾਲ ਇਹ, ਕਹਿੰਦੇ ਅਸੀਂ ਸਿੱਖ, ਰਿਜ਼ਲਟ ਵੀ ਸਾਹਮਣੇ, ਕਿੰਨੇ ਧੜੇ ਨੇ ਤੁਹਾਡੇ ਜਗ੍ਹਾ ਜਗ੍ਹਾ, ਦੂਆ ਦੂਏ ਨੂੰ ਨਹੀਂ ਸਿੱਖ ਸਮਝਦਾ, ਦੂਆ ਦੂਏ ਨੂੰ ਕਹਿੰਦਾ ਇਹ ਸਿੱਖ ਨਹੀਂ ਹੈ, ਆਪੇ ਕਹਿੰਦਾ ਤੁਸੀਂ ਇੱਕ ਦੂਏ ਨੂੰ, ਉਹ ਕਹਿੰਦਾ ਇਹ ਗੋਲਕ ਚੋਰ ਹੈ, ਉਹ ਕਹਿੰਦਾ ਇਹ ਗੋਲਕ ਚੋਰ ਹੈ, ਆਪੇ ਕਹਿੰਦੇ, ਲੀਡਰੇ ਕਹਿੰਦੇ ਨੇ, ਸੰਸਾਰ ਸੁਣਦਾ। ਇਲਜ਼ਾਮ ਇੱਕ ਦੂਏ 'ਤੇ ਆਪੇ ਲਾਉਂਦੇ ਹੋ ਤੁਸੀਂ, ਤੁਸੀਂ ਆਗੂ ਇਲਜ਼ਾਮ ਲਾਉਂਦੇ ਹੋ ਦੂਏ 'ਤੇ, ਫਿਰ ਇਕੱਠੇ ਵੀ ਹੋ ਜਾਂਦੇ ਹੋ, ਫਿਰ ਚੋਰ ਹਟ ਜਾਂਦੇ ਨੇ, ਜਾਂ ਇਕੱਠੇ ਹੋ ਜਾਂਦੇ ਨੇ, ਸੁਲਾਹ ਹੋ ਜਾਂਦੀ, ਫਿਰ ਚੋਰ ਨਹੀਂ ਰਹਿੰਦਾ ਕੋਈ ਵੀ, ਫਿਰ ਸਾਰੇ ਮਾਫ਼ ਹੋ ਜਾਂਦੇ ਨੇ। ਇਹ ਡਰਾਮੇ ਕਦ ਤੱਕ ਚੱਲਣਗੇ, ਇਹ ਡਰਾਮੇ ਕਦ ਤੱਕ ਚੱਲਣਗੇ, ਸਭ ਡਰਾਮੇ ਨੇ। ਸਿੱਖਾਂ 'ਚ ਤਾਂ ਇਹੋ ਜਿਹਾ ਕੁਛ ਹੈ ਨਹੀਂ ਸੀ, ਕਦੇ ਵੀ ਨਹੀਂ ਰਿਹਾ।
ਤੁਹਾਡੇ 'ਚ ਕਿੱਥੋਂ ਆ ਗਏ? ਇਹ ਨਹੀਂ ਸਿੱਖੀ ਹੈ। ਸਿੱਖੀ 'ਤੇ ਕਬਜ਼ਾ ਕਰ ਲਿਆ ਅਸਲ 'ਚ ਜਿਹੜੇ ਸਿੱਖੀ ਤੋਂ ਵਿਰੋਧੀ ਸੀ, ਖਤਮ ਕਰਨਾ ਚਾਹੁੰਦੀ ਸੀ, ਉਹਨਾਂ ਦਾ ਪੂਰਾ ਕਬਜ਼ਾ ਹੋ ਗਿਆ। ਰਣਜੀਤ ਸਿੰਘ ਦੇ ਰਾਜ 'ਚ ਹੀ ਹੋਇਆ ਕਬਜ਼ਾ। ਜਿਹੜੇ ਅਸਲੀ ਸਿੱਖ ਦੀ ਹਾਸ਼ੀਏ 'ਤੇ ਕਰਦੇ, ਉਹ ਕੌਣ ਸੀ? ਅਕਾਲੀ ਫੂਲਾ ਸਿੰਘ। ਉਹ ਹਾਸ਼ੀਏ 'ਤੇ ਹੀ ਚਲੇ ਆਉਂਦੇ ਨੇ ਜੀ ਹੁਣ ਤੱਕ। ਉਹ ਆਪਣੇ ਸਿੱਖੀ ਨਾਲ, ਉਹਨਾਂ ਨੂੰ ਪਤਾ ਵੀ ਸਾਰਿਆਂ ਨੇ ਸਿੱਖ ਨਹੀਂ ਬਣਨਾ ਹੁੰਦਾ। ਉਹ ਸਮਝਦੇ ਨੇ ਵੀ ਜਿਹੜੇ ਸਿੱਖ ਬਣਨਾ ਉਹਨਾਂ ਨੇ ਬਣ ਜਾਣਾ। ਜਿਹਨੂੰ ਪਿਆਸ ਹੁੰਦੀ ਹੈ ਪਾਣੀ ਦੀ, ਆਪੇ ਲੱਭ ਲੈਂਦੇ। ਜਾਨਵਰ ਨੇ ਜਿੱਥੇ ਪਾਣੀ ਰੁਕ ਜਾਂਦੇ ਦੂਰ ਦੂਰ ਜਾ ਕੇ ਲੱਭ ਲੈਂਦੇ। ਜਿਹਨੂੰ ਸਿੱਖੀ ਦੀ ਭੁੱਖ ਉਹਨੇ ਲੱਭ ਲੈਣੀ। ਜਿਹੜਾ ਗੁਰੂ ਨਾਲ ਜੁੜਿਆ, ਗੁਰੂ ਨੂੰ ਰਾਹ ਦੱਸ ਦੇਣ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਸਭ ਹੋ ਜਾਣ, ਉਹ ਆਪੇ ਕਰ ਰਿਹਾ। ਉਹਨਾਂ ਨੂੰ ਭਰੋਸਾ ਹੈ ਗੁਰਬਾਣੀ 'ਤੇ। ਇਹਨਾਂ ਨੂੰ ਆਪਣੇ ਆਪ 'ਤੇ ਭਰੋਸਾ ਨਹੀਂ ਕਿਸੇ 'ਤੇ ਲੱਗੀ। ਹੁਣ ਆਪਣੇ ਆਪ 'ਤੇ ਭਰੋਸਾ ਨਹੀਂ, ਕਿਹੜੇ ਵੇਲੇ ਮਨ ਨੇ ਬੇਈਮਾਨ ਹੋ ਜਾਣਾ, ਦੂਏ 'ਤੇ ਲੱਗੀ। ਹੁਣ ਸਮਾਂ ਲੱਗਦਾ ਹੁੰਦਾ, ਗੁਰਬਾਣੀ ਦਾ ਸੱਚ ਉਹ ਸਾਹਮਣੇ ਆ ਗਿਆ ਅੱਜ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਕੂੜ ਸੀ ਸਭ ਦੇ ਸਾਹਮਣੇ, ਚਿੱਟਾ ਨੰਗਾ ਖੋਟਾ ਹੋਇਆ ਪਿਆ, ਖੋਟਾ ਹੋ ਕੇ ਸਾਹਮਣੇ ਹੋਇਆ ਪਿਆ ਕੂੜ। ਸੱਚ ਗੁਰਬਾਣੀ 'ਚ ਪਿਆ, ਖੋਜ ਲਓ। ਸੱਚ ਤਾਂ ਗੁਰਬਾਣੀ 'ਚ ਹੈ, ਜਿਹਨੂੰ ਚਾਹੀਦਾ ਇੱਥੋਂ ਲੈ ਲਓ, ਬਾਹਰ ਕਿੱਥੋਂ ਮਿਲਣਾ। ਇਹ ਆਪਣੇ ਅੰਦਰ ਸੱਚ ਹੈ, ਅੰਤਰਾਤਮਾ ਦੀ ਆਵਾਜ਼ ਸੱਚ ਹੈ, ਉਹਦੇ ਨਾਲ ਜੁੜ ਜਾਓ। ਹਾਂਜੀ। ਆਪੇ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਕੀਤਾ ਨਾ ਹੋਏ। ਪਰਮੇਸ਼ਰ ਰੱਬ ਪੈਦਾ ਨਹੀਂ ਕੀਤਾ ਜਾ ਸਕਦਾ, ਸਾਰੀਆਂ ਮੱਤਾਂ ਨੇ ਆਪਣੇ ਆਪਣੇ ਪੈਦਾ ਕੀਤੇ ਹੋਏ ਨੇ। ਕਿਸੇ ਨੇ ਕਿਸੇ ਨੂੰ ਰੱਬ, ਦੇਖੋ ਨਾ ਈਸਾ ਪੈਦਾ ਹੋਇਆ, ਗੁਰੂ ਨਾਨਕ ਪੈਦਾ ਹੋਇਆ, ਬੁੱਧ ਪੈਦਾ ਹੋਇਆ। ਇਹਨਾਂ ਨੂੰ ਭਗਵਾਨ ਅਸੀਂ ਬਣਾਉਣਾ ਹੈ, ਰੱਬ ਬਣਾਉਣਾ ਹੈ। ਭਗਵਾਨ ਹੋਣਾ ਹੋਰ ਚੀਜ਼, ਰੱਬ ਹੋਣਾ ਹੋਰ ਚੀਜ਼, ਪਰਮੇਸ਼ਰ ਹੋਣਾ ਹੋਰ ਚੀਜ਼। ਭਗਵਾਨ ਤਾਂ ਭਾਗਵਾਨ ਹੁੰਦਾ, ਕਰਮਾਂ ਵਾਲਾ ਹੁੰਦਾ, ਜਿਹਨੇ ਬਾਜੀ ਜਿੱਤ ਲਈ ਭਗਵਾਨ। ਜੇ ਤਾਂ ਭਗਵਾਨ ਦੇ ਇੰਨੇ ਅਰਥ ਨੇ, ਫਿਰ ਤਾਂ ਠੀਕ ਨੇ। ਗੁਰਬਾਣੀ 'ਚ ਇਹੀ ਅਰਥ ਨੇ, ਨਾਨਕ ਸੋ ਪੁਰਖ ਸੋ ਪੂਰਨ ਭਗਵਾਨ। ਉਹ ਆਦਮੀ ਪੂਰਨ ਭਗਵਾਨ ਹੈ, ਪੂਰੇ ਭਾਗਾਂ ਵਾਲਾ। ਗੁਰਬਾਣੀ 'ਚ ਇਹੀ ਅਰਥ ਨੇ ਭਗਵਾਨ ਦੇ, ਪਰਮੇਸ਼ਰ ਨਹੀਂ ਹੈ ਭਗਵਾਨ ਦਾ। ਪਰ ਜਿਹੜੇ ਲੋਕ ਪ੍ਰਚਾਰ ਕਰਦੇ ਨੇ ਪਰਮੇਸ਼ਰ ਦੀ ਸੈਂਸ ਕਰਦੇ ਨੇ ਭਗਵਾਨ ਨੂੰ, ਇੱਥੋਂ ਗਲਤੀ ਹੋਈ ਹੋਈ। ਭਗਵਾਨ ਤਾਂ ਭਾਗਸ਼ਾਲੀ ਹੁੰਦਾ, ਜਿਹਨੇ ਜੀਵਨ ਦੀ ਬਾਜੀ ਜਿੱਤ ਲਈ, ਆਪਣਾ ਕੰਮ ਜਿਹੜਾ, ਜਿਹੜੀ ਵਸਤੂ ਲੈਣ ਆਇਆ ਸੀ, ਜੇ ਉਹਨੇ ਲੈ ਕੇ ਪ੍ਰਾਪਤ ਕਰ ਲਈ, ਬਾਇਜ਼ਤ ਆਪਣੇ ਘਰ ਚਲਿਆ ਗਿਆ, ਉਹ ਭਾਗਾਂ ਵਾਲਾ ਭਗਵਾਨ। ਦੂਜੇ ਕੌਣ ਨੇ? ਦੂਜੇ ਅਭਾਗੇ ਨੇ, ਝੂਠੇ ਆਏ, ਝੂਠੇ ਆਵੇ, ਝੂਠੇ ਜਾਏ, ਝੂਠੇ ਮਰੇ, ਅਭਾਗੇ। ਉਹ ਪੜਿਆ ਸੁੱਚਾ ਕਮਲ ਥਾਓ, ਜਹਾਂ ਬੈਸੋ ਭੋਜਨ ਖਾਓ। ਇੱਥੇ ਕੋਈ ਜਗ੍ਹਾ ਸੁੱਚੀ ਉਹ ਨਹੀਂ ਹੈ ਜਿੱਥੇ ਬੈਠ ਕੇ ਭੋਜਨ ਖਾਈਏ। ਗੁਰਬਾਣੀ ਇਹ ਕਹਿੰਦੀ ਹੈ, ਸੁੱਚ ਝੂਠ ਫਿਰ ਚੱਲਦੀ ਹੈ ਸਿੱਖਾਂ 'ਚ। ਸਭ ਥੱਲੇ ਚਲੇ ਗਏ ਗੁਰਬਾਣੀ ਤੋਂ, ਕੋਈ ਵੀ ਹੋਵੇ ਚਾਹੇ, ਕਿਤੇ ਨਾ ਕਿਤੇ ਜਾ ਕੇ ਗੁਰਬਾਣੀ ਉਹਨੂੰ ਝੂਠਾ ਕਰ ਦਿੰਦੀ। ਸੁੱਚ ਕੁਛ ਨਹੀਂ, ਪੰਡਿਤ ਕਰਦਾ ਸੀ ਸੁੱਚ ਝੂਠ ਦੀ ਗੱਲ, ਗੁਰਮਤ ਨਹੀਂ ਕਰਦੀ। ਸੁੱਚ ਝੂਠ ਦੀ ਗੱਲ ਵੀ ਕਰਦਾ ਸੀ ਪੰਡਿਤ, ਆਦੂਆ ਵੰਡ ਵੰਡ ਵੀ ਪੰਡਿਤ ਦੀ ਬਣਾਈ ਹੋਈ ਸੀ। ਨੀਚ ਊਚ ਦੀ ਗੱਲ ਕਰਦਾ ਸੀ, ਗੁਰਬਾਣੀ ਨਹੀਂ ਮੰਨਦੀ ਹੈ ਇਸ ਗੱਲ, ਗੁਰਬਾਣੀ ਇਸ ਗੱਲ ਨੂੰ ਨਹੀਂ ਮੰਨਦੀ। ਹਾਂ, ਹਾਈਜੀਨਿਕ ਜਿਹੜੀ ਗੱਲ ਹੈ ਉਹ ਅਲੱਗ ਗੱਲ ਹੈ, ਜਿਹੜੀ ਹਾਈਜੀਨ ਕੋਈ ਮਤਲਬ ਹੈ, ਸਾਹ ਤੋਂ ਬਿਮਾਰੀ ਪੈਦਾ ਹੁੰਦੀ ਹੈ ਜਾਂ ਮਤਲਬ ਹੈ ਕਿਸੇ ਨੂੰ ਕੋਈ ਬਿਮਾਰੀ ਹੈ ਉਹਦਾ
ਜੂਠਾ ਖਾਣਾ ਹੈ, ਹੱਥਾਂ ਨੂੰ ਆਪਾਂ ਧੋ ਕੇ ਲੈਣਾ, ਉਹ ਹਾਈਜੈਨਿਕ ਚੀਜ਼ ਹੈ। ਬਿਮਾਰੀਆਂ ਤੋਂ ਬਚਣ ਵਾਸਤੇ ਉਹ ਵੱਖਰੀ ਗੱਲ ਹੈ, ਧਾਰਮਿਕ ਚੀਜ਼ ਨਹੀਂ, ਉਹ ਸਰੀਰ ਨਾਲ ਸੰਬੰਧਿਤ ਗੱਲ ਹੈ। ਇਹਨੂੰ ਕਹਿ ਸਕਦੇ ਹਾਂ ਵੀ ਐਂ ਵੀ ਹੱਥ ਆਪਾਂ ਇਹ ਕਹਿੰਦੇ ਹੱਥ ਧੋਣੇ ਹੀ ਨਹੀਂ, ਇਹ ਵੀ ਗਲਤ ਹੈ। ਉਹਨੂੰ ਧਰ ਉਹ ਸੁੱਚ ਝੂਠ ਨਾ ਨਾ ਜੋੜੋ, ਪਿੰਡਾ ਧੋਣ ਨਾ ਜੋੜੋ, ਸੋਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਪਿੰਡਾ ਧੋਣਾ ਵਾਲਾ ਨਹੀਂ ਹੈ, ਪਰ ਉਹਨੂੰ ਸੋਚੇ ਨਾ ਮੰਨ ਲਓ ਵੀ ਸੁੱਚਾ ਹੋ ਗਿਆ, ਜਾਂ ਵੇ ਨਾ ਧੋਤੇ 'ਤੇ ਜੂਠਾ ਸੀ, ਫਿਰ ਜਿਹੜਾ ਸੁੱਚਾ ਬਾਣੀ ਕਹਿੰਦੀ ਹੈ ਉਹ ਤਾਂ ਫਿਰ ਸੁੱਚੇ ਦੀ ਲੋੜ ਹੀ ਨਹੀਂ ਰਹਿਣੀ ਸਾਨੂੰ। ਸੁੱਚ ਹੋਵੇ ਤਾਂ ਸੱਚ ਪਾਈਏ, ਮਨ ਸੱਚਾ ਮੁਖ ਸੱਚਾ ਸੋਏ, ਸੱਚ ਤਾਂ ਪਊਗਾ ਜੇ ਸੁੱਚ ਹੋਊ ਅੰਦਰ, ਹਿਰਦਾ ਸੁੱਚਾ ਹੋਊਗਾ, ਸੁੱਚ ਪਾਉਣ ਦੇ ਲਾਇਕ ਹੋਊਗਾ। ਜਿਵੇਂ ਦੁੱਧ ਪਾਉਂਦੇ ਹਾਂ ਪਹਿਲਾਂ ਭਾਂਡਾ ਸਾਫ਼ ਹੋਵੇ, ਸਾਫ਼ ਕੀਤਾ ਹੋਇਆ ਹੋਵੇ, ਮਾਂਜਿਆ ਹੋਇਆ ਹੋਵੇ, ਧੋਤਾ ਹੋਇਆ ਹੋਵੇ, ਫਿਰ ਦੁੱਧ ਪਾਈਦਾ। ਜੇ ਕਿਤੇ ਮਾੜੀ ਮੋਟੀ ਖਟਾਸ ਹੋਵੇ ਜਾਂ ਕੋਈ ਚੀਜ਼ ਹੋਵੇ ਦੁੱਧ ਖਰਾਬ ਹੋ ਜਾਊਗਾ। ਇਵੇਂ ਗੁਰਬਾਣੀ ਹੈ ਜਿਹੜੀ, ਸ਼ੁੱਧ ਹਿਰਦੇ 'ਚ ਪਾਈਏ ਤਾਂ ਇਹਦੇ ਅਰਥ ਹੋਰ ਨੇ, ਇਹਦੀ ਖੁਸ਼ਬੂ ਹੋਰ ਹੈ, ਇਹਦੇ 'ਚੋਂ ਪੂਰੇ ਦਾ ਪੂਰਾ ਮੱਖਣ ਨਿਕਲਦਾ, ਕੁਛ ਵੀ ਖਰਾਬ ਨਹੀਂ ਹੁੰਦਾ। ਅਸ਼ੁੱਧ ਹਿਰਦੇ ਚਲੀ ਜਾਵੇ ਇਹ 'ਚ ਵੀ ਕਰਿਆ ਹੀ ਆ, ਪੰਡਿਤ ਨੇ ਪੜ੍ਹੀ ਆ ਜਿਹੜਾ ਉਹ ਕਰਿਆ, ਸ਼ੁੱਧ ਹਿਰਦਾ ਨਹੀਂ ਸੀ ਪੰਡਿਤ ਦਾ, ਜਾਂ ਹਿਰਦੇ ਦੇ ਵਿੱਚ ਉਹਦੇ ਪਹਿਲਾਂ ਹੀ ਨਫ਼ਰਤ ਸੀ ਗੁਰਬਾਣੀ ਬਾਰੇ ਕਿ ਇਹਦੇ ਅਰਥ ਵਿਗਾੜਨੇ ਨੇ, ਇਹਦੇ ਤਾਂ ਖਿਲਾਫ਼ ਸੀ ਪੰਡਿਤ ਗੁਰਬਾਣੀ ਤੋਂ, ਕਹਿੰਦੇ ਸਾਡੀ ਮਤ ਦੇ ਖਿਲਾਫ਼ ਹੈ ਬਾਣੀ। ਉਹਨੇ ਨਹੀਂ ਦੇਖਿਆ ਵੀ ਇਹ ਸੱਚ ਹੈ ਝੂਠ ਹੈ, ਨਹੀਂ ਨਹੀਂ ਸਾਡੀ ਮਤ ਦੇ ਖਿਲਾਫ਼, ਸੱਚ ਝੂਠ ਗੱਲ ਅਲੱਗ ਹੈ, ਸੱਚਾ ਕੌਣ ਹੈ ਝੂਠਾ ਕੌਣ ਹੈ, ਕਹਿੰਦਾ ਨਹੀਂ ਸਾਡੇ ਵਿਰੁੱਧ ਹੈ ਦੋਈ ਪਾਰਟੀ ਦਾ ਬੰਦਾ, ਪਾਰਟੀ ਦੋਈ ਦਾ ਬੰਦਾ, ਸੱਚਾ ਝੂਠੇ ਦਾ ਤਾਂ ਮਤਲਬ ਹੀ ਨਹੀਂ ਰਹਿ ਜਾਂਦਾ, ਫਿਰ ਤਾਂ ਇਮਾਨਦਾਰੀ ਹੋ ਗਈ ਸੱਚੇ ਝੂਠੇ ਵਾਲੀ ਗੱਲ। ਧੜਾ ਦੇਖਿਆ ਉੱਥੇ ਤਾਂ ਸਾਡੇ ਧੜੇ ਤੋਂ ਖਿਲਾਫ਼ ਹੈ ਬਾਣੀ ਦੂਜੇ ਧੜੇ ਦੀ, ਇਹਨੂੰ ਵਿਗਾੜ ਆਪਣੇ ਧੜੇ 'ਚ ਕਿਵੇਂ ਰਲਾਉਣਾ, ਅਰਥ ਬਦਲ ਲਿਆ ਹੋਰ ਕੀ, ਉਹੀ ਅਰਥ ਅਸੀਂ ਲਈ ਜਾਂਦੇ ਹਾਂ। ਔਰ ਉਹ ਚੰਗੀ ਸੀ ਬਾਹਮਣ ਦੇ ਕੀਤੇ ਅਰਥ ਨੂੰ ਅਗਰ ਸਰ, ਨਾਲੇ ਗੁਰਦੁਆਰੇ 'ਚ ਭੀੜੇ ਨਹੀਂ ਸੀ ਹੋਣੀ ਪਹਿਲਾਂ, ਜੇ ਇਹਦੇ ਅਰਥ ਨਾ ਬਦਲਦੇ ਭੀੜ ਨਹੀਂ ਸੀ ਹੋਣੀ। ਜੇ ਮਾਲਕ ਪੰਡਿਤ ਗਏ ਪਾਛੇ ਪੜੀ ਵੀਰ, ਉਹ ਕਬੀਰ ਦਾ ਸ਼ਲੋਕ ਲੈ ਕੇ ਹੀ ਉਹਦੇ ਦੂਏ ਅਰਥ ਕਰ ਲਏ ਵੀ ਭੀੜ ਜਿਟਾਉਣ ਵਾਸਤੇ ਆਹ ਕੁਛ ਕਰੋ, ਗੁਰਬਾਣੀ ਦੇ ਸ਼ਲੋਕ ਦਾ ਹੀ ਮਿਸਯੂਜ ਕਰ ਲਿਆ। ਜੇ ਮਾਲਕ ਪੰਡਿਤ ਗਏ ਸਾਰੀ ਭੀੜ ਪਿੱਛੇ ਹੋਦੀ, ਉਹਦੇ ਵੀਰ ਹੈ ਵੀਰ ਪਿੱਛੇ ਹੋਦੀ, ਸਾਰੇ ਵੀਰ ਵੀਰਾਂ ਕੱਤ ਕੇ ਸਾਰੇ ਪਿੱਛੇ ਮੰਨਣ ਲੱਗ ਗਏ, ਬਾਹਮਣ ਗੁਰੂ ਜਗਤ ਕਾ ਬਣ ਗਿਆ। ਜੇ ਜਗਤ ਕਾ ਗੁਰੂ ਇਹਨੂੰ ਬਣਾਉਣਾ ਤਾਂ ਇਹਦੇ 'ਤੇ ਝੂਠ ਰਲਾ ਦਿਓ, ਇਹ 'ਚ ਸੱਚ ਮਗਰ ਨਹੀਂ ਦੱਸਣ ਚੱਲਣਾ, ਸੱਚ ਤਾਂ ਇੱਥੋਂ ਕੱਢਿਆ ਬਾਹਰ ਬੈਠਾ, ਸੱਚਖੰਡ ਅਲੱਗ ਹੈ, ਇੱਥੇ ਨਹੀਂ ਬਣ ਦਿੰਦੇ, ਇਹਨਾਂ ਨੂੰ ਬਰਦਾਸ਼ਤ ਨਹੀਂ ਹੈ ਸੱਚ ਹੈ ਲੋਕਾਂ ਨੂੰ। ਜੇ ਸੱਚ ਬਰਦਾਸ਼ਤ ਹੁੰਦਾ ਸੱਚਖੰਡ ਛੱਡ ਕੇ ਕਾਹਦੇ ਆਉਂਦੇ, ਇਹ ਕਹਿੰਦੇ ਸੱਚਖੰਡ ਛੱਡਣਾ ਮਨਜ਼ੂਰ ਹੈ ਪਰ ਸੱਚ ਬਰਦਾਸ਼ਤ ਨਹੀਂ। ਜਿਹੜਾ ਸੱਚਖੰਡ ਛੱਡਿਆ ਏ ਸੱਚ ਬਰਦਾਸ਼ਤ ਨਹੀਂ ਸੀ, ਇੱਥੇ ਸੱਚ ਬਰਦਾਸ਼ਤ ਕਰ ਲੈਣਗੇ ਉਹ ਸੌਖਾ ਹੀ, ਇੱਥੇ ਤਾਂ ਸੱਚ ਉਹ ਬਰਦਾਸ਼ਤ ਕਰੂ ਜਿਹੜਾ ਦੁਖੀ ਹੋ ਜੂ ਇੱਥੇ ਬਹੁਤ ਜ਼ਿਆਦਾ ਸੰਸਾਰ 'ਚ, ਜਿਹਦਾ ਇਲਾਜ ਕੋਈ ਨਹੀਂ ਹੈ ਉਹ ਕਹੂ ਮੈਨੂੰ ਕੁਛ ਵੀ ਹੋ ਜਾਵੇ ਇੱਥੋਂ ਕੱਢੋ, ਜੋ ਮਰਜ਼ੀ ਮਨਾ ਲਓ ਮੈਨੂੰ ਜੇਲ੍ਹ 'ਚੋਂ ਕੱਢੋ ਬਾਹਰ, ਸਾਰੀਆਂ ਸ਼ਰਤਾਂ ਵਾਧੂ ਮੰਨਦਾ, ਜਿੰਨੀਆਂ ਮੈਂ ਅੱਗੇ ਨਹੀਂ ਸੀ ਨਾ ਸ਼ਰਤਾਂ ਮੰਨਦਾ ਉਦੋਂ 10 ਵਾਧੂ ਲਾ ਲਓ ਮੇਰੇ 'ਤੇ ਜਿੰਨੀਆਂ ਮਰਜ਼ੀ ਸ਼ਰਤਾਂ, ਪਰ ਮੈਨੂੰ ਜੇਲ੍ਹ 'ਚੋਂ ਕੱਢੋ। ਅੱਜ ਦਾ ਜੀ ਲੱਗਿਆ ਜੇਲ੍ਹ 'ਚ, ਕਹਿੰਦਾ ਪੱਖੇ ਤਾਂ ਲਾ ਤੇ ਏਸੀ ਲਾ ਦੇ ਜੇਲ੍ਹ 'ਚ, ਫਿਰ ਘਰ ਕੀ ਕਰਨ ਜਾਣਾ, ਘਰ ਬਿੱਲ ਦੇਣਾ ਪਊ, ਇੱਥੇ ਬਿੱਲ ਸਰਕਾਰੀ ਹੈ, ਉਹ ਬਿਜਲੀ ਦੇ ਬਿੱਲ ਦਾ ਫਰਕ ਹੋਊ, ਏਸੀ ਦਾ ਹੋਊਗਾ, ਦਾਲ ਇੱਥੇ ਸਰਕਾਰੀ ਹੈ, ਰੋਟੀ ਸਰਕਾਰੀ ਹੈ, ਘਰ ਕੀ ਲੈਣੇ ਜਾ ਕੇ,
ਸਾਨੂੰ ਮੁੜਦਾਰੀ ਮਿਲੀ ਹੋਈ ਆ ਉੱਥੇ, ਫਿਰ ਕੀ ਲੈਣਾ? ਜੇ ਨਹੀਂ ਮਿਲੀ ਤਾਂ ਕੋਸ਼ਿਸ਼ ਕਰ ਲਓ, ਨੰਬਰਦਾਰੀ ਲੈ ਲਓ, ਨੰਬਰਦਾਰੀ ਨੂੰ ਭੱਜਣਾ ਕਰ ਨਹੀਂ ਰਹੇ ਸਾਰੇ। ਹਾਂਜੀ, ਜਿਨ ਸੇਵਿਆ ਤਿੰਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ। ਜਿਨ ਸੇਵਿਆ ਐਸਾ ਹਰ ਤਿੰਨ ਪਾਇਆ ਮਾਨ, ਜਿਹਨਾਂ ਨੇ ਸੇਵਿਆ ਉਹਨਾਂ ਨੇ ਤਾਂ ਮਾਨ ਪਾਇਆ। ਇਹ ਗੁਰਦੁਆਰੇ ਸੇਵਾ ਕਰਨ ਵਾਲੇ ਨੂੰ ਕਿਸੇ ਨੂੰ ਮਾਣ ਮਿਲਿਆ? ਕਿਉਂ ਨਹੀਂ ਮਿਲਿਆ? ਕਿਉਂ ਨਹੀਂ ਮਿਲਿਆ? ਹਜ਼ੂਰ ਸਾਹਿਬ ਕਿੰਨੀ ਚਿਰ ਸੇਵਾ ਕੀਤੀ ਉਹਨੇ ਮੋਨੀ ਨੇ, ਕੀ ਮਾਣ ਮਿਲਿਆ ਉਹਨੂੰ? ਕਿਉਂ ਨਹੀਂ ਮਿਲਿਆ? ਜਵਾਬ ਕੀ ਹੈ? ਗੁਰਬਾਣੀ ਕਹਿੰਦੇ ਜਿਨ ਸੇਵਿਆ ਇਹੜੇ ਸੇਵਾ ਕਰਦੇ ਉਹਨਾਂ ਨੂੰ ਮਾਣ ਕਿਉਂ ਨਹੀਂ ਮਿਲਿਆ? ਕਿਸੇ ਨੂੰ ਦਰਗਾਹ 'ਚ ਮਿਲ ਲਿਆ ਮਾਣ, ਸੰਸਾਰ ਦੇ ਮਾਣ ਨੂੰ ਕੋਈ ਨਹੀਂ ਪੁੱਛਦਾ। ਮਾਣ ਉਹ ਚੀਜ਼ ਦਾ ਉਹਨੂੰ ਗੁਰੂ ਦੀ ਮੱਤ ਦੀ ਸੋਝੀ ਆ ਜਾਣੀ ਹੈ, ਇੱਦਾਂ ਬੜਾ ਮਾਣ ਹੋਰ ਕੋਈ ਨਹੀਂ। ਮਨ ਤਾਂ ਉਹਨੂੰ ਹੈ ਪ੍ਰਾਪਤ ਜਿਹਨੂੰ ਮੱਤ ਹੈ, ਜਿਹਦੇ ਕੋਲ ਉਹਦੀ ਐਂਟਰੀ ਹੈ, ਐਂਟਰੀ ਉਹਦੀ ਹੈ ਜਿਹਦੀ ਮੱਤ ਸਹੀ ਹੈ। ਮਾਣ ਕਿਉਂ ਨਹੀਂ ਮਿਲਿਆ ਕਿਸੇ ਨੂੰ? ਜੇ ਤੁਹਾਡੇ ਵਾਲੀ ਸੇਵਾ ਸੇਵਾ ਹੈ, ਕਾਰ ਸੇਵਾ ਵਾਲਿਆਂ ਦੀ ਸੇਵਾ, ਦੱਸੋ ਕਿਹਨੂੰ ਮਾਣ ਮਿਲਿਆ? ਸੰਸਾਰੀ ਮਾਣ ਨੂੰ ਮਾਣ ਨਹੀਂ ਮੰਨਦੀ। ਸੰਸਾਰੀ ਮਾਣ ਰਾਜਿਆਂ ਕੋਲ ਬਹੁਤ ਹੈ, ਸੰਸਾਰੀ ਧਨ ਰਾਜਿਆਂ ਕੋਲ ਬਹੁਤ ਹੈ। ਅਮਰੀਕਾ ਕੋਲ ਬਥੇਰਾ ਸੋਨਾ ਪਿਆ, ਕੋਈ ਖਾਸ ਗੱਲ ਨਹੀਂ ਹੈ। ਦਰਗਾਹ 'ਚੋਂ ਮਾਣ ਜਿਹੜਾ ਮਿਲਿਆ, ਉਹ ਮਾਣ ਮਿਲਿਆ ਭਗਤਾਂ ਨੂੰ। ਭਗਤਾਂ ਵਾਲੀ ਅਵਸਥਾ ਕਿਉਂ ਨਹੀਂ ਕਿਸੇ ਦੀ ਹੋਈ? ਮਾਣ ਦਾ ਮਤਲਬ ਹੈ ਅਵਸਥਾ ਪ੍ਰਾਪਤ ਹੋ ਜਾਏ। ਨਾਨਕ ਨੂੰ ਮਾਣ ਮਿਲਿਆ ਦਰਗਾਹ 'ਚੋਂ, ਕਬੀਰ ਨੂੰ ਮਾਣ ਮਿਲਿਆ, ਰਵਿਦਾਸ ਨੂੰ ਮਾਣ ਮਿਲਿਆ, ਤਰਲੋਚਨ ਨੂੰ ਮਾਣ ਮਿਲਿਆ, ਸਾਰਿਆਂ ਨੂੰ ਮਾਣ ਮਿਲਿਆ, ਸੁੰਦਰ ਨੂੰ ਮਿਲਿਆ ਮਾਣ, ਸੱਤੇ ਬਲਵੰਡ ਨੂੰ ਮਾਣ ਮਿਲ ਗਿਆ, ਦੇਖੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ। ਭੱਟਾਂ ਨੂੰ ਮਾਣ ਮਿਲਿਆ, ਦਰਜ ਹੈ। ਜਿਹਨੇ ਸੇਵਿਆ ਉਹਨੂੰ, ਬਾਬੇ ਬੁੱਢੇ ਨੂੰ ਵੀ ਮਾਣ ਮਿਲਿਆ ਹੈ, ਭਾਈ ਮਨੀ ਸਿੰਘ ਨੂੰ ਮਾਣ ਮਿਲਿਆ ਹੈ, ਬਾਣੀ ਨਹੀਂ ਦਰਜ ਹੈ ਨਾ ਸਹੀ। ਭਾਈ ਗੁਰਦਾਸ ਨੂੰ ਮਾਣ ਮਿਲਿਆ ਹੋਇਆ, ਭਾਈ ਦੀ ਪਦਵੀ ਹੈ ਉਹਨੂੰ, ਪਰ ਇਹ ਬਾਰਾਂ ਨਹੀਂ ਉਹਦੀਆਂ ਹਨ, ਇਹ ਇਹ ਉਹਦੇ ਨਾਂ 'ਤੇ ਰਚੀਆਂ ਹੋਈਆਂ, ਇਹ ਬਾਰਾਂ ਨਹੀਂ ਉਹਦੀਆਂ ਹਨ। ਉਹਨੂੰ ਸਮਝ ਸੀ ਗੁਰਬਾਣੀ ਦੀ ਕੀ ਹੈ, ਇਹ ਤਾਂ ਕਿਸੇ ਬੇਸਮਝਦੀ, ਉਹ ਤਾਂ ਨਾਂ ਵਰਤਿਆ ਹੋਇਆ ਤਾਂ ਕਿ ਸਿੱਖ ਬੋਲਣ, ਕਿਉਂਕਿ ਉਹਦਾ ਸਤਿਕਾਰ ਸੀ, ਸਤਿਕਾਰ ਯੋਗ ਆਦਮੀ ਦਾ। ਭਾਈ ਮਨੀ ਸਿੰਘ ਦੇ ਟੀਕੇ ਲਿਖੇ ਹੋਏ ਨੇ ਨਾਂ 'ਤੇ ਕਿ ਸਿੱਖ ਬੋਲਣਗੇ ਨਹੀਂ, ਉਲਟੇਰਾ ਪਾਉਣ ਵਾਸਤੇ। ਉਹ ਗੱਲ ਅਲੱਗ ਹੈ, ਕਿਸੇ ਨੂੰ ਅਕਾਲੀ ਫੂਲਾ ਸਿੰਘ ਨੂੰ ਮਾਣ ਹੈ ਕਿਸੇ ਨੂੰ? ਕਿਉਂ ਨਹੀਂ ਹੈ? ਕਿਉਂ ਨਹੀਂ ਹੈ? ਅਪਮਾਨਿਤ ਹੋ ਗਏ ਕਿਉਂ ਮਰੇ ਨੇ ਸਾਰੇ? ਰਣਜੀਤ ਸਿੰਘ ਨੂੰ ਕੋਈ ਮਾਣ ਨਹੀਂ, ਕਿਸੇ ਮਿਸਲਦਾਰ ਨੂੰ ਕੋਈ ਮਾਣ ਨਹੀਂ, ਕਿਸੇ ਰਾਜੇ ਨੂੰ ਕੋਈ ਮਾਣ ਨਹੀਂ। ਅਤੇ ਰਾਜੇ ਨੂੰ ਮਾਣ ਨਹੀਂ ਹੈ ਤਾਂ ਫਿਰ ਮਾਣ ਕਿਹਨੂੰ ਹੋਊਗਾ? ਰਾਜ ਬਣਾ ਤਾਂ ਧਰਮ ਨਹੀਂ ਚੱਲਦਾ, ਰਾਜੇ ਨੂੰ ਮਾਣ ਕੋਈ ਨਹੀਂ ਅਤੇ ਧਰਮ ਕਿਵੇਂ ਚਲਾ ਦੂ? ਉਹ ਸੇਵਾ ਕਰਨ ਵਾਲਿਆਂ ਨੂੰ ਮਾਣ ਨਹੀਂ, ਰਾਜ ਕਰਨ ਵਾਲਿਆਂ ਨੂੰ ਮਾਣ ਨਹੀਂ, ਮਾਣ ਕਿਵੇਂ ਮਿਲੂਗਾ, ਕਿੱਥੋਂ ਮਿਲੂਗਾ? ਗੁਰਬਾਣੀ ਕਹਿੰਦੇ ਜਿਹਨ ਸੇਵਿਆ ਤਿੰਨ ਪਾਇਆ ਮਾਣ, ਇਹਦਾ ਮਤਲਬ ਸੇਵਾ ਨਹੀਂ ਹੈ ਜਿਹੜੀ ਸੇਵਾ ਕਰਦੇ ਨੇ, ਗੁਰਬਾਣੀ ਅਨੁਸਾਰ ਸੇਵਾ ਨਹੀਂ ਹੈ। ਗੁਰਬਾਣੀ ਅਨੁਸਾਰ ਸੇਵਾ ਕੀ ਹੈ? ਗੁਰ ਕੀ ਸੇਵਾ ਸ਼ਬਦ ਵਿਚਾਰ, ਸ਼ਬਦ ਵਿਚਾਰ ਨਹੀਂ ਕੀਤਾ ਹੈ, ਸ਼ਬਦ ਵਿਚਾਰ 'ਚੋਂ ਗੁਰਬਾਣੀ ਦੀ ਸੋਝੀ ਆਉਣੀ ਸੀ, ਉਹ ਨਹੀਂ ਆਈ। ਸ਼ਬਦ ਵਿਚਾਰ ਸੇਵਾ ਹੈ, ਤੁਸੀਂ ਤਾਂ ਸੇਵਾ ਬੰਦੀ ਹੋ ਨਹੀਂ ਬਣੀ। ਹੱਥ ਪੈਰ ਕਰ ਕੰਮ, ਸਭ ਤਾਂ ਕੰਮ ਕਰਦੇ ਨੇ, ਸੇਵਾ ਨਹੀਂ ਹੈ ਇਹ, ਕੰਮ ਹੈ ਸੇਵਾ ਨਹੀਂ ਹੈ, ਕੰਮ ਨੂੰ ਸੇਵਾ ਕਹੀ ਜਾਂਦੇ ਨੇ। ਸੇਵਾ ਕੁਛ ਹੋਰ ਚੀਜ਼ ਹੈ, ਕੰਮ ਕੁਛ ਹੋਰ ਚੀਜ਼ ਹੈ। ਸੇਵਾ ਗੁਰ ਕੀ ਹੁੰਦੀ ਹੈ? ਸੇਵਾ ਦੇ ਨਾਲ ਗਿਆਨ ਪ੍ਰਾਪਤ ਹੁੰਦਾ, ਗਿਆਨ ਮਿਲਦਾ, ਸੇਵਾ ਦਾ ਫਲ ਮਿਲਦਾ, ਸੇਵਾ ਦਾ ਫਲ ਮਿਲਦਾ,
ਇੱਕ ਤਿਲ ਨਹੀਂ ਭੰਨਾ ਕੱਲ ਤੁਹਾਡੀ ਘਾਲ ਜਿਹੜੀ ਸੇਵਾ ਹੈ ਉਹ ਇੱਕ ਤਿਲ ਜਿੰਨੀ ਵੀ ਨਹੀਂ ਭੰਨਣੀ ਉਹਨੇ ਉਹਦਾ ਕੁਛ ਦੇਣਾ ਹੈ ਕੀ ਦੇਣਾ ਬ੍ਰਹਮ ਗਿਆਨੀ ਕਾ ਭੋਜਨ ਗਿਆਨ ਗਿਆਨ ਦੇਣਾ ਸੇਵਾ ਤਾਂ ਉਹ ਸੀ ਸੇਵਾ ਸੀ ਆਪ ਜਪਾ ਆਪਣਾ ਨਾਮ ਜਪਾਵਾ ਇਹ ਸੇਵਾ ਸੀ ਉਹ ਕਿਹਨੇ ਕੀਤਾ ਜਿਹੜਾ ਨਾਮ ਜਪਾਉਂਦਾ ਤੁਸੀਂ ਤਾਂ ਨਾਮ ਹੀ ਨਹੀਂ ਹੈ ਗੁਰਬਾਣੀ ਤੁਹਾਨੂੰ ਮੰਨਦੀ ਨਹੀਂ ਉਹ ਤਾਂ ਮਨਮੁੱਖਾਂ ਵਾਲਾ ਨਾਮ ਹੈ ਤੁਸੀਂ ਜਾਣ ਉਹ ਤਾਂ ਗੱਦਾਰੀ ਕੀਤੀ ਹੈ ਤੁਸੀਂ ਗੁਰੂ ਨਾਲ ਕਰਦੇ ਹੋ ਗੁਰੂ ਨਾਲ ਗੱਦਾਰੀ ਕਹਿੰਦੇ ਸੇਵਾ ਕਰਦੇ ਹੋ ਜਿਨ ਸੇਵਿਆ ਤਿਨ ਪਾਇਆ ਮਾਣ ਨਾਨਕ ਗਾਵਿਆ ਗੁਣੀ ਨਿਧਾਨ ਗੁਣੀ ਨਿਧਾਨ ਹੈ ਗੁਣਾਂ ਦਾ ਖਜ਼ਾਨਾ ਉਹਦੇ ਗੁਣ ਗਾਉਣੇ ਚਾਹੀਦੇ ਨੇ ਇਹ ਸੇਵਾ ਗੁਣ ਗਾਉਣੇ ਚਾਹੀਦੇ ਨੇ ਗੁਣ ਵਿਚਾਰਨੇ ਚਾਹੀਦੇ ਨੇ ਸੇਵਾ ਸੇਵਾ ਕੀਤੀ ਨਾਨਕ ਨੇ ਸੇਵਾ ਕੀਤੀ ਕਬੀਰ ਨੇ ਸੇਵਾ ਹੀ ਦੇ ਕੇ ਫਲ ਸੇਵਾ ਤੋਂ ਗਿਆਨ ਫਲ ਮਿਲਦਾ ਗਿਆਨ ਤੋਂ ਬੜਾ ਕੋਈ ਫਲ ਨਹੀਂ ਹੈ ਨਾਨਕ ਗੁਰ ਸੰਤੋਖ ਰੁੱਖ ਧਰਮ ਫੁੱਲ ਫਲ ਗਿਆ ਧਰਮ ਤਾਂ ਫੁੱਲ ਹੈ ਫਲ ਗਿਆਨ ਫੁੱਲ ਹੈ ਗੁਰਬਾਣੀ ਫੁੱਲ ਹੈ ਅੱਖਰ ਫੁੱਲ ਨੇ ਇਹਦੇ ਵਿੱਚੋਂ ਹੀ ਫਲ ਲੱਗਣਾ ਇਸੇ ਨੂੰ ਫਲ ਇੱਥੇ ਹੀ ਬਣਨਾ ਫਲ ਇਹ ਫੁੱਲ ਹੈ ਨਿਸ਼ਾਨੀ ਹੈ ਵੀ ਇੱਥੇ ਫਲ ਹੈ ਫੁੱਲ ਨਿਸ਼ਾਨੀ ਹੁੰਦੀ ਹੈ ਇੱਥੇ ਫਲ ਹੈ ਸਾਰੀ ਵੇਲ ਪਈ ਹੁੰਦੀ ਹੈ ਫਲ ਕਿੱਥੇ ਹੁੰਦਾ ਫੁੱਲ ਵਾਲੀ ਜਗ੍ਹਾ ਹੁੰਦਾ ਫਲ ਜਾਂ ਟਾਰਗੇਟ ਫੁੱਲ 'ਤੇ ਡਿੱਗ ਜੂ ਫਲ ਉਹਦੇ ਵਿੱਚੋਂ ਮਿਲੂਗਾ ਸਾਰਾ ਟਾਰਗੇਟ ਗੁਰਬਾਣੀ ਹੋਣਾ ਚਾਹੀਦਾ ਸੀ ਫੁੱਲ 'ਤੇ ਹੀ ਧਿਆਨ ਸਾਰਾ ਕੇਂਦਰਿਤ ਹੋਣਾ ਚਾਹੀਦਾ ਸੀ ਸਾਰੀ ਵੇਲ 'ਤੇ ਆਪਾਂ ਨੇ ਕੀ ਲੈਣਾ ਇਹ ਵੇਲ ਨਾਲ ਜੁੜ ਕੇ ਫੁੱਲ ਛੱਡਤਾ ਵੇਲ ਨਾਲ ਜੁੜ ਗਏ ਸਾਰੀਆਂ ਫੁੱਲ ਤਾਂ ਛੱਡਦਾ ਤੁਸੀਂ ਫੁੱਲ 'ਤੇ ਟਾਰਗੇਟ ਰੱਖਣਾ ਸੀ ਗੁਰਬਾਣੀ ਫੁੱਲ ਹੈ ਉਹਦੇ ਨਾਲ ਜੁੜਨਾ ਸੀ ਉੱਥੇ ਜੁੜੇ ਨਹੀਂ ਉਹ 'ਚੋਂ ਗਿਆਨ ਫਲ ਮਿਲਣਾ ਸੀ ਕਰਨ ਲੱਗੇ ਹੋਰ ਕੁਛ ਉੱਥੋਂ ਕੀ ਲੱਭਣਾ ਸੀ ਤੁਹਾਨੂੰ ਕੀ ਲੱਭਣਾ ਸੀ ਗੁਰਦੁਆਰੇ ਬਣਾਏ ਕਾਰ ਸੇਵਾ ਧੜੇਬੰਦੀ ਹੋਈ ਕਾਰ ਸੇਵਾ ਵਾਲਿਆਂ ਦੀ ਧੜੇਬੰਦੀ ਹੈ ਕਾਹਦੀ ਹੈ ਪੈਸਿਆਂ ਕਰਕੇ ਪੈਸੇ ਨੇ ਉੱਥੇ ਵੀ ਜਿੱਥੇ ਪੈਸਾ ਉਹ ਧੜੇਬੰਦੀ ਹੋਊ ਕਰਪਸ਼ਨ ਹੋਊ ਗੁੜ ਹੋਊ ਮੱਖੀਆਂ ਬੈਠਣਗੀਆਂ ਸ਼੍ਰੋਮਣੀ ਕਮੇਟੀ ਧੜੇਬੰਦੀ ਹੈ ਗੋਲਕਾ ਥੱਲੇ ਮੁਲਾਜ਼ਮਾਂ ਦੀ ਵੀ ਧੜੇਬੰਦੀ ਹੈ ਸ਼ਾਸਤਰੀ ਪਾਰਟੀ ਹੈ ਉੱਥੇ ਧੜੇਬੰਦੀ ਹੈ ਬਾਕੀ ਛੱਡੋ ਆਪਾਂ ਤਾਂ ਉਹ ਸਿਆਸੀ ਪਾਰਟੀ ਦੀ ਗੱਲ ਕਰਦੇ ਹਾਂ ਜਿਹੜੀ ਸਿੱਖਾਂ ਦੀ ਹੈ ਜਿਹੜੀ ਪੰਥ ਦੀ ਹੈ ਉਹ 'ਚ ਕਾਹਦੇ ਧੜੇਬੰਦੀ ਹੈ ਗੁਰੂ ਨੇ ਇੱਕ ਧੜੇ 'ਤੇ ਸ਼ਬਦ ਰੱਖਿਆ ਸਾਡਾ ਧੜਾ ਸੱਚ ਨਾਲ ਹੈ ਕਿਸੇ ਨਾਲ ਨਹੀਂ ਹੈ ਇਹਨਾਂ ਦਾ ਸੱਚ ਨਾਲ ਧੜਾ ਕਿਉਂ ਨਹੀਂ ਹੈ ਜੇ ਸੱਚ ਨਾਲ ਨਹੀਂ ਧੜਾ ਫਿਰ ਕਿਹਦੇ ਨਾਲ ਹੈ ਕਿਸੇ ਦਾ ਧੜਾ ਜਵਾਈ ਨਾਲ ਹੋਊ ਕਿਸੇ ਦਾ ਕਿਸੇ ਨਾਲ ਹੋਊ ਆਇਆ ਨਾ ਪੂਰਾ ਸ਼ਬਦ ਸਾਡਾ ਧੜਾ ਕਹਿੰਦੇ ਸੱਚ ਨਾਲ ਹੈ ਗੁਰੂ ਕਹਿੰਦੇ ਅਤੇ ਇਹ ਸਿੱਖਾਂ ਦਾ ਧੜਾ ਸੱਚ ਨਾਲ ਹੈ ਹੋਰ ਕਿਸੇ ਨਾਲ ਕਿ ਜਵਾਈ ਨਾਲ ਹੈ ਇਹ ਸਾਲੇ ਪੜੋਈਏ ਦਾ ਧੜਾ ਇਹ ਰਿਸ਼ਤੇਦਾਰਾਂ ਨਾਲ ਹੈ ਚਾਚੇ ਤਾਏ ਦਾ ਧੜਾ ਇਹ ਤਾਂ ਧੜਾ ਹੈ ਨਹੀਂ ਗੁਰਬਾਣੀ ਨਿੰਦਿਆ ਕੀਤੀ ਹੈ ਧੜੇ ਦੀ ਤਾਂ ਸੱਚ ਵਾਲਾ ਧੜਾ ਕਿੱਥੇ ਗਿਆ ਮਨਮੁੱਖਾਂ ਦੇ ਧੜੇ ਨੇ ਤੁਸੀਂ ਸਿੱਖ ਮਨਮੁੱਖ ਹੁੰਦਾ ਮਨਮੁੱਖ ਤਾਂ ਸਿੱਖੀ ਵਿਰੋਧੀ ਹੈ ਸਿੱਖੀ ਜੇ ਕੋਈ ਵਿਰੋਧੀ ਆਦਮੀ ਹੈ ਜਿਹਦੀ ਨਿੰਦਿਆ ਕੀਤੀ ਗਈ ਹੈ ਉਹਨੂੰ ਮਨਮੁੱਖ ਕਹਿ ਕੇ ਕੀਤੀ ਗਈ ਹੈ ਇੱਕ ਗੁਰਮੁਖ ਹੈ ਇੱਕ ਮਨਮੁੱਖ ਹੈ ਦੋਹਾਂ ਦੀ ਗੱਲ ਚੱਲਦੀ ਹੈ ਮਨਮੁੱਖਾਂ ਦੇ ਧੜੇ ਅੱਡ ਹੁੰਦੇ ਨੇ ਗੁਰਮੁਖਾਂ ਦੇ ਅੱਡ ਹੁੰਦੇ ਨੇ ਸਿੱਖਾਂ ਦੇ ਅੱਡ ਹੁੰਦੇ ਨੇ ਉਹ ਗੱਲਾਂ ਸਾਰੀਆਂ ਮਨਮੁੱਖਾਂ ਵਾਲੀਆਂ ਨੇ ਕਹਿੰਦੇ ਅਸੀਂ ਸਿੱਖਾਂ ਮਨਮੁੱਖਾਂ ਆਵੜੇ ਮਨਮੁੱਖਾਂ ਨੇ ਕਬਜ਼ਾ ਕਰ ਲਿਆ ਸਿੱਖੀ 'ਤੇ ਆਪਣੀ ਮਰਜ਼ੀ ਮਨਮੁੱਖਾਂ ਵਾਲੀ ਚਲਾ ਰਹੇ ਹੋ ਮਨਮੁੱਖ ਸਿੱਖੀ ਕਿੱਥੇ ਹੈ ਮਨਮੁੱਖਤਾ ਹੀ ਹੈ ਫਿਰ ਕਹਿੰਦੇ ਸੇਵਾ ਸੇਵਾ ਕਾਹਦੀ ਹੈ ਸੇਵਾ ਹੁੰਦੀ ਤਾਂ ਮਾਣ ਹੁੰਦਾ ਜਿਨ ਸੇਵਾ ਤਨ ਪਾਇਆ ਮਾਣ
ਧੜੇਬੰਦੀ ਚੋਂ ਕੀ ਨਿਕਲਣਾ ਸੀ, ਜੋ ਨਿਕਲਿਆ ਆਹ ਲੜਾਈਆਂ ਪੜ੍ਹਾਈਆਂ ਇਹੀ ਨਿਕਲਣਾ ਸੀ, ਹੋਰ ਕੀ ਨਿਕਲਣਾ ਸੀ? ਇੱਕ ਦੂਏ ਦੀ ਨਿੰਦਿਆ, ਇੱਕ ਦੂਏ ਨੂੰ ਬੁਰਾ ਭਲਾ ਕਹਿਣਾ, ਪੱਗੋ ਲੱਥੀ ਹੋਣਾ, ਮਾਰ ਬੁਰਾਈ, ਕੁੱਟਮਾਰ ਕਰਨੀ ਇੱਕ ਦੂਏ ਦੇ, ਜਿਵੇਂ ਮਾਨ ਨੂੰ ਕੁੱਟਿਆ ਸੀ ਉੱਥੇ, ਇਹੀ ਹੋਣਾ ਸੀ, ਇਹੀ ਹੋ ਰਿਹਾ। ਪਹਿਲਾਂ ਅਣਜੀਤ ਸਿੰਘ ਦੇ ਰਾਸ਼ ਵੀ ਇਹੀ ਕੁਛ ਹੋਇਆ ਸੀ, ਇਹ ਰਸਤਾ ਇਹ ਕੁਛ ਵਾਲਾ ਹੀ ਹੈ, ਇਸ ਰਸਤੇ 'ਚ ਹੋਰ ਕੁਛ ਨਹੀਂ ਹੈ। ਜਿੱਥੇ ਮਾਇਆ ਆਜੂਗੀ ਇਹ ਇਹੀ ਕੁਛ ਹੋਊਗਾ, ਜਿੱਥੇ ਮਾਇਆ ਦਾ ਪ੍ਰਭਾਵ ਕਬੂਲ ਕਰ ਲਿਆ ਨਾ ਸਿੱਖਾਂ ਨੇ, ਇਹੀ ਕੁਛ ਹੋਊਗਾ। ਗੁਰੂ ਘਰ 'ਚ ਵੀ ਜਿਹੜਾ ਕਲੇਸ਼ ਰਿਹਾ ਮਾਇਆ ਕਰਕੇ ਰਿਹਾ, ਉਹ ਮਾਇਆ ਛੱਡ ਕੇ ਚਲੇ ਜਾਂਦੇ ਸੀ, ਜਿਹੜਾ ਮਨਮੁੱਖ ਹੁੰਦਾ ਸੀ ਉਹਨੂੰ ਮਾਇਆ ਦੇ ਦਿੰਦੇ ਵੀ ਤੂੰ ਲੈ ਲੈ ਭਾਈ ਮਾਇਆ, ਲੜੇ ਨਹੀਂ, ਪਰ ਪੰਜੇ ਪਾਤਸ਼ਾਹ ਲੜੇ ਨਹੀਂ, ਮੂੰਹ ਬੋਲ ਕਬੋਲ ਨਹੀਂ ਬੋਲੇ, ਚੁੱਪ ਕਰਕੇ ਅੰਮ੍ਰਿਤਸਰ ਛੱਡ ਕੇ ਪਰੇ ਹੋ, ਝਗੜੇ 'ਚ ਨਹੀਂ ਪਏ। ਪ੍ਰਿਥੀ ਚੰਦ ਚਾਹੁੰਦਾ ਸੀ ਝਗੜੇ 'ਚ ਪੈਣਾ, ਨਹੀਂ ਪਏ, ਪਾਸੇ ਹੋ। ਸੰਗਤ ਉੱਥੇ ਜਾਣ ਲੱਗ ਗਈ, ਸੰਗਤ ਨਾਲ ਸੀ ਸਭ ਕੁਛ, ਉਹਨਾਂ ਦੀ ਡਿਊਟੀ ਸੀ ਸੰਗਤ ਨੂੰ ਉਪਦੇਸ਼ ਕਰਨਾ, ਉਹਨਾਂ ਦਾ ਕੰਮ ਉਪਦੇਸ਼ ਕਰਨਾ ਸੀ, ਹੋਰ ਕੰਮ ਨਹੀਂ ਸੀ ਉਹਨਾਂ ਦਾ ਕੋਈ। ਸਿੱਖਾਂ ਦਾ ਕੰਮ ਵੀ ਉਪਦੇਸ਼ ਕਰਨਾ ਹੀ ਹੈ, ਇਹ ਗੁਰਦੁਆਰਿਆਂ 'ਚ ਹੋਣਾ ਚਾਹੀਦਾ ਸੀ, ਇਹ ਤਾਂ ਹੋ ਨਹੀਂ ਰਿਹਾ, ਹੁਣ ਇਹ ਤਾਂ ਹੋ ਨਹੀਂ ਰਿਹਾ, ਇਹ ਨਹੀਂ ਹੋ ਰਿਹਾ, ਇਹ ਤਾਂ ਵਿਰੁੱਧ ਕੁਛ ਹੋ ਰਿਹਾ। ਫਿਰ ਜੇ ਇਹ ਨਹੀਂ ਹੋ ਰਿਹਾ ਤਾਂ ਨੁਕਸਾਨ ਹੈ ਗੁਰਦੁਆਰਿਆਂ ਦਾ, ਫਿਰ ਉਹ ਗੁਰਦੁਆਰੇ ਨੁਕਸਾਨ ਕਰ ਰਹੇ ਨੇ। ਫਿਰ ਜੇ ਸੱਚ ਔਰ ਝੂਠ ਵਿਚਾਲੇ ਦਾ ਕੁਛ ਹੈ ਹੀ ਨਹੀਂ, ਜੇ ਸੱਚ ਦਾ ਪ੍ਰਚਾਰ ਨਹੀਂ ਹੋਇਆ ਤਾਂ ਝੂਠ ਦਾ ਜ਼ਰੂਰ ਹੋ ਰਿਹਾ, ਉੱਥੇ ਸੱਚ ਤੋਂ ਵਿਰੁੱਧ ਹੈ ਪ੍ਰਚਾਰ ਹੋ ਰਿਹਾ, ਇਹਦਾ ਮਤਲਬ ਜੇ ਸੱਚ ਤੋਂ ਵਿਰੁੱਧ ਹੋ ਰਿਹਾ ਫਿਰ ਪ੍ਰਚਾਰ, ਥੋੜ੍ਹਾ ਵਿਰੋਧ ਹੋਵੇ ਚਾਹੇ ਇਹ ਤਾਂ ਨਹੀਂ ਵਿਰੁੱਧ ਕਰਨਾ, ਪਰ ਸੱਚ ਦਾ ਜੇ ਪ੍ਰਚਾਰ ਨਹੀਂ ਹੋ ਰਿਹਾ ਤਾਂ ਝੂਠ ਦਾ ਹੋ ਰਿਹਾ। ਝੂਠ ਕਿੰਨੇ ਪ੍ਰਸੈਂਟ ਹੈ ਉਹ ਅਲੱਗ ਗੱਲ ਹੈ, ਪਿਓਰ ਸੱਚ ਕਿੱਥੋਂ ਮਿਲੂ ਫਿਰ? ਪਿਓਰ ਸੱਚ ਹੈ ਜੋ ਕੌਣ ਕੱਢੂ ਗੁਰਬਾਣੀ ਚੋਂ, ਕਿੱਥੋਂ ਮਿਲੂਗਾ? ਕਾਬੇ ਤੋਂ ਕੁਫਰ ਚੱਲ ਪਵੇ ਤੇ ਫਿਰ ਸੱਚ ਤਾਂ ਰਹਿਣਾ ਨਹੀਂ ਕਿਤੇ ਵੀ, ਕੁਫਰ ਫੈਲਣਾ, ਕੁਫਰ ਫੈਲ ਗਿਆ, ਕੁਫਰ ਸਾਰਾ ਕੁਫਰ ਸੰਤਾਂ ਦੇ ਮਗਰ ਪੈਂਦੇ ਨੇ, ਜਿਹੜੇ ਸੰਤਾਂ ਦੇ ਮਗਰ ਪੈਂਦੇ ਨੇ ਆਪਣੇ ਅੰਦਰ ਝਾਕ ਕੇ ਦੇਖਣ ਤੁਸੀਂ ਕਿਹੋ ਜਿਹੇ ਹੋ, ਤੁਸੀਂ ਕਿਹੋ ਜਿਹੇ ਹੋ ਆਪ ਦੇਖੋ, ਅਸੀਂ ਇਹੋ ਜਿਹੇ ਹਾਂ। ਗੁਰੂ ਨਾਲ ਨਹੀਂ ਜੋੜਦੇ ਉਹ ਗੋਲਕ ਨਾਲ ਜੋੜਦੇ ਨੇ, ਗੁਰੂ ਨਾਲ ਤਾਂ ਆਪ ਨਹੀਂ ਜੁੜੇ ਹੋਏ, ਜਿਹੜੇ ਕਹਿੰਦੇ ਗੁਰੂ ਵਾਲੇ ਬਣੋ ਅਸੀਂ ਗੁਰੂ ਨਾਲ ਜੋੜਦੇ ਹਾਂ, ਸੰਤ ਆਪ ਨਾਲ ਜੋੜਦੇ ਨੇ, ਅਸਲ ਦੇ ਵਿੱਚ ਉਹ ਆਪਣੀ ਗੋਲਕ ਨਾਲ ਜੋੜਦੇ ਨੇ, ਗੁਰੂ ਨਾਲ ਨਹੀਂ ਜੋੜਦੇ ਕੋਈ, ਗੁਰੂ ਨਾਲ ਆਪ ਨਹੀਂ ਜੁੜੇ ਹੋਏ, ਗੁਰਬਾਣੀ ਨਾਲ ਤਾਂ ਆਪ ਨਹੀਂ ਜੁੜੇ ਹੋਏ। ਝੂਠ ਬੋਲਦੇ ਨੇ ਉਹ ਵੀ ਓਨੇ ਹੀ ਕਪਟੀ ਨੇ ਜਿੰਨੇ ਸੰਤ ਕਪਟੀ ਨੇ, ਜੇ ਸੰਤਾਂ ਨੂੰ ਕਪਟੀ ਕਹਿੰਦੇ ਨੇ ਉਹਨਾਂ ਨੂੰ ਵੀ ਜ਼ਿਆਦਾ ਕਪਟੀ ਨੇ, ਇਹ ਸਿਆਸਤਦਾਨਾਂ ਦੇ ਚੇਲੇ ਨੇ, ਗੋਲਕ ਨਾਲ ਜੋੜ ਕੇ ਉਹ ਗੋਲਕ ਨਾਲ ਜੋੜਦੇ ਨੇ, ਗੁਰੂ ਨਾਲ ਜੋੜਨਾ, ਗੁਰਬਾਣੀ ਨਾਲ ਜੋੜ ਕੇ ਦਿਖਾਓ, ਗੁਰਬਾਣੀ ਨਾਲ ਜੁੜ ਕੇ ਦਿਖਾਓ, ਜਿਹੜਾ ਗੁਰਬਾਣੀ ਨਾਲ ਜੁੜਿਆ ਹੋਇਆ ਉਹ ਗੁਰੂ ਨਾਲ ਜੁੜਿਆ ਹੋਇਆ, ਜਿਹੜਾ ਅੰਮ੍ਰਿਤ ਦੀ ਛਕਾ ਕੇ ਕਹਿੰਦਾ ਗੁਰੂ ਨਾਲ ਜੁੜ ਗਏ, ਉਹ ਗੋਲਕ ਨਾਲ ਜੋੜੇ ਨੇ ਵੀ ਸਰਸੇ ਨਾਲ ਜਾਓ, ਸਾਡੇ ਉੱਥੇ ਗੋਲਕ 'ਤੇ ਜਾਓ, ਉੱਥੇ ਮੈਂ ਤੁਹਾਡੇ ਗੱਲ ਤਾਂ ਗੋਲਕ ਦੀ ਰਹਿ ਗਈ, ਗੁਰੂ ਦੀ ਗੱਲ ਨਾਲ ਜੋੜਦੇ ਆ, ਪੈਦਾ ਨਹੀਂ ਹੁੰਦੇ ਨਾ ਸਰਸੇ ਵਾਲਾ ਨਾ ਕੋਈ ਸੰਤ, ਸਵਾਲ ਹੀ ਨਹੀਂ ਸੀ ਪੈਦਾ ਹੁੰਦਾ ਕੁਛ ਪੈਦਾ, ਨਾ ਸਿਆਸਤਦਾਨ ਵੀ ਨਹੀਂ ਸੀ ਪੈਦਾ ਹੁੰਦੇ, ਇਹ ਸਿਆਸਤਦਾਨ ਵੀ ਨਹੀਂ ਸੀ ਪੈਦਾ ਹੁੰਦੇ, ਇਹ ਮਨਮਾਨੀ ਨਹੀਂ ਸੀ ਕਰਦੇ, ਅਕਾਲ ਤਖ਼ਤ 'ਤੇ ਕੋਈ ਕਬਜ਼ਾ ਨਹੀਂ ਸੀ ਕਰ ਸਕਦਾ, ਕਿ ਗੁਰੂ ਨਾਲ ਕੋਈ ਵੀ ਨਹੀਂ ਜੁੜਿਆ ਹੋਇਆ, ਇਮਾਨਦਾਰ ਕੋਈ ਵੀ ਨਹੀਂ ਹੈ, ਦੇਖ ਲਿਆ ਨਾ ਇਮਾਨਦਾਰੀ ਛੱਡ ਕੇ ਗੁਰੂ ਨਾਲ ਜੁੜ ਤੋਂ ਪਰੇ ਹੋ ਕੇ ਸਿੱਖਾਂ ਨੇ, ਹੁਣ ਗੁਰੂ ਨਾਲ ਜੁੜਨ ਵਾਲੀ ਗੱਲ ਕਰਨੀ ਪੈਣੀ ਹੈ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ, ਨਾਨਕ ਗਾਵੀਏ ਗੁਣੀ ਨਿਧਾਨ, ਐਂਡ ਦੇ ਵਿੱਚ ਕਹਿੰਦੇ ਨੇ ਇਹ ਗੁਣੀ ਨਿਧਾਨ ਹੈ ਜਿਹੜਾ, ਗੁਣਾਂ ਦਾ ਸਮੁੰਦਰ ਹੈ ਜਿਹੜਾ, ਸਾਗਰ ਹੈ,
ਉਹਦਾ ਗੁਣ ਗਾਇਨ ਕਰਨਾ ਚਾਹੀਦਾ। ਗੁਣ ਕਹਿ ਗੁਣੀ ਸਮਾ ਬਣਿਆ, ਉਹਦੇ ਗੁਣ ਗਾਉਂਦਾ ਗਾਉਂਦਾ ਗੁਣੀ ਨਿਧਾਨ 'ਚ ਹੀ ਸਮਾ ਜਾਂਦਾ ਹੁੰਦਾ, ਸਮਾ ਜਾਈਦਾ। ਉਹਦੇ ਗੁਣ ਕਹਿੰਦੇ ਕਹਿੰਦੇ ਗੁਣੀ ਨਿਧਾਨ ਦੇ ਵਿੱਚ ਸਮਾ ਜਾਈਦਾ। ਜੇ ਗੁਣੀ ਨਿਧਾਨ ਨਾਲ ਜੁੜਨਾ ਉਹਦਾ ਗੁਣ ਗਾਇਨ ਕਰੋ। ਨਾਨਕ ਗਾਵੀਏ ਗੁਣੀ ਨਿਧਾਨ। ਕਿਸੇ ਬੰਦੇ ਦਾ ਗੁਣ ਨਹੀਂ ਗਾਉਣਾ ਚਾਹੀਦਾ, ਕਿਸੇ ਦੇਵੀ ਦੇਵਤੇ ਦਾ ਗੁਣ ਨਹੀਂ ਗਾਉਣਾ ਚਾਹੀਦਾ, ਕਿਸੇ ਉਹ ਚੀਜ਼ ਦਾ ਗੁਣ ਗਾਇਨ ਨਹੀਂ ਕਰਨਾ ਚਾਹੀਦਾ ਜਿਹਨੂੰ ਆਦਮੀ ਨੇ ਬਣਾਇਆ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਸਾਡੀ ਬਣਾਈ ਹੋਈ ਚੀਜ਼ ਜਿਹੜੀ ਹੈ ਉਹਦਾ ਗੁਣ ਗਾਇਨ ਨਹੀਂ ਕਰਨਾ ਚਾਹੀਦਾ। ਜਿਹਨੂੰ ਪਰਮੇਸ਼ਰ ਨੇ ਵੀ ਬਣਾਇਆ ਉਹਦਾ ਗੁਣ ਗਾਇਨ ਨਹੀਂ ਕਰਨਾ ਚਾਹੀਦਾ। ਕਰਤੇ ਦਾ ਗੁਣ ਗਾਇਨ ਕਰਨਾ, ਕਿਰਤ ਦਾ ਨਹੀਂ ਕਰਨਾ। ਜੋ ਕਿਰਤ ਹੈ ਜਿੱਥੇ ਤੱਕ ਉਹਦਾ ਕੋਈ ਗੁਣ ਗਾਇਨ ਨਹੀਂ। ਬਾਣੀ ਜਾਤ ਨਹੀਂ ਦਿੰਦੀ, ਗੁਰਬਾਣੀ ਕਹਿੰਦੀ ਹੈ ਬਿਲਕੁਲ ਨਹੀਂ ਇਹ ਕਰਨਾ। ਜਿਹੜਾ ਗੁਰਬਾਣੀ ਕਹਿੰਦੀ ਹੈ ਕੰਮ ਨਹੀਂ ਕਰਨਾ, ਉਹ ਅਸੀਂ ਕਰਨਾ ਵੀ ਨਹੀਂ, ਪ੍ਰਚਾਰ ਵੀ ਕਰਨਾ ਵੀ ਆਹ ਨਹੀਂ ਕਰਨਾ। ਜੇ ਅਸੀਂ ਨਹੀਂ ਕਹਾਂਗੇ ਪ੍ਰਚਾਰ ਕਰਾਂਗੇ ਕੌਣ ਕਰੂਗਾ? ਆਹ ਕਰਨਾ। ਜੇ ਕੋਈ ਕਹੇ ਆਹ ਉਲਟਾ ਕਹੇ ਤਾਂ ਅਸੀਂ ਕਹਿੰਦੇ ਅਸੀਂ ਕਹਾਂਗੇ ਉਲਟਾ ਕਹਿੰਦੇ, ਗਲਤ ਹੈ, ਇਹ ਨਹੀਂ ਕਰਨਾ। ਗੁਰਬਾਣੀ ਆਹ ਕਹਿੰਦੀ ਹੈ, ਪਿੱਛੇ ਵੀ ਮੱਤਾਂ ਇੱਦਾਂ ਕਹਿੰਦੀਆਂ ਰਹੀਆਂ ਨੇ ਉਲਟੀਆਂ। ਪਿਛਲੀਆਂ ਮੱਤਾਂ ਦਾ ਜੋ ਉਲਟ ਕੰਮ ਸੀ ਉਹਨੂੰ ਗੁਰਬਾਣੀ ਰੋਕਦੀ ਰਹੀ ਹੈ ਵੀ ਆਹ ਨਹੀਂ ਕਰਨਾ, ਆਹ ਕਰਨਾ। ਗੁਰ ਕਹਿਆ ਤੋਂ ਕਾਰ ਕਮਾਵੋ। ਜੋ ਕਿਹਾ ਹੋਇਆ ਗੁਰਬਾਣੀ 'ਚ ਉਹੀ ਕਰਨਾ। ਗੁਣੀ ਨਿਧਾਨ ਕੌਣ ਹੈ? ਗੁਣੀ ਨਿਧਾਨ ਪਰਮੇਸ਼ਰ ਹੈ ਜੀ। ਸਾਰੇ ਗੁਣੇ ਗੁਣ ਨੇ, ਗੁਰਸਾਗਰ ਰਤਨੀ ਨਹੀਂ ਤੋਟ, ਸਾਚ ਪਦਾਰਥ ਲਾਲ ਅਖੋਟ। ਅਖੋਟ ਖੋਟ ਹੈ ਨਹੀਂ, ਖੋਟ ਨਹੀਂ ਹੈ ਬਿਲਕੁਲ। ਜਿੱਥੇ ਝੂਠ ਹੈ ਉੱਥੇ ਖੋਟ ਹੈ, ਜਿੱਥੇ ਮਾਇਆ ਹੈ ਉੱਥੇ ਖੋਟ ਹੈ, ਮਾਇਆ ਝੂਠ ਹੈ। ਜਿੱਥੇ ਆ ਗਈ ਮਾਇਆ ਉੱਥੇ ਖੋਟ ਹੈ, ਜਿੱਥੇ ਮਾਇਆ ਦੀ ਆ ਗਈ ਗੱਲ ਉਹ ਖੋਟ ਹੈ। ਜੋ ਅੱਖਾਂ ਨੂੰ ਦੀਦੀ ਉਹ ਸਭ ਖੋਟ ਹੈ, ਮਾਇਆ। ਜੋ ਅੱਖਾਂ ਨੂੰ ਦੀਦੀ ਉਹਦੀ ਵਡਿਆਈ ਨਹੀਂ ਕਰ ਸਕਦੇ ਅਸੀਂ। ਗੁਰਬਾਣੀ ਦਾ ਵਡਿਆਈ ਆਪ ਕੀਤੀ ਹੋਈ ਹੈ, ਗੁਰਬਾਣੀ ਦਾ ਹੈ ਉਹ ਵਡਿਆਈ। ਕਿਹਦੀ ਵਡਿਆਈ ਹੈ? ਪਰਮੇਸ਼ਰ ਦੀ ਵਡਿਆਈ ਹੈ ਗੁਰਬਾਣੀ। ਗੁਰਬਾਣੀ ਦਾ ਆਪਣੇ ਆਪਣੇ ਗੁਣ ਗਾਇਨ ਹੈ। ਇਹਦਾ ਗੁਣ ਗਾਇਨ ਅਸੀਂ ਕੀ ਕਰਾਂਗੇ? ਗੁਣ ਗਾਇਨ ਦਾ ਗੁਣ ਗਾਇਨ ਨਹੀਂ ਕੀਤਾ ਕਰੀਦਾ ਹੁੰਦਾ, ਜਿਹਦਾ ਗੁਣ ਗਾਇਨ ਕੀਤਾ ਉਵੇਂ ਕਰੀਦਾ ਜਿਵੇਂ ਗੁਰਬਾਣੀ ਨੇ ਕਰਿਆ। ਫਿਰ ਪਰਮੇਸ਼ਰ ਨਾਲ ਤਾਂ ਟੁੱਟ ਗਿਆ ਸੀ, ਜਿੱਥੇ ਗੁਰਬਾਣੀ ਜੋੜਦੀ ਉੱਥੇ ਜੁੜ ਨਹੀਂ ਸਕਣਾ।